ਨੂੰ ਉਹ ਵੀ ਸਵਾਗਤ ਤੇ ਸਾਰੇ ਸਵਾਗਤਾਂ ਦੇ ਨਾਲ ਨਾਲ ਗੱਲ ਕਰਦੇ ਆ ਖਬਰ ਸਾਰ ਦੀ। ਸੋ ਖਬਰਾਂ ਸਾਰਾਂ ਦੇ ਵਾਸਤੇ ਵਟਸਐਪ ਦਾ ਸਵਾਗਤ ਜੀ। ਵਟਸਐਪ ਸਤਿ ਸ੍ਰੀ ਅਕਾਲ। ਸ਼ੁਕਰੀਆ ਮਿਹਰਬਾਨੀ ਸੁਖਨੈਬ ਜੀ, ਰੇਡੀਓ ਚੰਨ ਪ੍ਰਦੇਸ਼ੀ ਦੇ ਸਰੋਤਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ ਸਰਦਾਰ ਅੰਮ੍ਰਿਤਪਾਲ ਸਿੰਘ ਮਨਿਹਾਲ, ਕੈਲੀਫੋਰਨੀਆ US। ਮੈਂ ਇੱਕ ਮੈਸੇਜ ਦੇ ਰਿਹਾ ਜੀ, ਫਿਰ ਖਬਰਾਂ ਸਾਰਾਂ ਦੇ ਵੱਲ ਨੂੰ ਵਧਾਂਗੇ। ਸੋਢੀ ਨਰਿੰਦਰ ਹੋ ਰਿਹਾ ਇੰਡੀਆਨਾ ਤੋਂ, ਇਨਫੋਰਮੇਸ਼ਨ ਦਿੰਦੇ ਆ ਕਿ ਟਰੱਕ ਡਰਾਈਵਰ ਤੇ ਓਨਰ ਆਪਰੇਟਰ ਜੇ ਹੈਗੇ ਹੋ ਤਾਂ ਇੰਡੀਆਨਾ ਤੋਂ ਪੈਨਸਲਵੇਨੀਆ ਤੱਕ ਦੀ ਡੈਡੀਕੇਟਡ ਲੋਡ ਨੇ, ਵਨ ਟਾਈਮ ਪੇਮੈਂਟ ਹੈ, ਤਾਂ ਫਿਰ ਸੰਪਰਕ ਤੁਸੀਂ ਕਰ ਸਕਦੇ ਹੋ ਸੋਢੀ ਟਰਾਂਸਪੋਰਟ ਇੰਡੀਆਨਾ ਦੇ ਨਾਲ। ਨੰਬਰ ਹੈ 317-701-4119 317-701-4119 ਦੇ ਉੱਤੇ। ਤੇ ਬੈਨ ਸਿੰਘ ਬਸਾਲ, ਇਨ੍ਹਾਂ ਦੇ ਨਾਲ ਤੁਸੀਂ ਜੇ ਗੱਲ ਕਰਨੀ ਹੈ, ਕਿਉਂ ਕਰਨੀ ਹੈ ਗੱਲ, ਇਹ ਵੀ ਲਾਜ਼ਮੀ ਤੁਹਾਨੂੰ ਦੱਸ ਦਈਏ ਪਹਿਲਾਂ, ਪਰ ਉਹ ਨੰਬਰ ਨੋਟ ਕਰ ਲਓ 317-809-1818। ਇਨ੍ਹਾਂ ਦਾ ਕੰਮ ਹੈ ਜੀ ਟਰੱਕ ਰਿਲੇਟਡ ਕੋਈ ਵੀ ਪੇਪਰ ਵਰਕ ਕਰਾਉਣਾ ਤੁਸੀਂ, ਕੋਈ ਅਕਾਊਂਟਿੰਗ ਨਾਲ ਸੰਬੰਧਿਤ ਦਸਤਾਵੇਜ਼ ਆ ਜਿਹੜੇ ਉਹ ਚਾਹੀਦੇ ਆ ਉਹ ਕਰਾ ਲਓ। ਰੀਅਲ ਅਸਟੇਟ ਦਾ ਕੰਮ ਹੈ, ਕਈ ਥਾਵਾਂ ਦੇ ਉੱਤੇ ਡਾਊਨਫਾਲ ਚੱਲੀ ਜਾਂਦਾ, ਇੱਧਰ ਕਹਿੰਦੇ ਵਧੀਆ ਹਰਿਆਣਾ ਵਾਲੇ ਪਾਸੇ ਤੇ ਇਹ ਤੁਹਾਡੀ ਇਨਵੈਸਟਮੈਂਟ ਵੀ ਕਰਵਾ ਦੇਣਗੇ, ਘਰ ਵੇਚਣ ਵਾਸਤੇ ਸੋਚ ਰਹੇ ਤਾਂ ਵਿਕਾ ਵੀ ਦੇਣਗੇ, ਜੇ ਖਰੀਦਣ ਦੇ ਚੱਕਰ ਚ ਤਾਂ ਖਰੀਦ ਵੀ ਦੇਣਗੇ। ਲੋਨ ਚਾਹੀਦਾ ਉਸ ਦੀ ਕੋਈ ਸਮੱਸਿਆ ਨਹੀਂ, ਤੇ ਜੇ ਪੈਸੇ ਨੇ ਇਨਵੈਸਟ ਕਰਨ ਦੇ ਵਾਸਤੇ ਵੀ ਫਿਰ ਤੁਸੀਂ ਤਾਲਮੇਲ ਕਰ ਸਕਦੇ ਹੋ। ਬੇਨ ਸਿੰਘ ਬਸਾਲ ਹੋਰਾ ਨਾ 317-809-1818 ਦੇ ਉੱਤੇ। ਤੇ ਕੱਲ ਨੂੰ ਦੱਸਾਂਗੇ ਜੀ ਕਿ ਜੇ ਤੁਸੀਂ ਅਮਰੀਕਾ ਦਾ ਵੀਜ਼ਾ ਲੈਣਾ ਤਾਂ ਫਿਰ ਗਲੋਬਲ ਅਲਾਇੰਸ ਵਾਲਿਆਂ ਦੇ ਨਾਲ ਤਾਲਮੇਲ ਕਿਵੇਂ ਕਰ ਸਕਦੇ ਹੋ। ਸੋ ਸੁਣਦੇ ਰਹੋ ਜੀ ਰੇਡੀਓ ਚੰਨ ਪ੍ਰਦੇਸ਼ੀ, ਵਟਸਐਪ ਆਪਣੇ ਨਾਲ ਜੁੜ ਚੁੱਕੇ ਆ ਤੇ ਖਬਰਾਂ ਸਾਰਾਂ ਦੀ ਸਾਂਝ ਆ ਜਿਹੜੀ ਉਹ ਆਪਾਂ ਰੋਜ਼ਾਨਾ ਹੀ ਪਾਉਣੇ ਹੁੰਦੇ ਆ। ਅੱਜ ਵੀ ਖਬਰਾਂ ਸਾਰਾਂ ਦਾ ਜਿਹੜਾ ਦੌਰ ਹੈ ਉਹ ਚੱਲਣ ਲੱਗਿਆ ਜੀ। ਸੁਣਦੇ ਰਹੋ ਰੇਡੀਓ ਚੰਨ ਪ੍ਰਦੇਸ਼ੀ ਤੇ ਸਭ ਤੋਂ ਪਹਿਲੀ ਖਬਰ ਦੇ ਵੱਲ ਵਟਸਐਪ ਵੱਧਦੇ ਆ। ਸਿਮਰਜੀਤ ਸਿੰਘ ਬੈਂਸ ਹੋ ਰਿਹਾ ਜਿਹੜੇ ਜੀ, ਕਹਿੰਦੇ ਇਸ ਦਾ ਪਰਦਾਫਾਸ਼ ਕਰਤਾ ਰਿਸ਼ਵਤ ਦਾ ਪਾਸਪੋਰਟ ਦਫ਼ਤਰ ਦੇ ਵਿੱਚ ਜਾ ਕੇ। ਕੀ ਮਾਮਲਾ ਜੀ ਅਸਲ ਦੇ ਵਿੱਚ? ਦੋ ਤਰ੍ਹਾਂ ਦੀਆਂ ਸਲਾਹਾਂ ਤੇ ਅਫਵਾਹਾਂ ਆ ਰਹੀਆਂ ਜੀ। ਸੁਖਨਾਬ ਜੀ, ਪਹਿਲੀ ਗੱਲ ਹੈ ਕਿ ਸਿਆਸਤਦਾਨਾਂ ਨੂੰ ਲੋਕਾਂ ਦੇ ਵਿੱਚ ਚਰਚਿਤ ਹੋਣ ਦੇ ਲਈ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ। ਸਿਆਸਤਦਾਨ ਜੇ ਲੋਕਾਂ ਦੇ ਵਿੱਚ ਚਰਚਿਤ ਨਹੀਂ ਹੋਣਗੇ ਤਾਂ ਫਿਰ ਉਹਨਾਂ ਦੀ ਸਿਆਸਤ ਵਾਲੀ ਜਿਹੜੀ ਹੈ ਉਹ ਪਤੀਲੀ ਉਬਾਲੇ ਕਿਵੇਂ ਮਾਰੇਗੀ? ਸਹੀ। ਹੁਣ ਸਿਮਰਜੀਤ ਸਿੰਘ ਬੈਂਸ ਲੋਕ ਇਨਸਾਫ਼ ਪਾਰਟੀ ਦੇ ਪ੍ਰਧਾਨ ਨੇ, ਆਤਮਨਗਰ ਵਿਧਾਨ ਸਭਾ ਹਲਕੇ ਤੋਂ ਇੱਕ ਵਾਰੀ ਫਿਰ MLA ਚੁਣੇ ਗਏ ਆ। ਉਹ ਸਿਮਰਜੀਤ ਸਿੰਘ ਬੈਂਸ ਜਦੋਂ ਵੀ ਕਦੇ ਉਹਨਾਂ ਨੂੰ ਮੌਕਾ ਮਿਲਦਾ, ਭਾਵੇਂ ਉਹ ਟੋਲ ਪਲਾਜ਼ਿਆਂ ਦਾ ਮੁੱਦਾ ਹੋਵੇ, ਸਰਕਾਰੀ ਸੇਵਾ ਕੇਂਦਰਾਂ ਦੀ ਗੱਲ ਹੋਵੇ ਜਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਪੰਜਾਬ ਦੇ ਸਧਾਰਨ ਲੋਕਾਂ ਦੇ ਨਾਲ ਕੋਈ ਸਰਕਾਰੀ ਕਰਮਚਾਰੀ ਬੇਰੁਖੀ ਵਾਲਾ ਵਿਵਹਾਰ ਕਰੇ, ਸਿਮਰਜੀਤ ਬੈਂਸ ਉੱਥੇ ਅੱਪੜਦੇ ਵੀ ਹੈ ਤੇ ਪੰਜਾਬ ਦੇ ਉਹਨਾਂ ਚੰਦ ਲੀਡਰਾਂ ਦੇ ਵਿੱਚ ਸਿਮਰਜੀਤ ਬੈਂਸ ਦਾ ਨਾਮ ਆਉਂਦਾ ਜਿਹੜੇ ਲੋਕਾਂ ਦਾ ਟੈਲੀਫੋਨ ਆਮ ਤੌਰ ਦੇ ਉੱਤੇ ਆਪ ਚੁੱਕਦੇ ਨੇ ਤੇ ਲੋਕ ਉਹਨਾਂ ਨੂੰ ਸਵੇਰੇ ਦੁਪਹਿਰੇ ਸ਼ਾਮ ਅੱਧੀ ਰਾਤੀ ਜਦੋਂ ਵੀ ਟੈਲੀਫੋਨ ਕਰ ਲੈਣ ਉਪਲਬਧ ਹੁੰਦੇ ਆ। ਕਹਿਣ ਦਾ ਭਾਵ ਹੈ ਕਿ ਉਹਨਾਂ ਲੀਡਰਾਂ ਦੇ ਵਿੱਚ ਹਾਲ ਦੀ ਘੜੀ ਸਿਮਰਜੀਤ ਬੈਂਸ ਦਾ ਨਾਮ ਨਹੀਂ ਲਿਖਿਆ ਜਾਂਦਾ, ਜਿਹਨਾਂ ਨੂੰ ਮਿਲਣ ਦੇ ਲਈ ਜਾਂ ਜਿਹਨਾਂ ਦੇ ਘਰੇ ਜਾਣ ਦੇ ਲਈ ਦੋ ਦੋ ਤਿੰਨ ਤਿੰਨ ਵਾਰੀ ਸਿਕਿਉਰਿਟੀ ਚੈੱਕ ਹੁੰਦੀ ਹੈ ਤੇ ਬਾਅਦ ਵੱਡੇ ਵੱਡੇ ਕੁੱਤੇ ਬੰਨ ਕੇ ਜਿਹੜਾ ਪਿੰਡਾਂ ਦੇ ਲੋਕਾਂ ਨੂੰ ਐਵੇਂ ਲੀਡਰ ਡਰਾਉਂਦੇ ਆ। ਹਾਲਾਂਕਿ ਇਹ ਗੱਲ ਵੀ ਆਪਣੇ ਆਪ ਦੇ ਵਿੱਚ ਬਿਲਕੁਲ ਸਾਫ਼ ਤੇ ਸਪਸ਼ਟ ਹੈ ਕਿ ਉਹ ਵਿਵਾਦਾਂ ਤੋਂ ਪਰੇ ਨਹੀਂ ਹੈਗੇ। ਭਾਵੇਂ ਬੈਨੀਪਾਲ ਵਰਗੇ ਤਹਿਸੀਲਦਾਰ ਦੇ ਨਾਲ ਕੁੱਟਮਾਰ ਦਾ ਮਸਲਾ ਹੋਵੇ ਤੇ ਭਾਵੇਂ ਕੁਝ ਇੱਕ ਹੋਰ ਮਸਲੇ ਹੋਣ, ਉਹਨਾਂ ਦੇ ਵਿੱਚ ਦੁੱਧ ਧੋਤੇ ਆਪਾਂ ਸਿਮਰਜੀਤ ਸਿੰਘ ਬੈਂਸ ਨੂੰ ਵੀ ਨਹੀਂ ਕਹਿੰਦੇ, ਕਿਉਂਕਿ ਕੁਝ ਇੱਕ ਮਸਲੇ ਅਦਾਲਤਾਂ ਦੇ ਕਚਹਿਰੀ ਦੇ ਵਿੱਚ ਜਾ ਕੇ ਖੜੇ ਨੇ, ਸਰਗਰਮ ਨੇ ਜੀ। ਪਰ ਆਮ ਤੌਰ ਦੇ ਉੱਤੇ ਸੁਖਨੈਬ ਜੀ ਹੁੰਦਾ ਕੀ ਹੈ, ਹੁਣ ਇਸ ਪਾਸਪੋਰਟ ਆਫਿਸ ਵਾਲੇ ਮਸਲੇ ਦੇ ਵਿੱਚ ਵੀ ਪਹਿਲਾ ਮੁੱਦਾ ਤੇ ਇਹ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰੇਰਿਤ ਕਰ ਰਹੇ ਨੇ, ਉਸਤਤ ਕਰ ਰਹੇ ਨੇ ਕਿ ਸਿਮਰਜੀਤ ਬੈਂਸ ਨੇ ਜੇ ਉੱਥੇ ਰਿਸ਼ਵਤਖੋਰੀ ਦਾ ਪਰਦਾਫਾਸ਼ ਕੀਤਾ ਤਾਂ ਚੰਗਾ ਕੀਤਾ। ਦੂਸਰੇ ਪਾਸੇ ਦੂਸਰੀ ਧਾਰਨਾ ਵਾਲੇ ਲੋਕਾਂ ਦਾ ਇਹ ਕਹਿਣਾ ਕਿ ਸਿਮਰਜੀਤ ਬੈਂਸ ਕੇਵਲ ਤੇ ਕੇਵਲ ਉੱਥੇ ਲੋਕਾਂ ਦੇ ਵਿੱਚ ਵਾਹਵਾ ਖੱਟਣ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਗਿਆ ਤੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਆਨਲਾਈਨ ਅਪਾਇੰਟਮੈਂਟ ਲਈ ਦੀ ਕਿਵੇਂ ਹੈ, ਪ੍ਰੋਸੀਜਰ ਸਧਾਰਨ ਅਪਾਇੰਟਮੈਂਟ ਦਾ ਤੇ ਐਮਰਜੈਂਸੀ ਅਪਾਇੰਟਮੈਂਟ ਦਾ ਵੱਖਰਾ ਵੱਖਰਾ ਕਿਵੇਂ ਹੈ, ਕਿਹੜੀ ਚੀਜ਼ ਪੰਜਾਂ ਦਿਨਾਂ ਦੇ ਵਿੱਚ ਨਿਬੜਦੀ ਹੈ ਤੇ ਕਿਹੜੀ ਚੀਜ਼ ਇੱਕ ਮਹੀਨਾ ਪੰਜਾਂ ਦਿਨਾਂ ਦੇ ਵਿੱਚ ਨਿਬੜਦੀ ਹੈ। ਪਰ ਇੰਨੀ ਗੱਲ ਜ਼ਰੂਰ ਹੈ ਆਮ ਤੌਰ ਦੇ ਉੱਤੇ ਸੁਖਨੈਬ ਜੀ, ਜੇ ਪੰਜਾਬ ਦਾ ਕੋਈ ਵਿਅਕਤੀ ਕਿਸੇ ਦਫ਼ਤਰ ਦੇ ਵਿੱਚੋਂ ਪੀੜਿਤ ਹੋਵੇ, ਕਿਸੇ ਦਾ ਕੰਮ ਨਹੀਂ ਹੁੰਦਾ, ਕਿਸੇ ਤੋਂ ਰਿਸ਼ਵਤ ਮੰਗੀ ਜਾਂਦੀ ਹੈ, 90% ਲੀਡਰਸ਼ਿਪ ਦੇ ਕੋਲ ਜੇ ਉਹ ਪਹੁੰਚਦਾ ਹੈ ਆਪਣੇ ਕਿਸੇ ਨੇੜਲੇ ਲੀਡਰ ਦੇ ਕੋਲ ਕਿ ਭਾਈ ਆਹ ਗੱਲ ਹੈ, ਆਮ ਤੌਰ ਦੇ ਉੱਤੇ ਲੀਡਰ AC ਕਮਰੇ ਦੇ ਵਿੱਚ ਬੈਠ ਕੇ ਆਪਣੇ PA ਨੂੰ ਕਹਿੰਦਾ ਕਿ ਭਾਈ ਏਦਾਂ ਕੰਮ ਕਰ, ਉਸ ਅਫਸਰ ਦਾ ਨੰਬਰ ਲਾ। ਅਫਸਰ ਮੋਹਰੇ ਉਹ ਫੋਨ ਚੱਕਦਾ, PA ਕਹਿੰਦਾ ਜੀ ਫਲਾਨਾ ਸਿੰਘ ਗੱਲ ਕਰਨਗੇ। ਉਹ ਗੱਲ ਕਰਕੇ ਕਹਿੰਦੇ ਜੀ ਦੇਖੋ ਮੇਰਾ ਖਾਸ ਬੰਦਾ ਫਲਾਨਾ ਸਿੰਘ ਜਾਂ ਫਲਾਨਾ ਕੁਮਾਰ ਇਹ ਮੇਰੇ ਕੋਲ ਬੈਠਾ, ਤੁਹਾਡੇ ਦਫ਼ਤਰ ਆਇਆ ਸੀ, ਤੁਸੀਂ ਇਹਦਾ ਕੰਮ ਨਹੀਂ ਕੀਤਾ, ਪੈਸੇ ਮੰਗਦੇ ਹੋ, ਕੋਈ ਪੈਸਾ ਨਹੀਂ ਇਹਨੇ ਦੇਣਾ,
ਤੁਸੀਂ ਇਹਦਾ ਕੰਮ ਅਭੀ ਕੇ ਤਭੀ ਕਰੋ, ਇਹਦਾ ਕੰਮ ਨਿਬੇੜ ਕੇ ਮੈਨੂੰ ਟੈਲੀਫੋਨ ਵੀ ਕਰੋ, ਮੈਨੂੰ ਰਸੀਦ ਮਿਲਣੀ ਚਾਹੀਦੀ ਹੈ, ਪਹੁੰਚ ਰਸੀਦ ਤੁਹਾਡੇ ਬੋਲਾਂ ਦੇ ਰਾਹੀਂ ਕਿ ਉਸ ਬੰਦੇ ਦਾ ਕੰਮ ਕਰ ਦਿੱਤਾ। ਚਲੋ ਲੀਡਰ ਇੰਨੀ ਗੱਲ ਕਹਿੰਦਾ, ਉਹ ਬੰਦਾ ਜਿਹੜਾ ਦੁਬਾਰਾ ਕਸਟਮਰ ਹੁੰਦਾ ਉਸ ਅਧਿਕਾਰੀ ਦੇ ਕੋਲੇ ਚਲੇ ਜਾਂਦਾ, ਉਹਦਾ ਕੰਮ ਹੋ ਜਾਂਦਾ। ਲੀਡਰ ਇਸ ਗੱਲ ਦੇ ਵਿੱਚ ਆਪਣਾ ਮਾਣ ਮਹਿਸੂਸ ਕਰਦਾ ਕਿ ਮੈਂ ਅੱਜ ਇੱਕ ਵੋਟਰ ਗੰਢ ਲਿਆ ਜਾਂ ਆਪਣਾ ਬੰਦਾ ਬਰਕਰਾਰ ਰੱਖ ਲਿਆ। ਉਹ ਜਿਹੜਾ ਕੰਮ ਕਰਵਾਉਣ ਦੇ ਲਈ ਆਇਆ ਹੁੰਦਾ ਉਹ ਬੰਦਾ ਇਸ ਗੱਲ ਕਰਕੇ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦਾ ਕਿ ਲੀਡਰ ਨੇ ਮੇਰੀ ਗੱਲ ਸੁਣੀ ਹੈ, ਮੇਰਾ ਕੰਮ ਹੋ ਗਿਆ, ਮੈਂ ਵੋਟ ਇਹਨੂੰ ਪਾ ਦੇਣੀ। ਪਰ ਇਹਦੇ ਨਾਲ ਇੱਕ ਜਿਹੜਾ ਘਾਟਾ ਪੈਂਦਾ, ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਅਧਿਕਾਰੀ ਨੇ ਕਿਹੜੇ ਵਿਅਕਤੀ ਦੇ ਨਾਲ ਕਿੱਦਾਂ ਦਾ ਵਿਵਹਾਰ ਕੀਤਾ, ਜਾਂ ਉਸ ਵਿਅਕਤੀ ਦੇ ਕੋਲ ਤਾਂ ਸਿਮਰਜੀਤ ਬੈਂਸ ਜਾਂ ਕਿਸੇ ਹੋਰ ਲੀਡਰ ਦਾ ਨੰਬਰ ਹੋਏਗਾ, ਉਹ ਤਾਂ ਉੱਥੇ ਪਹੁੰਚ ਗਿਆ ਹੋਏਗਾ। ਪਰ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਹੋਣਗੇ ਜਿਹਨਾਂ ਦਾ ਸਿਆਸਤਦਾਨਾਂ ਦੇ ਨਾਲ ਸਿੱਧਾ ਕੋਈ ਸੰਬੰਧ ਹੀ ਨਹੀਂ, ਉਹ ਕਿਹਦੇ ਕੋਲ ਆਪਣੀ ਗੱਲ ਰੱਖਣ, ਕਿਹਦੇ ਕੋਲ ਜਾ ਕੇ ਆਪਣਾ ਦੁੱਖੜਾ ਰੋਣ। ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਵੀ ਸੁਖਨਾਬ ਜੀ ਐਸੇ ਨੇ ਜਿਹਨਾਂ ਨੂੰ ਟੈਕਨੋਲੋਜੀ ਦਾ ਗਿਆਨ ਨਹੀਂ, ਜਿਹਨਾਂ ਦੀ ਲੀਡਰਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਕੋਈ ਲੈਣਾ ਦੇਣਾ ਨਹੀਂ, ਨਾ ਬਹੁਤੇ ਪੜ੍ਹੇ ਲਿਖੇ ਨੇ, ਨਾ ਟੈਕਨੋਲੋਜੀ ਦਾ ਸਹਾਰਾ ਲੈਂਦੇ ਆ। ਇਸ ਕਰਕੇ ਆਪਣੀ ਸੀਮਤ ਜੀ ਉਹਨਾਂ ਦੀ ਦੁਨੀਆਂ ਤੇ ਕਿਹਨੂੰ ਜਾ ਕੇ ਆਖਣ ਤੇ ਕਿਹਨੂੰ ਨਾ ਆਖਣ। ਹੁਣ ਸਿਮਰਜੀਤ ਬੈਂਸ ਦੇ ਮੁੱਦੇ ਦੇ ਉੱਤੇ ਮੁੜ ਕੇ ਆਉਂਦੇ ਆ, ਕਿਉਂਕਿ ਉਹਨਾਂ ਦਾ ਵਿਵਹਾਰ ਪੰਜਾਬ ਦੇ 90% ਲੀਡਰਾਂ ਤੋਂ ਵੱਖਰਾ। ਜਦੋਂ ਵੀ ਕਦੇ ਉਹਨਾਂ ਦੇ ਕੋਲ ਕੋਈ ਰਿਪੋਰਟ ਪਹੁੰਚਦੀ ਹੈ ਤੇ ਉਹ ਉਸ ਵੇਲੇ ਬੰਦਿਆਂ ਦੇ ਨਾਲ ਖੁਦ ਤੁਰਦੇ ਆ, ਉੱਥੇ ਜਾ ਕੇ ਸਾਰਾ ਤਾਣਾ ਬਾਣਾ ਜਿਹੜਾ ਉਹਨੂੰ ਸਮਝਣ ਦੀ ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ, ਕਈ ਵਾਰੀ ਉਲਝ ਵੀ ਜਾਂਦਾ। ਹੁਣ ਇੱਕ ਵਿਅਕਤੀ ਸਿਮਰਜੀਤ ਬੈਂਸ ਦੇ ਕੋਲੇ ਆਉਂਦਾ ਤੇ ਆ ਕੇ ਆਖਦਾ, ਜੀ ਵੇਖੋ ਮੈਂ ਆਪਣੇ ਘਰੋਂ ਕੋਸ਼ਿਸ਼ ਕੀਤੀ, ਮੈਂ ਸਾਈਬਰ ਕੈਫੇ ਦੇ ਵਿੱਚ ਜਾ ਕੇ ਕੋਸ਼ਿਸ਼ ਕੀਤੀ, ਮੈਨੂੰ ਅਪੁਆਇੰਟਮੈਂਟ ਮਹੀਨੇ ਤੋਂ ਪਹਿਲਾਂ ਦੀ ਨਹੀਂ ਮਿਲਦੀ, ਮੈਂ ਜਾਣਾ ਅਰਬ ਕੰਟਰੀ ਦੇ ਵਿੱਚ, ਮੇਰਾ ਤਾਂ ਕੰਮ ਖਰਾਬ ਹੋ ਜੂ। ਫਿਰ ਉਹਨੇ ਦੱਸਿਆ ਕਿ ਮੈਂ ਪਾਸਪੋਰਟ ਆਫਿਸ ਲੁਧਿਆਣੇ ਦੇ ਵਿੱਚ ਗਿਆ ਤੇ ਉਹ ਮੈਨੂੰ ਕਹਿੰਦੇ ਕਿ ਭਾਈ ਤੇਰਾ ਕੰਮ ਤਾਂ ਨਹੀਂ ਹੋਣਾ, ਕਹਿੰਦੇ ਜਦੋਂ ਮੈਂ ਬਾਹਵੇ ਧਰਨੇ ਪਾਏ ਤਾਂ ਉਹਨਾਂ ਨੇ ਇਸ਼ਾਰਾ ਜਿਹਾ ਮਾਰਤਾ ਕਿ ਭਾਈ ਉਹ ਦਫ਼ਤਰ ਤੋਂ ਬਾਹਰ ਇੱਕ ਪ੍ਰਾਈਵੇਟ ਬੰਦਾ ਬੈਠਾ, ਆਪਣਾ ਦਫ਼ਤਰ ਖੋਲ ਕੇ ਉਹਦੇ ਕੋਲੇ ਚਲੇ ਜਾ, ਤੇਰਾ ਕੋਈ ਨਾ ਕੋਈ ਗੰਢ ਧੁੱਪ ਤੇਰੀ ਕਰਾ ਦੂ। ਉਹ ਬੰਦਾ ਉੱਥੇ ਜਾਂਦਾ ਤੇ ਉਹ ਅਗਲਾ ਮੋਹਰੇ ਕਹਿੰਦਾ ਲੈ ਅਸੀਂ ਕਿਹੜੀ ਗੱਲ ਹੈ, ਕੱਲ ਨੂੰ ਅਪੁਆਇੰਟਮੈਂਟ 4 ਦਿਨਾਂ ਦੇ ਵਿੱਚ ਪਾਸਪੋਰਟ ਰੁਪਈਆ 25,000 ਗਿਣ ਕੇ ਇੱਥੇ ਰੱਖ ਦੇ। ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਸਿਮਰਜੀਤ ਸਿੰਘ ਬੈਂਸ ਦੇ ਦੱਸਣ ਮੁਤਾਬਕ ਉਸ ਵਿਅਕਤੀ ਵਿਸ਼ੇਸ਼ ਨੇ ਰਿਕਾਰਡ ਕੀਤੀਆਂ। ਰਿਕਾਰਡਿੰਗ ਕਰਕੇ ਉਹ ਸਿਮਰਜੀਤ ਬੈਂਸ ਦੇ ਕੋਲ ਆਇਆ ਤੇ ਬੈਂਸ ਆਪਣੀ ਟੀਮ ਨੂੰ ਨਾਲ ਲੈ ਕੇ ਚੱਲ ਪਿਆ। ਪਾਸਪੋਰਟ ਅਧਿਕਾਰੀ ਦੇ ਦਫ਼ਤਰ ਦੇ ਵਿੱਚ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਸਿਮਰਜੀਤ ਬੈਂਸ ਨੇ ਉੱਥੋਂ ਦੇ ਅਧਿਕਾਰੀ ਸਤਪਾਲ ਹੋਰਾਂ ਨੂੰ ਆਖਿਆ ਕਿ ਤੁਸੀਂ ਠੱਗੀਆਂ ਮਾਰਦੇ ਹੋ, ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਹੋ, ਸ਼ਾਮ ਨੂੰ ਬਾਹਰਲੇ ਏਜੰਟਾਂ ਤੋਂ ਪੈਸੇ ਲੈ ਕੇ ਆਪਣੇ ਘਰਾਂ ਦੇ ਵਿੱਚ ਜਾਂਦੇ ਹੋ, ਤੁਸੀਂ ਬਹੁਤੀਆਂ ਕਮਾਈਆਂ ਕਰਦੇ ਹੋ, ਪਰ ਤੁਹਾਨੂੰ ਇਮਾਨਦਾਰ ਹੋਣਾ ਚਾਹੀਦਾ। ਉਹ ਅਧਿਕਾਰੀ ਆਖੇ ਮੇਰੇ ਦਫ਼ਤਰ ਦੇ ਵਿੱਚ ਇਦਾਂ ਦਾ ਕੰਮ ਕੋਈ ਨਹੀਂ ਹੁੰਦਾ, ਅਸੀਂ ਤਾਂ ਲੋਕਾਂ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ ਤੇ ਬਿਲਕੁਲ ਚੰਗੀ ਸੇਵਾ ਦਿੰਦੇ ਹਾਂ। ਅਧਿਕਾਰੀ ਇਹ ਵੀ ਆਖੀ ਜਾਵੇ ਕਿ ਬਿਲਡਿੰਗ ਦੇ ਬਾਹਰਲੇ ਪਾਸੇ ਕੀ ਕੁਝ ਹੁੰਦਾ, ਮੈਂ ਉਹਦੇ ਲਈ ਨਾ ਤਾਂ ਅਧਿਕਾਰਤ ਹਾਂ ਤੇ ਨਾ ਮੇਰੀ ਕੋਈ ਜ਼ਿੰਮੇਵਾਰੀ ਆ ਤੇ ਨਾ ਮੈਂ ਉਹਨਾਂ ਦੇ ਬਾਰੇ ਕੁਝ ਆਖ ਸਕਦਾ। ਹਾਲਾਂਕਿ ਇੱਕ ਦੋ ਵਾਰੀ ਉਸ ਅਧਿਕਾਰੀ ਨੇ ਇੰਨੀ ਗੱਲ ਜ਼ਰੂਰ ਆਖੀ ਕਿ ਅਸੀਂ ਸੰਬੰਧਿਤ ਅਧਿਕਾਰੀਆਂ ਨੂੰ ਲਿਖ ਕੇ ਦਿੱਤਾ ਹੋਇਆ ਕਿ ਬਹੁਤ ਸਾਰੇ ਜਿਹੜੇ ਏਜੰਟ ਕਿਸਮ ਦੇ ਲੋਕ ਨੇ ਉਹ ਇੱਥੇ ਸਰਗਰਮ ਨੇ, ਉਹਨਾਂ ਨੂੰ ਨੱਥ ਪਾਓ। ਸਿਮਰਜੀਤ ਬੈਂਸ ਨੇ ਉੱਥੇ ਬੈਠਿਆਂ ਬੈਠਿਆਂ ਕੁਝ ਇੱਕ ਵੱਡੇ ਅਧਿਕਾਰੀਆਂ ਦੇ ਨਾਲ ਵੀ ਟੈਲੀਫੋਨ ਦੇ ਉੱਤੇ ਗੱਲ ਕੀਤੀ, ਪਰ ਸੁਖਨੈਬ ਜੀ ਇਸ ਸਾਰੇ ਮਸਲੇ ਦੇ ਵਿੱਚ ਥੋੜਾ ਜਿਹਾ ਮੂਡ ਉਦੋਂ ਆਇਆ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਉਹ ਲਾਈਵ ਸੀ ਤੇ ਸਿਮਰਜੀਤ ਬੈਂਸ ਨੂੰ ਮੌਕੇ ਦੇ ਉੱਤੇ ਕੁਝ ਇੱਕ ਟੈਲੀਫੋਨ ਆਉਂਦੇ ਨੇ। ਇੱਕ ਟੈਲੀਫੋਨ ਜਰਮਨੀ ਤੋਂ ਆਉਂਦਾ, ਉਹ ਬੰਦਾ ਕਹਿੰਦਾ ਜੀ ਮੈਂ ਤਾਂ ਥੋੜੇ ਦਿਨ ਪਹਿਲਾਂ ਅਜੇ ਨੋਟਾਂ ਦਾ ਰੁੱਗ ਦੇ ਕੇ ਇਹਨਾਂ ਨੂੰ ਪਾਸਪੋਰਟ ਮੰਗਵਾ ਕੇ ਜਰਮਨੀ ਪਹੁੰਚਿਆ, ਮੈਂ ਆਪਣੇ ਪਰਿਵਾਰ ਦਾ ਵੀ ਤੁਹਾਨੂੰ ਸੰਪਰਕ ਨੰਬਰ ਦਿੰਦਾ, ਮੇਰਾ ਪਰਿਵਾਰ ਵੀ ਤੁਹਾਡੇ ਨਾਲ ਸੰਪਰਕ ਕਰਦਾ, ਇੰਨੇ ਪੈਸੇ ਇਹਨਾਂ ਨੇ ਪਾਸਪੋਰਟ ਦੇ ਮੇਰੇ ਕੋਲ 2 ਨੰਬਰ ਦੇ ਵਿੱਚ ਲਏ। ਇੱਕ ਬੀਬੀ ਪਟਿਆਲਿਓਂ ਟੈਲੀਫੋਨ ਕਰਦੀ ਹੈ ਲਾਈਵ ਵੇਖ ਕੇ ਸਾਰਾ ਕੁਝ, ਉਹ ਕਹਿੰਦੀ ਜੀ ਇਸੇ ਦਫ਼ਤਰ ਦੇ ਵਿੱਚ ਆਹ ਮੈਡਮ ਦਾ ਨਾਮ ਹੈ, ਇਸ ਤਰ੍ਹਾਂ ਦੀ ਮੈਡਮ ਦੀ ਦਿੱਖ ਹੈ, ਉਹਨੇ ਮੇਰੇ ਕੋਲ 17,700 ਰੁਪਇਆ ਪਿਛਲੇ ਦਿਨਾਂ ਦੇ ਵਿੱਚ ਰਿਸ਼ਵਤ ਦੇ ਰੂਪ ਚ ਲਿਆ। ਹੋਰ ਵੀ ਲੋਕਾਂ ਦੇ ਟੈਲੀਫੋਨ ਆਉਂਦੇ ਨੇ, ਇੱਕ ਨੌਜਵਾਨ ਦਾ ਚੰਡੀਗੜ੍ਹ ਤੋਂ ਟੈਲੀਫੋਨ ਆਉਂਦਾ ਕਿ ਭਾਈ ਮੇਰੇ ਨਾਲ ਵੀ ਇਹਨਾਂ ਨੇ ਇਹ ਕੁਝ ਕੀਤਾ। ਸੋ ਬਹੁਤ ਸਾਰੇ ਸੁਨੇਹੇ ਲਾਈਵ ਵੀਡੀਓ ਦੇ ਵਿੱਚ ਹੀ ਆਉਣ ਲੱਗ ਪੈਂਦੇ ਆ, ਸਪੀਕਰ ਫੋਨ ਆਨ ਕਰਕੇ ਸਿਮਰਜੀਤ ਬੈਂਸ ਉਹ ਸਾਰਾ ਕੁਝ ਸੁਣਾਉਂਦੇ ਆ। ਇਹਦੇ ਤੋਂ ਬਾਅਦ ਫਿਰ ਅਧਿਕਾਰੀ ਕਹਿੰਦਾ ਸੀ ਅਸੀਂ ਤੁਹਾਡੇ ਨਾਲ ਆ ਜੀ ਜੇ ਸਾਡੇ ਕਿਸੇ ਅਧਿਕਾਰੀ ਨੇ ਕੁਝ ਕੀਤਾ ਤਾਂ, ਪਰ ਇੰਨੀ ਗੱਲ ਜਿਹੜੀ ਸਪਸ਼ਟ ਜ਼ਰੂਰ ਹੋ ਗਈ ਕਿ ਉਸ ਦਫ਼ਤਰ ਦੇ ਵਿੱਚ ਭਾਵੇਂ ਜਿਹੜਾ ਬੰਦਾ ਸਿਮਰਜੀਤ ਬੈਂਸ ਤੇ ਕੋਈ ਸ਼ਿਕਾਇਤ ਲੈ ਕੇ ਆਇਆ ਸੀ ਉਹਦੀ ਸ਼ਿਕਾਇਤ ਦੇ ਵਿੱਚ ਕੋਈ ਦਮ ਸੀ ਜਾਂ ਨਹੀਂ ਸੀ, ਪਰ ਇੰਨਾ ਜ਼ਰੂਰ ਸੀ ਕਿ ਉਸ ਪਾਸਪੋਰਟ ਆਫਿਸ ਦੇ ਵਿੱਚ ਭਾਵੇਂ ਸਾਰੇ ਕਰਮਚਾਰੀ ਤੇ ਅਧਿਕਾਰੀ ਨਾ ਵੀ ਹੋਣ ਪਰ ਕੁਝ ਨਾ ਕੁਝ ਉੱਥੇ ਕਾਲਾ ਮਾਲਾ ਚੱਲਦਾ ਜ਼ਰੂਰ ਹੈ। ਤੇ ਜੇ ਲੁਧਿਆਣੇ ਵਾਲੇ ਦਫ਼ਤਰ ਦੇ ਵਿੱਚ ਉਹ ਕੰਮ ਚੱਲਦਾ ਫਿਰ ਜਲੰਧਰ ਚੰਡੀਗੜ੍ਹ ਪਟਿਆਲਾ ਤੇ ਬਠਿੰਡੇ ਵੀ ਚੱਲ ਸਕਦਾ। ਜੇ 20-25,000 ਰੁਪਇਆ ਲੋਕਾਂ ਤੋਂ ਵਸੂਲਿਆ ਜਾਂਦਾ ਤਾਂ ਇਹਦਾ ਮਤਲਬ ਹੈ ਕਿ ਉਹ ਬਹੁਤ ਵੱਡੀ ਰਕਮ ਜਿਹੜੀ 1 ਮਹੀਨੇ ਦੀ 1 ਕਰੋੜ ਰੁਪਈਏ ਦੇ ਵਿੱਚ ਬਣ ਜਾਂਦੀ ਹੋਏਗੀ। ਹੁਣ 1 ਸਤੰਬਰ ਨੂੰ ਜਾਣੀ ਕਿ ਪਰਸੋਂ ਨੂੰ ਸਿਮਰਜੀਤ ਬੈਂਸ ਨੇ ਇਹਨਾਂ ਸਾਰੇ ਪੀੜਿਤ ਲੋਕਾਂ ਨੂੰ ਸੱਦਾ ਦੇ ਦਿੱਤਾ ਕਿ ਭਾਈ ਤੁਸੀਂ ਮੇਰੇ ਕੋਲ ਆਓ ਤੇ ਆਪਾਂ ਵੱਡੇ ਅਧਿਕਾਰੀਆਂ ਦੇ ਕੋਲ ਸਾਰਿਆਂ ਨੇ ਇਕੱਠੇ ਚੱਲਣਾ।
ਉਹਨਾਂ ਇਹ ਵੀ ਕਹਿ ਦਿੱਤਾ ਕਿ ਇੱਕ ਇੱਕ ਰੁਪਈਆ ਅਸੀਂ ਮੁੜਵਾਵਾਂਗੇ ਇਹ ਸਾਡੀ ਪਾਰਟੀ ਵੱਲੋਂ ਤੇ ਮੇਰੇ ਵੱਲੋਂ ਉਹਨਾਂ ਪੀੜਿਤ ਲੋਕਾਂ ਦੇ ਨਾਲ ਵਾਅਦਾ ਰਿਹਾ ਕਿ ਤੁਹਾਡੇ ਪੈਸੇ ਜਿਹੜੇ ਤੁਸੀਂ ਦਿੱਤੇ ਨੇ ਮੈਂ ਵਾਪਸ ਕਰਾਊਂ। ਨਾਲ ਦੀ ਨਾਲ ਸਿਮਰਜੀਤ ਬੈਂਸ ਨੇ ਪਾਸਪੋਰਟ ਅਧਿਕਾਰੀ ਦੇ ਸਾਹਮਣੇ ਇਹ ਵੀ ਗੱਲ ਆਖ ਦਿੱਤੀ ਕਿ ਬਾਕੀ ਸਾਰਾ ਸਟਾਫ ਜਿਹੜਾ ਪ੍ਰਾਈਵੇਟ ਕੰਪਨੀ ਦਾ ਤੁਸੀਂ ਸਰਕਾਰੀ ਅਧਿਕਾਰੀ ਹੋ ਤੇ ਜੇ ਤੁਹਾਡੇ ਅਧੀਨ ਕੰਮ ਕਰਦੇ ਇਹ ਬੰਦੇ ਇਸੇ ਤਰੀਕੇ ਪੈਸੇ ਧੇਲੇ ਲੈ ਲੈ ਕੇ ਲੋਕਾਂ ਦੇ ਪਾਸਪੋਰਟ ਬਣਾਉਂਦੇ ਰਹੇ ਤਾਂ ਕੋਈ ਗੈਰ ਸਮਾਜਿਕ ਅੰਤਰ ਕੋਈ ਦੇਸ਼ ਵਿਰੋਧੀ ਅੰਤਰ ਵੀ ਪਾਸਪੋਰਟ ਲੈ ਕੇ ਫੁਰ ਕਰ ਦੂ। ਸੋ ਗੱਲਾਂ ਸਿਮਰਜੀਤ ਬੈਂਸ ਸਿੰਘਾਂ ਦੇ ਵਿੱਚ ਦਮ ਸੀ ਪਰ ਫਿਰ ਵੀ ਜੇ ਕਿਤੇ ਵੱਧ ਤਰੀਕੇ ਦੇ ਨਾਲ ਹੋਮਵਰਕ ਕਰਕੇ ਆਉਂਦੇ ਪਾਸਪੋਰਟ ਅਪਲਾਈ ਕਰਨ ਦੇ ਲਈ ਆਨਲਾਈਨ ਜਿਹੜੀ ਐਮਰਜੈਂਸੀ ਅਪਾਇੰਟਮੈਂਟ ਲੈਣ ਦੀ ਪ੍ਰਕਿਰਿਆ ਕੀ ਹੈ ਸਧਾਰਨ ਦੀ ਪ੍ਰਕਿਰਿਆ ਕੀ ਹੈ ਜੇ ਉਹਨਾਂ ਨੂੰ ਅਗਾਊ ਪਤਾ ਹੁੰਦਾ ਤਾਂ ਸ਼ਾਇਦ ਇਹ ਜਿਹੜੀ ਇੱਕ ਤਰ੍ਹਾਂ ਦੀ ਸਰਜੀਕਲ ਸਟ੍ਰਾਈਕ ਹੈ ਉਹਦੇ ਵੱਧ ਯੋਗ ਸਿੱਟੇ ਨਿਕਲਣੇ ਸੀ। ਪਰ ਇੱਥੇ ਗੱਲ ਸੁਖਨੈਬ ਜੀ ਇੱਕ ਹੈਗੀ ਹੈ ਕਿ ਜੇ ਜਿੰਨੇ ਕੁ 10-12 ਕੇਸ ਉਸ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋਈ ਵੀਡੀਓ ਦੇ ਰਾਹੀਂ ਸਾਹਮਣੇ ਆਏ ਨੇ ਉਹਨਾਂ ਦੇ ਵਿੱਚੋਂ 2-3 ਕੇਸ ਵੀ ਜੇ ਸੱਚੇ ਨੇ ਜੇ ਪੈਸੇ ਧੇਲੇ ਉਹਨਾਂ ਲੋਕਾਂ ਤੋਂ ਲਏ ਗਏ ਆ ਤਾਂ ਇਹਦਾ ਮਤਲਬ ਹੈ ਕਿ ਪੰਜਾਬ ਦੇ ਲੋਕਾਂ ਦਾ ਕਰਮਚਾਰੀਆਂ ਦਾ ਇੱਕ ਵਰਗ ਵਿਸ਼ੇਸ਼ ਭਾਵੇਂ ਉਹਨਾਂ ਦੀ ਗਿਣਤੀ ਘੱਟ ਹੀ ਹੋਵੇ ਅਜੇ ਤੱਕ ਵੀ ਪੈਸੇ ਧੇਲੇ ਬਣਾਉਣ ਦੇ ਲਈ ਪ੍ਰਵਾਸੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਆ ਈਜ਼ੀ ਉਹਨਾਂ ਨੂੰ ਆਪਣਾ ਜਿਹੜਾ ਉਹ ਟਾਸਕ ਸਮਝ ਲੈਂਦੇ ਕਿ ਭਾਈ ਇਹ ਬੰਦੇ ਆਸਾਨੀ ਨਾਲ ਸਾਡੇ ਸ਼ਿਕਾਰ ਬਣਨਗੇ। ਭਾਵੇਂ ਕਿਸੇ ਨੇ ਵਿਦੇਸ਼ ਜਾਣਾ ਹੋਵੇ ਉਹਦੇ ਲਈ ਵੀ ਪਤਾ ਹੁੰਦਾ ਇਹਨਾਂ ਨੂੰ ਕਿ ਭਾਈ 2-4 ਗੇੜੇ ਮੜਵਾਵਾਂਗੇ ਤੇ ਉਹਦੇ ਕੋਲ ਟਾਈਮ ਥੋੜਾ ਹੋਣਾ ਉਹਨੇ ਕਹਿਣਾ ਭਾਈ ਜਿੰਨੇ ਨੋਟ ਲੈਣੇ ਆ ਲਓ ਤੇ ਮੇਰਾ ਪਾਸਪੋਰਟ ਮੈਨੂੰ ਦਿਓ। ਦੂਸਰੇ ਪਾਸੇ ਜਿਹੜੇ ਸਾਡੇ ਵਿਦੇਸ਼ਾਂ ਦੇ ਵਿੱਚ ਬਸੇ ਹੋਏ ਲੋਕ ਨੇ ਕਿਸੇ ਨੇ ਆਪਣੇ ਬਜ਼ੁਰਗ ਮਾਂ ਪਿਓ ਦਾ ਪਾਸਪੋਰਟ ਬਣਾਉਣਾ ਹੈ ਕਿਸੇ ਨੇ ਨਾਮ ਦੇ ਵਿੱਚ ਪਾਸਪੋਰਟ ਦੇ ਵਿੱਚ ਕੋਈ ਤਬਦੀਲੀ ਕਰਾਉਣੀ ਹੈ ਕੋਈ ਸਰਨੇਮ ਲਿਖਵਾਉਣਾ ਹੈ ਕਿਸੇ ਨੇ ਛੋਟੇ ਛੋਟੇ ਬੱਚਿਆਂ ਦੇ ਪਾਸਪੋਰਟ ਬਣਵਾ ਕੇ ਉਹਨਾਂ ਨੂੰ ਵਿਦੇਸ਼ ਦੇ ਵਿੱਚ ਬੁਲਾਉਣਾ ਹੈ। ਮਹੀਨੇ ਖੰਡ ਦੀ ਛੁੱਟੀ ਹੁੰਦੀ ਹੈ ਬਹੁਤੇ ਪ੍ਰਵਾਸੀਆਂ ਦੇ ਕੋਲ ਇਸ ਗੱਲ ਦਾ ਭਲੀ ਭਾਂਤੀ ਪਤਾ ਪਾਸਪੋਰਟ ਆਫਿਸ ਦੇ ਕਰਮਚਾਰੀਆਂ ਨੂੰ ਵੀ ਹੁੰਦਾ ਹੈ ਅਗਲੇ 2 ਗੇੜੇ ਲਵਾਉਂਦੇ ਆ ਉਧਰੋਂ ਪ੍ਰਵਾਸੀ ਦੇਖਦੇ ਕਿ ਛੁੱਟੀ 10 ਦਿਨ ਦੀ ਰਹਿ ਗਏ ਪਾਸਪੋਰਟ ਦਾ ਕੰਮ ਅਜੇ ਇੱਕ ਪੌਦਾ ਵੀ ਉੱਪਰ ਨੂੰ ਨਹੀਂ ਚੱਲਿਆ ਉਹ ਫਿਰ ਇੱਧਰ ਉੱਧਰੋਂ ਬੰਦਾ ਪਾ ਕੇ ਕੋਸ਼ਿਸ਼ ਕਰਦਾ ਕਿ ਭਾਈ 4 ਪੈਸੇ ਲੱਗਦੇ ਵੀ ਆ ਤਾਂ ਲੱਗ ਜਾਣ ਮੈਨੂੰ ਪਾਸਪੋਰਟ ਸਮੇਂ ਸਿਰ ਚਾਹੀਦੇ ਆ। ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ। ਬਾਕੀ ਸਿਮਰਜੀਤ ਬੈਂਸ ਨੇ ਪੋਲੀਟੀਕਲੀ ਮਾਈਲੇਜ ਲੈਣ ਦੀ ਕੋਸ਼ਿਸ਼ ਜਿਹੜੀ ਉਹ ਜ਼ਰੂਰ ਕੀਤੀ ਹੋਏਗੀ ਪਰ ਫਿਰ ਵੀ ਇੱਕ ਪਲੇਟਫਾਰਮ ਜਿਹੜਾ ਕ੍ਰੀਏਟ ਹੋਇਆ ਜਿਹਦੇ ਕਰਕੇ ਕੋਈ ਪਟਿਆਲਿਓ ਕੋਈ ਚੰਡੀਗੜ੍ਹੋਂ ਕੋਈ ਆਸਟ੍ਰੇਲੀਆ ਤੋਂ ਤੇ ਕੋਈ ਜਰਮਨੀ ਤੋਂ ਇਹ ਗੱਲ ਘੱਟੋ ਘੱਟ ਸਾਹਮਣੇ ਰੱਖਣ ਦੇ ਵਿੱਚ ਤਾਂ ਕਾਮਯਾਬ ਹੋਇਆ ਨਾ ਕਿ ਭਾਈ ਇਸ ਪਾਸਪੋਰਟ ਆਫਿਸ ਦੇ ਵਿੱਚ ਮੇਰੇ ਨਾਲ ਵੀ 1 ਰੁਪਈਆ ਦੀ ਆਰਥਿਕ ਤੌਰ ਤੇ ਠੱਗੀ ਮਾਰੀ ਗਈ ਹੈ ਜੀ। ਬਾੜ ਸਾਹਿਬ ਨਾਲ ਖਬਰ ਜਿਹੜੀ ਹੈ ਜੀ ਕਿ ਮਿਲਾਵਟੀ ਵਸਤਾਂ ਖਾ ਕੇ ਬਿਮਾਰ ਹੋ ਰਹੇ ਆ ਪੰਜਾਬ ਦੇ ਲੋਕ। ਤਿਉਹਾਰਾਂ ਦਾ ਮੌਕਾ ਆ ਗਿਆ ਜੀ ਤੇ ਬਿਮਾਰਾਂ ਦਾ ਵੀ ਮੌਕਾ ਆ ਗਿਆ ਫਿਰ ਸੁਖਨੈਬ ਜੀ ਹੁਣ ਤਾਂ ਰੌਣਕਾਂ ਲੱਗ ਜਾਣੀਆਂ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਨਾਲ ਦੀ ਨਾਲ ਹੀ ਰੌਣਕਾਂ ਲੱਗ ਜਾਣੀਆਂ ਮੈਡੀਕਲ ਸਟੋਰਾਂ ਵਾਲਿਆਂ ਦੇ ਮੂਹਰੇ ਕਤਾਰਾਂ ਲੱਗ ਜਾਣੀਆਂ ਕਿ ਭਾਈ ਦਵਾਈ ਪਹਿਲਾਂ ਮੈਨੂੰ ਦੇ ਦਿਓ। ਹੁਣ ਸੁਖਨੈਬ ਜੀ ਜਦੋਂ ਛੋਟੇ ਛੋਟੇ ਹੁੰਦੇ ਸੀ ਤੁਹਾਡਾ ਤਾਂ ਪਤਾ ਨੀ ਤੁਸੀਂ ਕਿਸ ਤਰ੍ਹਾਂ ਦਾ ਵਿਵਹਾਰ ਤੁਸੀਂ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਸੀ ਪਰ ਉਦੋਂ ਜਦੋਂ ਮੈਂ ਛੋਟਾ ਹੁੰਦਾ ਸੀ ਤਾਂ ਘਰਦਿਆਂ ਨੇ ਕਈ ਵਾਰ ਨਾਲ ਲੈ ਜਾਣਾ ਕਿ ਭਾਈ ਚਲੋ ਅੱਜ ਕਿਸੇ ਦੇ ਘਰ ਗਾਉਣ ਹੈ ਵਿਆਹ ਹੈ ਤਾਂ ਆਪਾਂ ਉੱਥੇ ਨਾਲ ਜਾਣਾ ਸੀ। ਉਦੋਂ ਜਿਹੜੀਆਂ ਬਜ਼ੁਰਗ ਔਰਤਾਂ ਜਿਹੜੀਆਂ ਉਹ ਗਾਉਂਦੀਆਂ ਸੀ ਉਹਨਾਂ ਦੇ ਲੋਕ ਗੀਤਾਂ ਦੇ ਵਿੱਚ ਲੋਕ ਤੱਥਾਂ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਸੀ ਕਿ ਪੰਜਾਬ ਦੇ ਦੁੱਧ ਦੀ ਗੱਲ, ਘਿਓ ਦੀ ਗੱਲ, ਚੰਗੀਆਂ ਖੁਰਾਕਾਂ ਦੀ ਗੱਲ, ਪੰਜਾਬ ਦੇ ਗੱਭਰੂਆਂ ਦੇ ਸੋਹਣੇ ਜੁੱਸਿਆਂ ਦੀ ਗੱਲ, ਇਹਨਾਂ ਵੱਲੋਂ ਹੱਥੀਂ ਕੀਤੀ ਜਾਂਦੀ ਮਿਹਨਤ ਦੀ ਗੱਲ ਤੇ ਇਹਨਾਂ ਦੇ ਦੌੜਿਆਂ ਦੀ ਗੱਲ ਤੇ ਇਹਨਾਂ ਦੇ ਜਿਸਮਾਨੀ ਸ਼ਕਤੀ ਦੀ ਗੱਲ, ਇਹ ਸਾਰੀਆਂ ਚੀਜ਼ਾਂ ਬਾਰ ਬਾਰ ਗਾਹੇ ਬਗਾਹੇ ਆਉਂਦੀਆਂ ਸੀ। ਜਦੋਂ ਉਸ ਗੱਲ ਨੂੰ ਸੋਚਦੇ ਹਾਂ ਤੇ ਅੱਜ ਤੱਕ ਦੇ ਪੈਂਡੇ ਨੂੰ ਜਿਹੜਾ ਅਸੀਂ ਤੈਅ ਕੀਤਾ ਉਧਰਲੇ ਪਾਸੇ ਨੂੰ ਸੋਚਦੇ ਹਾਂ ਤਾਂ ਕਦੇ ਕਦੇ ਲੱਗਦਾ ਕਿ ਭਾਈ ਪੈਂਡਾ ਤਾਂ ਬਹੁਤ ਤੈਅ ਕਰ ਲਿਆ ਪਰ ਜਦੋਂ ਗੱਡੀ ਗੇਅਰ ਦੇ ਵਿੱਚ ਪਾ ਕੇ ਅੱਗੇ ਨੂੰ ਤੋਰੀ ਸੀ ਤਾਂ ਸਹੀ ਸੜਕ ਤੇ ਨਹੀਂ ਗਲਤ ਪਾਸੇ ਨੂੰ ਤੁਰਦਾ। ਕਿਉਂਕਿ ਅੱਜ ਸਾਡੇ ਕੋਲ ਆਪਾਂ ਦੁੱਧ ਦੀ ਗੱਲ ਕਰਦੇ ਹਾਂ ਤੇ ਪਤਾ ਲੱਗਦਾ ਕਿ ਭਾਈ ਜਿਹੜਾ ਗਲਾਸ ਦੁੱਧ ਦਾ ਮੂੰਹ ਨੂੰ ਲਾਇਆ ਪਤਾ ਨੀ ਦੁੱਧ ਪੀ ਰਹੇ ਹਾਂ ਕਿ ਯੂਰੀਆ ਪੀ ਰਹੇ। ਜਦੋਂ ਆਪਾਂ ਪਨੀਰ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਘਿਓ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਤਾਂ ਇਹ ਨੀ ਪਤਾ ਹੁੰਦਾ ਕਿ ਭਾਈ ਉਹਦੇ ਵਿੱਚ ਕਿੰਨੇ ਕੁ ਫੀਸਦੀ ਚੀਜ਼ ਖਾਲਸ ਹੈ ਤੇ ਕਿੰਨੇ ਕੁ ਫੀਸਦ ਚੀਜ਼ ਜਿਹੜੀ ਹੈ ਉਹ ਬਣਾਵਟੀ ਹੈ। ਹੁਣ ਬਹੁਤ ਸਾਰੀਆਂ ਬਿਮਾਰੀਆਂ ਨੇ ਪੰਜਾਬ ਦੇ ਲੋਕਾਂ ਨੂੰ ਘੇਰਿਆ ਹੋਇਆ, ਸਾਡੇ ਸਰੀਰ ਦੇ ਅੰਦਰ ਬਿਮਾਰੀਆਂ ਦੇ ਨਾਲ ਮੁਕਾਬਲਾ ਕਰਨ ਦੀ ਸ਼ਕਤੀ ਘੱਟ ਗਈ, ਹੱਥੀ ਮਿਹਨਤ ਕਰਨੀ ਅਸੀਂ ਛੱਡਤੀ, ਭੋਜਨ ਪਦਾਰਥ ਜਿਹੜੇ ਅਸੀਂ ਬਾਜ਼ਾਰ ਦੇ ਵਿੱਚੋਂ ਖਰੀਦਦੇ ਹਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਮਿਲਾਵਟ ਹੈ, ਅਸੀਂ ਜਾਣਾ ਕਿੱਧਰ ਨੂੰ ਹੈ, ਸਿਹਤ ਤਾਂ ਫਿਰ ਡਾਊਨ ਹੀ ਜਾਣੀ ਹੈ। ਹੁਣ ਪੰਜਾਬ ਸਰਕਾਰ ਦਾ ਸਿਹਤ ਵਿਭਾਗ ਆਪ ਸਰਕਾਰੀ ਅੰਕੜਿਆਂ ਦਾ ਖੁਲਾਸਾ ਕਰਦਾ ਹੈ ਤੇ ਇਹਨਾਂ ਸਰਕਾਰੀ ਅੰਕੜਿਆਂ ਨੇ ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਸ਼ਰੇਆਮ ਮਿਲਾਵਟੀ ਖਾਣ ਦੀਆਂ ਵਸਤਾਂ ਵੇਚੀਆਂ ਤੇ ਪੋਸੀਆਂ ਜਾ ਰਹੀਆਂ। ਹੁਣ ਪੈਸੇ ਲੈਣ ਦੇ ਲਈ ਦੌੜ ਲੱਗੀ ਹੋਈ ਹੈ, ਲੋਕਾਂ ਦੀ ਸਿਹਤ ਕਿੱਧਰ ਨੂੰ ਜਾਂਦੀ ਹੈ ਇਸ ਗੱਲ ਦੀ ਚਿੰਤਾ ਕਿਸੇ ਨੂੰ ਨਹੀਂ।
ਪਹਿਲੀ ਜਨਵਰੀ 2017 ਤੋਂ ਲੈ ਕੇ ਜੂਨ ਮਹੀਨੇ ਦੀ ਆਖਰੀ ਤਰੀਕ ਤੱਕ ਦੇ ਅੰਕੜੇ ਪੰਜਾਬ ਦੇ ਸਿਹਤ ਮਹਿਕਮੇ ਨੇ ਸਾਹਮਣੇ ਰੱਖੇ। ਉਹ ਕਹਿੰਦੇ ਜੀ 3879 ਨਮੂਨੇ ਪੰਜਾਬ ਦੇ ਵਿੱਚੋਂ ਭਰੇ, 3879 ਦੇ ਵਿੱਚੋਂ 1065 ਨਮੂਨੇ ਫੇਲ ਹੋ ਗਏ, ਤਕਰੀਬਨ 24-25%। ਹੁਣ 1065 ਦੀ ਥਾਂ ਜੇ ਸੁਖਨੈਬ ਜੀ 65 ਨਮੂਨੇ ਵੀ ਫੇਲ ਹੁੰਦੇ 3879 ਦੇ ਵਿੱਚੋਂ, ਤਾਂ ਵੀ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ ਕਿ ਭਾਈ ਜੇ 65 ਨਮੂਨੇ ਵੀ ਫੇਲ ਹੋ ਗਏ ਇਹਦਾ ਮਤਲਬ ਹੈ ਕਿ ਬਹੁਤ ਸਾਰੇ ਲੋਕਾਂ ਦੀ ਸਿਹਤ ਨੂੰ ਖਤਰਾ। ਪਰ ਇੱਥੇ ਤਾਂ 65 ਦੇ ਨਾਲ 1000 ਦੀ ਗਿਣਤੀ ਹੋਰ ਜੁੜਦੀ ਹੈ, ਇਹ ਤਾਂ ਬਹੁਤ ਵੱਡੀ ਚਿੰਤਾ। ਹੁਣ ਪੰਜਾਬ ਦੇ ਵਿੱਚ ਇਹ ਮਿਲਾਵਟ ਦਾ ਧੰਦਾ ਕਿੱਥੋਂ ਚੱਲ ਰਿਹਾ, ਕਿਵੇਂ ਵਿਕ ਰਿਹਾ, ਲੋਕਾਂ ਦੇ ਲਈ ਬਹੁਤ ਖਤਰਨਾਕ ਹੈ ਕਿਉਂਕਿ ਕਈ ਪਦਾਰਥਾਂ ਦੇ ਵਿੱਚ ਤਾਂ ਇੰਨੇ ਖਤਰਨਾਕ ਰਸਾਇਣ ਜਿਹੜੇ ਉਹ ਮਿਲਾਏ ਹੁੰਦੇ ਆ ਕਿ ਉਹਦੇ ਨਾਲ ਤਾਂ ਪੰਜਾਬ ਦੇ ਲੋਕਾਂ ਨੂੰ ਬਹੁਤ ਗੰਭੀਰ ਬਿਮਾਰੀਆਂ ਲੱਗਦੀਆਂ। ਹੁਣ ਸਭ ਤੋਂ ਵੱਧ ਮਿਲਾਵਟ 4 ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਹੁੰਦੀ ਹੈ, ਤੇ ਚਾਰੋ ਜ਼ਿਲ੍ਹੇ ਜਿਹੜੇ ਆ ਸੁਖਨੈਬ ਜੀ ਕਹਿੰਦੇ ਕਹਾਉਂਦੇ ਆਪਣੇ ਆਪ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੀਆਂ ਵਿਸ਼ੇਸ਼ਤਾਵਾਂ। ਨਵਾਂਸ਼ਹਿਰ ਜਿਹਨੂੰ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ, ਉੱਥੇ ਦੇ 47% ਨਮੂਨੇ ਫੇਲ ਹੋ ਗਏ, 47% ਨਮੂਨਿਆਂ ਦੇ ਵਿੱਚ ਮਿਲਾਵਟ। ਹੁਣ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਜ਼ਿਲ੍ਹੇ ਦਾ ਨਾਂ ਹੋਵੇ, ਉੱਥੇ ਦੇ ਬਹੁਤੇ ਵਪਾਰੀ, ਬਹੁਤੇ ਕਾਰੋਬਾਰੀ, ਬਹੁਤੇ ਵਸਤਾਂ ਬਣਾਉਣ ਵਾਲੇ, ਵੇਚਣ ਵਾਲੇ, ਪਰੋਸਣ ਵਾਲੇ ਜੇ ਇਹ ਕੰਮ ਕਰਦੇ ਆ ਤਾਂ ਕਿਤੇ ਨਾ ਕਿਤੇ ਸਾਨੂੰ ਸੋਚਣਾ ਵਿਚਾਰਨਾ ਚਾਹੀਦਾ ਹੈ ਕਿ ਭਾਈ ਨਾਂ ਤਬਦੀਲ ਕਰਨ ਦੇ ਨਾਲ ਨਾਲ ਜੇ ਆਪਣਾ ਅੰਦਰ ਭੂਰਾ ਕਾਪਾ ਪਰਿਵਰਤਿਤ ਕਰਾਂਗੇ ਤਾਂ ਕੰਮ ਚੱਲਣਾ। ਹੁਣ ਉਸ ਸ਼ਹਿਰ ਦੇ ਵਿੱਚ, ਉਸ ਜ਼ਿਲ੍ਹੇ ਦੇ ਵਿੱਚ ਆਪਾਂ ਦੋ ਲਿਫਾਫੇ ਕਿਤੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਖਰੀਦ ਕੇ ਤੁਰੇ ਜਾਂਦੇ ਹਾਂ, ਸਾਨੂੰ ਇਹ ਨਹੀਂ ਪਤਾ ਕਿ ਸੱਜੇ ਪਾਸੇ ਵਾਲੇ ਹੱਥ ਦੇ ਵਿੱਚ ਜਿਹੜਾ ਲਿਫਾਫਾ ਉਹ ਮਿਲਾਵਟ ਵਾਲਾ ਤੇ ਖੱਬੇ ਪਾਸੇ ਵਾਲਾ, ਕਿਉਂਕਿ 47% ਦਾ ਮਤਲਬ ਹੈ ਕਿ ਘੱਟੋ ਘੱਟ ਦੋ ਦੇ ਵਿੱਚੋਂ ਇੱਕ ਚੀਜ਼ ਦੇ ਵਿੱਚ ਮਿਲਾਵਟ ਉੱਥੇ ਜ਼ਰੂਰ ਹੈਗੀ ਹੈ। ਦੂਸਰਾ ਜੀ ਤਰਨ ਤਾਰਨ ਜ਼ਿਲ੍ਹਾ, 43% ਨਮੂਨੇ ਉੱਥੋਂ ਦੇ ਫੇਲ ਹੋਏ। ਹੁਣ ਸੁਖਨੈਬ ਜੀ ਮੁਕਾਬਲਤਨ ਉਸ ਇਲਾਕੇ ਨੂੰ ਇੱਕ ਪੰਥਕ ਇਲਾਕਾ ਮੰਨਿਆ ਜਾਂਦਾ, ਤੇ ਜਦੋਂ ਮਿਲਾਵਟ ਦੀਆਂ ਏਡੀ ਵੱਡੀ ਪੱਧਰ ਦੇ ਉੱਤੇ ਗੱਲਾਂ ਸਾਹਮਣੇ ਆਉਂਦੀਆਂ ਤੇ ਲੱਗਦਾ ਕਿ ਕਿਤੇ ਨਾ ਕਿਤੇ ਪੰਥਕ ਸ਼ਬਦ ਦੇ ਜਿਹੜੇ ਅਰਥ ਨੇ ਉਹਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਦੇ ਬਾਰੇ ਸਾਨੂੰ ਦੁਬਾਰਾ ਜਿਹੜਾ ਉਹ ਸੋਚਣਾ ਵਿਚਾਰਨਾ ਪੜਤਾਲਣਾ ਪਏਗਾ। ਤੀਸਰਾ ਜਿਹੜਾ ਜ਼ਿਲ੍ਹਾ ਉਹ ਹੈਗਾ ਮੋਹਾਲੀ, 39% ਨਮੂਨੇ ਮੋਹਾਲੀ ਦੇ ਫੇਲ ਹੋਏ ਨੇ। ਪਰ ਮੋਹਾਲੀ ਜ਼ਿਲ੍ਹਾ ਜਿਹੜਾ ਹੈ, ਸ਼ਹਿਰ ਜਿਹੜਾ ਹੈ, ਉਹ ਚੰਡੀਗੜ੍ਹ ਦੇ ਬਿਲਕੁਲ ਨਾਲ ਚਿਪਕਿਆ ਹੋਇਆ, ਇੱਥੋਂ ਤੱਕ ਕਿ ਰਾਜਧਾਨੀ ਚੰਡੀਗੜ੍ਹ ਦੇ ਨਾਲ ਕੇਵਲ ਤੇ ਕੇਵਲ ਜੁੜਿਆ ਹੋਇਆ ਨਹੀਂ, ਪੰਜਾਬ ਸਰਕਾਰ ਦੇ ਬਹੁਤੇ ਸੂਬਾ ਪੱਧਰੀ ਦਫ਼ਤਰ ਮੋਹਾਲੀ ਤੋਂ ਸ਼ਿਫਟ ਕਰਕੇ, ਆਪਾਂ ਚੰਡੀਗੜ੍ਹ ਤੋਂ ਸ਼ਿਫਟ ਕਰਕੇ ਮੋਹਾਲੀ ਲਏ ਆ। ਇਹਦਾ ਮਤਲਬ ਹੈ ਕਿ ਜਿਸ ਸ਼ਹਿਰ ਦੇ ਵਿੱਚ, ਜਿਸ ਜ਼ਿਲ੍ਹੇ ਦੇ ਵਿੱਚ ਪੰਜਾਬ ਦੀ ਸਾਰੀ ਅਧਿਕਾਰੀਆਂ ਦੀ, ਮੰਤਰੀਆਂ ਦੀ, ਸੰਤਰੀਆਂ ਦੀ ਕਰੀਮ ਬੈਠੀ ਹੋਈ ਹੈ, ਜੇ ਉਸ ਜ਼ਿਲ੍ਹੇ ਦੇ ਵਿੱਚ ਵੀ 39% ਖਾਣ ਪੀਣ ਵਾਲੇ ਜਿਹੜੇ ਪਦਾਰਥ ਨੇ ਉਹਨਾਂ ਦੇ ਵਿੱਚ ਮਿਲਾਵਟ ਹੈ, ਉਹਨਾਂ ਦੇ ਨਮੂਨੇ ਫੇਲ ਹੁੰਦੇ ਆ, ਇਹ ਤਾਂ ਫਿਰ ਦੀਵੇ ਥੱਲੇ ਹਨੇਰੇ ਵਾਲੀ ਗੱਲ ਹੀ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ 38% ਮਿਲਾਵਟਾਂ ਹੁੰਦੀਆਂ। ਹੁਣ ਕੁਝ ਕੁ ਜ਼ਿਲ੍ਹੇ ਹੋਰ ਨੇ ਜਿਹਨਾਂ ਦੇ ਵਿੱਚ ਮੁਕਾਬਲਤਨ ਘੱਟ ਮਿਲਾਵਟ ਹੈ। ਪਠਾਨਕੋਟ ਨੂੰ ਬੜਾ ਸੰਵੇਦਨਸ਼ੀਲ ਜ਼ਿਲ੍ਹਾ ਮੰਨਿਆ ਜਾਂਦਾ, ਇੱਕ ਪਾਸੇ ਹਿਮਾਚਲ, ਦੂਜੇ ਪਾਸੇ ਜੰਮੂ ਕਸ਼ਮੀਰ, ਪਰ ਉੱਥੇ 12% ਹੀ ਜਿਹੜੇ ਉਹ ਨਮੂਨੇ ਫੇਲ ਹੋਏ ਨੇ। ਗੁਰਦਾਸਪੁਰ ਤੇ ਫਿਰੋਜ਼ਪੁਰ ਵੀ ਇਸੇ ਸ਼੍ਰੇਣੀ ਦੇ ਵਿੱਚ ਆਉਂਦੇ ਆ, ਜਿੱਥੇ 20% ਤੋਂ ਘੱਟ ਦੀ ਜਿਹੜੀ ਉਹ ਮਿਲਾਵਟ ਦੀ ਦਰ ਹੈ। ਹੁਣ ਸਵਾਲ ਸੁਖਨੈਬ ਜੀ ਇੱਥੇ ਖੜਾ ਹੁੰਦਾ ਕਿ ਲਗਾਤਾਰ ਪੰਜਾਬ 'ਚ ਮਿਲਾਵਟ ਦਾ ਦੌਰ ਕਿਵੇਂ ਚੱਲਦਾ ਹੈ? ਜੇ ਸਿਹਤ ਵਿਭਾਗ ਸਾਡਾ ਨਮੂਨੇ ਭਰਦਾ, ਜੇ ਸਿਹਤ ਵਿਭਾਗ ਨਮੂਨਿਆਂ ਦੀ ਜਾਂਚ ਕਰਾਉਂਦਾ, ਉਹਦੇ ਆਧਾਰ ਦੇ ਉੱਤੇ ਜੁਰਮਾਨੇ ਤੋਂ ਸਜਾਵਾਂ ਕਰਦਾ, ਤਾਂ ਫਿਰ ਦੂਜੀ ਵਾਰੀ ਕਿਸੇ ਦੁਕਾਨਦਾਰ ਦੀ ਹਿੰਮਤ ਕਿਵੇਂ ਪੈ ਜਾਏ ਕਿ ਭਾਈ ਆਪਾਂ ਮਿਲਾਵਟ ਕਰੀਏ? ਕਿਉਂਕਿ ਜਦੋਂ ਮੈਨੂੰ ਪਤਾ ਹੈ ਕਿ ਭਾਈ ਮੈਨੂੰ ਚੈੱਕ ਕਰਨ ਆਉਣਗੇ ਕਿ ਮੈਂ ਸਮੇਂ ਸਿਰ ਜਿਹੜਾ ਖਬਰਾਂ ਦਾ ਵਿਸ਼ਲੇਸ਼ਣ ਕਰਦਾ ਕਿ ਨਹੀਂ ਆਉਂਦਾ, ਤੇ ਫਿਰ ਮੈਂ ਸਮੇਂ ਸਿਰ ਕਰੂੰਗਾ। ਤੇ ਜੇ ਮੈਨੂੰ ਪਤਾ ਹੋਵੇ ਕੋਈ ਗੱਲ ਨੀ ਭਾਈ, ਅੱਜ ਨੀ, ਕੱਲ ਨੂੰ ਸਹੀ, ਹੁਣ ਨੀ, ਘੰਟਾ ਬਾਅਦ ਵਿੱਚ ਸਹੀ, ਫਿਰ ਮੈਂ ਲੇਜ਼ੀ ਹੋ ਜਾਣਾ। ਫਿਰ ਮੈਨੂੰ ਪਤਾ ਕਿ ਕੋਈ ਗੱਲ ਨੀ ਭਾਈ, ਘਰ ਵਾਲੀ ਗੱਲ ਹੀ ਹੈ, ਆਪਾਂ ਅੱਜ ਕੰਮ ਕਰ ਲਿਆ, ਕੋਈ ਗੱਲ ਨੀ, ਕੱਲ ਨੂੰ ਨਾ ਵੀ ਕੀਤਾ ਚੱਲ ਜੂ। ਹੁਣ ਅਸਲ ਦੇ ਵਿੱਚ ਜਿਹੜੀ ਗੱਲ ਪਿਛਲੇ ਸਮੇਂ ਦੇ ਵਿੱਚ ਜਿੰਨਾ ਕੁ ਵੀ ਆਪਾਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਕੰਮ ਕਾਰ ਕੀਤਾ, ਉਹਦੇ ਆਧਾਰ ਦੇ ਉੱਤੇ ਕਰੀਏ ਤਾਂ ਦੋ ਚੀਜ਼ਾਂ ਦੇ ਕਰਕੇ ਜਿਹੜੇ ਛਾਪੇ ਮਾਰੇ ਜਾਂਦੇ ਆ, ਨਮੂਨੇ ਲਏ ਜਾਂਦੇ। ਪਹਿਲੀ ਗੱਲ, ਜਦੋਂ ਮੀਡੀਆ ਦੇ ਵਿੱਚ ਕਿਤੇ ਖਬਰਾਂ ਛਪਦੀਆਂ, ਦਿਖਾਈਆਂ ਜਾਂਦੀਆਂ ਜਾਂ ਸੁਣਾਈਆਂ ਜਾਂਦੀਆਂ, ਉਦੋਂ ਵਿਭਾਗ ਨੂੰ ਥੋੜੀ ਜਿਹੀ ਸਰਗਰਮੀ ਵਿਖਾਉਣੀ ਪੈਂਦੀ ਹੈ ਕਿ ਅਸੀਂ ਇੰਨੇ ਛਾਪੇ ਮਾਰ ਕੇ ਇੰਨੇ ਨਮੂਨੇ ਭਰੇ। ਦੂਸਰੀ ਗੱਲ, ਜਦੋਂ ਕਦੇ ਕਿਸੇ ਖੇਤਰ ਦੇ ਵਿੱਚ ਹਫ਼ਤੇ ਦੀ ਗੱਲ ਆ ਜਾਵੇ, ਜਿਹੜਾ ਮਹੀਨਾ ਬੰਨਿਆ ਹੁੰਦਾ ਇਹਨਾਂ ਵਿਭਾਗਾਂ ਦੇ ਵੱਖ ਵੱਖ ਅਧਿਕਾਰੀਆਂ ਨੇ ਕਿ ਭਾਈ ਇੰਨੇ ਕੁ ਪੈਸੇ ਤਾਂ ਅਸੀਂ ਲੈਣੇ ਹੋ, ਤੁਸੀਂ ਭਾਵੇਂ ਗੁਲਾਬ ਜਾਮਣ ਦੇ ਵਿੱਚ ਮਿਲਾਵਟ ਥੋੜੀ ਕਰੋ ਤੇ ਬਹੁਤੀ ਕਰੋ, ਸਾਨੂੰ ਉਹਦੇ ਨਾਲ ਲੈਣਾ ਦੇਣਾ ਨਹੀਂ, ਸਾਡੀ ਨੋਟਾਂ ਦੀ ਗੱਠੀ ਜਿਹੜੀ ਹੈ ਉਹ ਵੱਧਵੀਂ ਜਿਹੜੀ ਪਹਿਲੀ ਤਰੀਕ ਨੂੰ ਆ ਜਾਣੀ ਚਾਹੀਦੀ ਹੈ। ਜੇ ਅਧਿਕਾਰੀਆਂ ਨੇ ਮਹੀਨਾ ਸ਼ੁਰੂ ਕਰਾਉਣਾ ਹੋਵੇ ਜਾਂ ਮਹੀਨੇ ਦੇ ਪੈਸਿਆਂ ਦੇ ਵਿੱਚ ਵਾਧਾ ਕਰਾਉਣਾ ਹੋਵੇ ਜਾਂ ਫਿਰ ਨਮੂਨੇ ਉਦੋਂ ਭਰੇ ਜਾਂਦੇ, ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਆਵਾ ਉੱਟਿਆ ਹੋਇਆ, ਤੇ ਇਸ ਉੱਟੇ ਹੋਏ ਆਵੇ ਨੂੰ ਸੈੱਟ ਕਰਨਾ ਬਹੁਤ ਜ਼ਰੂਰੀ ਹੈ। ਤੇ ਨਾਲ ਦੀ ਨਾਲ ਸੁਖਨੈਬ ਜੀ, ਵਾਰ ਵਾਰ ਸਾਡੀਆਂ ਸਰਕਾਰਾਂ ਕਹਿੰਦੀਆਂ
ਕਿ ਭਾਈ ਸਾਡੇ ਕੋਲ ਤਾਂ ਖਜ਼ਾਨੇ ਚ ਪੈਸੇ ਨੀ, ਅਸੀਂ ਇਸ ਕਰਕੇ ਭਰਤੀਆਂ ਨੀ ਕਰ ਸਕਦੇ, ਆਹ ਨੀ ਕਰ ਸਕਦੇ, ਉਹ ਨੀ ਕਰ ਸਕਦੇ। ਸਿੱਧੇ ਤੌਰ ਦੇ ਉੱਤੇ ਗੱਲ ਹੈ ਕਿ ਦੀਵਾਲੀ ਤੋਂ ਪਹਿਲਾਂ, ਦੁਸਹਿਰੇ ਤੋਂ ਪਹਿਲਾਂ, ਵਿਸਾਖੀ ਤੋਂ ਪਹਿਲਾਂ, ਹੋਰ ਜਿੰਨੇ ਵੀ ਤਿਉਹਾਰ ਆਉਂਦੇ ਨੇ, ਰੱਖੜੀ ਤੋਂ ਪਹਿਲਾਂ, ਤਿੰਨ ਦਿਨ ਪਹਿਲਾਂ ਤੋਂ ਲੈ ਕੇ ਇਹਨਾਂ ਤਿਉਹਾਰਾਂ ਵਾਲੀ ਸ਼ਾਮ ਤੱਕ ਲਗਾਤਾਰ ਇਮਾਨਦਾਰੀ ਦੇ ਨਾਲ ਸਰਕਾਰ ਪੰਜਾਬ ਦੀਆਂ ਸਾਰੀਆਂ ਭੋਜਨ ਪਦਾਰਥ ਵੇਚਣ ਵਾਲੀਆਂ, ਪਰੋਸਣ ਵਾਲੀਆਂ ਦੁਕਾਨਾਂ ਦੇ ਉੱਤੇ ਛਾਪੇ ਮਾਰੇ, ਨਮੂਨੇ ਧਰੇ, ਠੋਕ ਕੇ ਕਰੇ ਜੁਰਮਾਨੇ, ਤਾਂ ਖਜ਼ਾਨੇ ਦੇ ਵਿੱਚ 6-7 ਮਹੀਨੇ ਦੇ ਲਈ ਤੁਹਾਨੂੰ ਟੈਕਸਾਂ ਦੇ 1 ਰੁਪਈਏ ਦੀ ਵੀ ਲੋੜ ਨਹੀਂ ਪੈਣੀ। ਇੰਨੀ ਕੁ ਵੱਡੀ ਪੱਧਰ ਦੇ ਉੱਤੇ ਮਿਲਾਵਟ ਜਿਹੜੀ ਤਿਉਹਾਰਾਂ ਦਿਨਾਂ ਦੇ ਵਿੱਚ ਪੰਜਾਬ 'ਚ ਹੁੰਦੀ ਹੈ, ਵੇਖਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਇੱਛਾ ਸ਼ਕਤੀ ਸਾਡੀਆਂ ਸਰਕਾਰਾਂ ਲਿਆਉਂਦੀਆਂ ਜਾਂ ਨਹੀਂ। ਜੀ ਆਹ ਕੀ ਮਾਮਲਾ ਜੀ, ਕਹਿੰਦੇ ਗ੍ਰਿਫਤਾਰੀ ਤੋਂ ਬਾਅਦ ਸੰਭਲ ਸੰਭਲ ਕੇ ਚੱਲ ਗੋਰੀਏ, ਨਹੀਂ ਸੱਚ, ਡੇਰਾ ਮੁਖੀ ਦੀ ਗ੍ਰਿਫਤਾਰੀ ਤੋਂ ਬਾਅਦ ਸੰਭਲ ਕੇ ਚੱਲਣ ਦੀ ਲੋੜ। ਸੁਖਨੈਬ ਜੀ, ਪਹਿਲਾਂ ਵੀ ਆਪਾਂ ਰੇਡੀਓ ਚੰਨ ਪ੍ਰਦੇਸ਼ੀ ਦੇ ਸਰੋਤਿਆਂ ਦੇ ਨਾਲ ਹਲਕੀ ਜੀ ਇੱਕ ਦਿਨ ਸਾਂਝ ਪਾਈ ਸੀ ਕਿ ਭਾਈ ਡੇਰਾ ਮੁਖੀ ਤਾਂ ਇੱਕ ਹੈ, ਉਹ ਜੇਲ੍ਹ ਦੇ ਵਿੱਚ ਹੈ, ਸੁਖਨਾ ਮਾਲੀ ਦਾ ਅਹੁਦਾ ਮਿਲ ਗਿਆ, ਰੁਪਈਏ 40 ਸ਼ਾਮ ਨੂੰ ਉਹਨੇ ਗਿਣ ਕੇ ਲੈ ਲਿਆ ਕਰਨੇ ਆ, ਤੇ ਦੂਸਰੇ ਪਾਸੇ ਰੋਟੀ ਵੀ ਪੂਰਾ ਸਵਾਦ ਲੱਗਣ ਲੱਗ ਪੈਣੀ ਹੈ, ਬਾਕੀ ਖੱਟਰ ਸਾਹਿਬ ਦੀ ਸਰਕਾਰ ਹੈਗੀ ਹੈ, ਕਿੰਨੇ ਕੁ ਦਿਨ ਫਰਸ਼ ਤੇ ਸੌਣਾ ਪੈਂਦਾ ਤੇ ਕਿੰਨੇ ਕੁ ਦਿਨ ਗੱਦੇ ਤੇ ਸੌਣ ਨੂੰ ਮਿਲਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਡੇਰਾ ਸਿਰਸੇ ਦਾ ਮੁਖੀ ਜੇਲ੍ਹ ਦੇ ਵਿੱਚ ਬੈਠਾ ਹੈ, ਹਜ਼ਾਰਾਂ ਜਿਹੜੇ ਡੇਰੇ ਦੇ ਪ੍ਰੇਮੀ ਨੇ ਉਹ ਪੰਜਾਬ 'ਚ ਆਪੋ ਆਪਣੇ ਘਰੇ ਪਰਤ ਆਏ। ਸਮਾਜਿਕ ਤੌਰ ਦੇ ਉੱਤੇ ਸੱਚੀ ਉਹ ਸੰਭਲ ਕੇ ਚੱਲਣ ਦੀ ਲੋੜ ਹੈ, ਕਿਉਂਕਿ ਇੱਕ ਪਾਸੇ ਉਹ ਡੇਰਾ ਪ੍ਰੇਮੀ ਨੇ ਜਿਹਨਾਂ ਨੂੰ ਇਸ ਵੇਲੇ ਕੁਝ ਨਹੀਂ ਸਮਝ ਆ ਰਿਹਾ, ਖਲਾਇਆ, ਇੱਕ ਵਰਿਆਂ ਤੋਂ ਵਿਸ਼ਵਾਸ ਬਣਿਆ ਹੋਇਆ ਸੀ ਡੇਰਾ ਮੁਖੀ ਦੇ ਉੱਤੇ, ਇੱਕਦਮ ਝਟਕਾ ਲੱਗਿਆ, ਇੰਨੀ ਜਲਦੀ ਉਹਨਾਂ ਦੇ ਲਈ ਯਕੀਨ ਕਰਨਾ ਵੀ ਔਖਾ ਕਿ ਭਾਈ ਡੇਰਾ ਮੁਖੀ ਇੰਨਾ ਮਾੜਾ ਬੰਦਾ ਹੋ ਸਕਦਾ ਹੈ। ਦੂਸਰੇ ਪਾਸੇ ਇਹ ਵੀ ਪਤਾ ਲੱਗਿਆ ਕਿ ਪਾਲਵੇ ਦੇ ਵਿੱਚ ਕੁਝ ਕੁ ਪਿੰਡਾਂ ਦੇ ਬਹੁਤ ਘੱਟ ਗਿਣਤੀ ਦੇ ਵਿੱਚ ਨੇ ਭਾਵੇਂ ਲੋਕ, ਪਰ ਉਹਨਾਂ ਨੇ ਡੇਰਾ ਪ੍ਰੇਮੀਆਂ ਤੋਂ ਥੋੜਾ ਜਿਹਾ ਕਿਨਾਰਾ ਕਰਨ ਦੀ ਕੋਸ਼ਿਸ਼ ਸ਼ੁਰੂ ਕਰਤੀ, ਸਮਾਗਮਾਂ ਦੇ ਵਿੱਚ ਉਹਨਾਂ ਨੂੰ ਬੁਲਾਉਣ ਤੋਂ ਤਾਲਾ ਵੱਟਿਆ ਜਾਣ ਲੱਗ ਪਿਆ। ਇਹ ਜਿਹੜੀਆਂ ਜੇ ਬੜੇ ਵਰਤਾਰੇ ਨੇ, ਸਰਗਰਮੀਆਂ ਥੋੜੀਆਂ ਖਤਰਨਾਕ ਨੇ। ਗਿੱਦਲਬਾਹਾ ਨੇੜਲਾ ਇੱਕ ਪਿੰਡ ਹੈ ਖੇੜੀ ਭਾਈਕਾ, ਉੱਥੇ ਹਿੰਸਾ ਦੀ ਭੇਟ ਚੜ ਗਿਆ ਸੀ ਇੱਕ ਲਵਪ੍ਰੀਤ ਸਿੰਘ, 15 ਵਰਿਆਂ ਦਾ ਮੁੰਡਾ ਹੈ, ਉਹ ਪੰਚਕੂਲੇ ਦੇ ਵਿੱਚ ਉਹਦੀ ਮੌਤ ਹੋਈ ਹੈ ਇਸ ਸਾਰੀ ਹਿੰਸਾ ਦੇ ਦੌਰਾਨ। ਹੁਣ ਉਹਦੀ ਲਾਸ਼ ਪਿੰਡ ਆਉਂਦੀ ਹੈ, ਘਰੇ ਆਉਂਦੀ ਹੈ, ਉਹਦੇ ਪਰਿਵਾਰ ਦੇ ਬਾਕੀ ਦੋ ਮੈਂਬਰ, ਉਹਦੇ ਮਾਤਾ ਤੇ ਪਿਤਾ ਅੰਮ੍ਰਿਤਧਾਰੀ ਨੇ, ਉਹ ਕਹਿੰਦੇ ਜੀ ਅਸੀਂ ਪਿੰਡ ਦੀ ਗੁਰੂ ਘਰ ਦੀ ਕਮੇਟੀ ਨੂੰ ਆਖਿਆ ਕਿ ਭਾਈ ਅਨਾਊਂਸਮੈਂਟ ਪਿੰਡ ਦੇ ਵਿੱਚ ਕਰਾ ਦਿਓ ਕਿ ਭਾਈ ਮੁੰਡੇ ਦਾ ਸੰਸਕਾਰ ਹੈ, ਜਿਹਨੇ ਆਉਣਾ ਆ ਜਾਏ। ਆਮ ਤੌਰ ਦੇ ਉੱਤੇ ਪਿੰਡ ਦੇ ਵਿੱਚ ਉੱਥੇ ਪਿਰਤ ਹੋਏਗੀ ਕਿ ਅਨਾਊਂਸਮੈਂਟ ਕਰਦੇ ਹੋਣਗੇ, ਹੋਕਾ ਦਿੰਦੇ ਹੋਣਗੇ, ਪਰ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਹੋਕਾ ਨਹੀਂ ਦਿੱਤਾ। ਉਹਦੇ ਤੋਂ ਬਾਅਦ ਫਿਰ ਉਸ ਨੌਜਵਾਨ ਲਵਪ੍ਰੀਤ ਦੇ ਪਿਤਾ ਟਾਕਾ ਸਿੰਘ ਨੇ ਗੁਰੂ ਘਰ ਦੀ ਕਮੇਟੀ ਨੂੰ ਬੇਨਤੀ ਕੀਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਨੂੰ ਸਰੂਪ ਦਿਓ, ਅਸੀਂ ਪਾਠ ਕਰਾਉਣਾ। ਕਮੇਟੀ ਨੇ ਸਰੂਪ ਨਹੀਂ ਦਿੱਤਾ। ਹੁਣ ਇਹਨਾਂ ਨੇ ਇਲਜ਼ਾਮ ਲਾਇਆ ਕਿ ਭਾਈ ਸਾਡੇ ਨਾਲ ਇਸ ਤਰੀਕੇ ਕੀਤਾ, ਮਨਾ ਕਰ ਦਿੱਤਾ। ਹਾਲਾਂਕਿ ਦੂਜੇ ਪਾਸੇ ਕਮੇਟੀ ਨੇ ਸਿੱਧੇ ਸਿੱਧੇ ਆਪਣੇ ਤੌਰ ਤੇ ਤਰਕ ਦਿੱਤੇ ਕਿ ਜਿੱਦਣ ਇਹਨਾਂ ਨੇ ਅਨਾਊਂਸਮੈਂਟ ਕਰਨ ਨੂੰ ਕਿਹਾ ਸੀ ਧਾਰਾ 144 ਲੱਗੀ ਹੋਈ ਸੀ, ਅਸੀਂ ਅਨਾਊਂਸਮੈਂਟ ਇਸ ਕਰਕੇ ਨਹੀਂ ਕੀਤੀ ਕਿ ਸਾਡੀ ਅਨਾਊਂਸਮੈਂਟ ਦੇ ਉੱਤੇ ਲੋਕ ਇੱਕ ਥਾਂ ਇਕੱਠੇ ਹੋ ਜਾਣ ਤੇ ਮੁੜ ਕੇ ਪ੍ਰਸ਼ਾਸਨ ਕਿਤੇ ਸਾਡੀ ਨਾਲ ਖਿੱਚੂ ਕਰਦਾ ਫਿਰੇ। ਦੂਸਰੇ ਪਾਸੇ ਇਹ ਵੀ ਕਿਤੇ ਨਾ ਕਿਤੇ ਕਮੇਟੀ ਦੇ ਮਨ ਦੇ ਵਿੱਚ ਹੋ ਸਕਦਾ ਕਿ ਭਾਈ ਇਹ ਮੁੰਡਾ ਜਿਹੜਾ ਡੇਰਾ ਪ੍ਰੇਮੀ ਨਾ ਹੋਵੇ ਜਿਹੜਾ ਉੱਥੇ ਮਾਰਿਆ ਗਿਆ, ਤੇ ਕੱਲ ਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇ ਦਈਏ, ਉੱਥੇ ਕੋਈ ਐਸੀ ਮਾੜੀ ਚੰਗੀ ਘਟਨਾ ਵਾਪਰ ਜਾਏ ਤਾਂ ਫਿਰ ਸਾਰਿਆਂ ਨੇ ਸਾਨੂੰ ਕਹਿਣਾ ਕਿ ਭਾਈ ਤੁਹਾਨੂੰ ਨਹੀਂ ਪਤਾ ਸੀ ਕਿ ਤੁਸੀਂ ਡੇਰਾ ਪ੍ਰੇਮੀਆਂ ਦੇ ਪਰਿਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਿੱਤਾ ਕਿ। ਪਰ ਮਾਮਲਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਜਾ ਕੇ ਇਸ ਪਰਿਵਾਰ ਨੇ ਵਾਸਤਾ ਪਾਇਆ ਕਿ ਭਾਈ ਸਾਡਾ ਡੇਰੇ ਮੁਖੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਉਹ ਵੀ ਕਹਿੰਦੇ ਕਿ ਅਸੀਂ ਦੋਵੇਂ ਜੀ ਅੰਮ੍ਰਿਤਧਾਰੀ ਹਾਂ ਤੇ ਸਾਡਾ ਪੁੱਤਰ ਜਿਹੜਾ ਲਵਪ੍ਰੀਤ ਸਿੰਘ ਉਹ ਤਾਂ ਆਪਣੀ ਭੂਆ ਦੇ ਘਰੇ ਰਾਜਸਥਾਨ ਗਿਆ ਹੋਇਆ ਸੀ ਤੇ ਰਾਜਸਥਾਨ ਉਹਨੇ 2 ਦਿਨ ਰਹਿਣਾ ਸੀ, ਸਾਨੂੰ ਨੀ ਪਤਾ ਕਿ ਉੱਥੋਂ ਕਿਵੇਂ ਪੰਚਕੂਲਾ ਪਹੁੰਚ ਗਿਆ, ਕਿਹਦੇ ਨਾਲ ਚਲਾ ਗਿਆ, ਤੇ ਸਾਨੂੰ ਤਾਂ ਉੱਥੋਂ ਦੇ ਲਾਸ਼ ਦੀ ਹੀ ਖਬਰ ਮਿਲੀ ਹੈ। ਉਹਦੇ ਤੋਂ ਬਾਅਦ SCPC ਦੇ ਕਹਿਣ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮਿਲਿਆ, ਉਹਨਾਂ ਨੇ ਆਪਣੇ ਪਾਠ ਦਾ ਜਿਹੜਾ ਉਹ ਸਿਲਸਿਲਾ ਸੀ ਸ਼ੁਰੂ ਕਰਾ ਲਿਆ। ਹੁਣ ਸੁਖਨੈਬ ਜੀ, ਇਸ ਘਟਨਾ ਤੋਂ ਇਹ ਗੱਲ ਸਾਫ਼ ਨਜ਼ਰ ਆਉਂਦੀ ਹੈ ਕਿ ਇਸ ਤਰੀਕੇ ਦੀ ਸਥਿਤੀ ਜਿਹੜੀ ਉਹ ਬਣ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰੀ ਸਟੇਟਮੈਂਟ ਦੇ ਰਹੇ ਨੇ ਕਿ ਜਿਹੜੇ ਲੋਕ ਡੇਰਾ ਪ੍ਰੇਮੀ ਬਣੇ ਸੀ ਸਿੱਖ ਭਾਈਚਾਰੇ ਨੂੰ ਛੱਡ ਕੇ, ਉਹ ਮਾਫੀ ਮੰਗ ਕੇ ਦੁਬਾਰਾ ਸਿੱਖ ਪੰਥ ਦੇ ਵਿੱਚ ਆ ਸਕਦੇ ਨੇ। ਇਹਦੇ ਨਾਲ ਨਾਲ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵੀ ਆਖ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਵੀ ਆਖ ਰਹੇ ਨੇ, ਹੋਰ ਸਿੱਖ ਜਥੇਬੰਦੀਆਂ ਵੀ ਆਖ ਰਹੀਆਂ ਕਿ ਭਾਈ ਵਾਪਸ ਆਓ। ਪਰ ਇੱਕ ਵੀ ਲੀਡਰ ਦਾ ਬਿਆਨ ਮੈਨੂੰ ਅਜੇ ਤੱਕ ਇਹ ਨਜ਼ਰ ਨਹੀਂ ਆਇਆ, ਮੇਰੇ ਸੁਣਨ ਦੇ ਵਿੱਚ ਨਹੀਂ ਆਇਆ ਕਿ ਇਹਨਾਂ ਜਥੇਦਾਰਾਂ ਨੇ, ਇਹਨਾਂ ਪ੍ਰਧਾਨਾਂ ਨੇ, ਇਹਨਾਂ ਮੁਖੀਆਂ ਨੇ ਇਸ ਗੱਲ ਦੇ ਉੱਤੇ ਭੂਰਾ ਵੀ ਜ਼ਿਕਰ ਕੀਤਾ ਹੋਵੇ ਕਿ ਭਾਈ ਅਸੀਂ ਉਹਨਾਂ ਸਥਿਤੀਆਂ ਦੀ ਵੀ ਪੜਚੋਲ ਕਰਾਂਗੇ ਜਿਹਨਾਂ ਸਥਿਤੀਆਂ ਦੇ ਕਰਕੇ, ਜਿਸ ਵਾਤਾਵਰਣ ਦੇ ਕਰਕੇ ਇਹ ਡੇਰਾ ਪ੍ਰੇਮੀ ਬਣੇ ਸਨ। ਕਿਉਂਕਿ ਕਦੇ ਇਹਨਾਂ ਦੇ ਵਿੱਚੋਂ ਬਹੁਤੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਸੀ, ਉਹ ਡੇਰਾ ਪ੍ਰੇਮੀ ਕਿਉਂ ਬਣੇ? ਅਸੀਂ ਕਿਹੜੀ ਘਾਟ, ਅਸੀਂ ਕਿਹੜੀ ਕਮੀ ਬੇਸ਼ੀ, ਅਸਾਂ ਕਿਹੜਾ ਤਾਲਮੇਲ ਦੇ ਵਿੱਚ ਜਿਹੜਾ
ਉਹ ਕਮਜ਼ੋਰਪਣ ਆਇਆ ਜਿਹਦੇ ਕਰਕੇ ਡੇਰੇ ਦੇ ਵੱਲ ਖਿੱਚ ਗਏ ਕਿਉਂਕਿ ਅੱਜ ਉਹ ਡੇਰੇ ਤੋਂ ਥੋੜਾ ਜਿਹਾ ਲਾਂਭੇ ਹੋਣ ਦੀ ਕੋਸ਼ਿਸ਼ ਕਰ ਰਹੇ ਹੋਣਗੇ ਖਲਾਅ ਦੇ ਵਿੱਚ ਨੇ ਤੇ ਜੇ ਇਸ ਖਲਾਅ ਨੂੰ ਸੁਖਨੈਬ ਜੀ ਚੰਗੀਆਂ ਹਾਂ ਪੱਖੀ ਤਾਕਤਾਂ ਨੇ ਨਾ ਭਰਿਆ ਮੈਂ ਕਿਸੇ ਇੱਕ ਧਰਮ ਵਿਸ਼ੇਸ਼ ਦੀ ਗੱਲ ਨਹੀਂ ਕਰਦਾ ਤੇ ਕੱਲ ਨੂੰ ਇੱਕ ਰਾਮ ਰਹੀਮ ਅੱਜ ਜੇਲ੍ਹ ਦੇ ਵਿੱਚ ਗਿਆ ਤੇ ਕੱਲ ਨੂੰ ਪੰਜ ਰਾਮ ਰਹੀਮ ਵਰਗੇ ਹੋਰ ਬੰਦੇ ਖੜੇ ਹੋਣੇ ਆ ਤੇ ਜੇ ਉਸ ਵੇਲੇ ਤੱਕ ਵੀ ਇਹ ਬੰਦੇ ਖਲਾਅ ਦੇ ਵਿੱਚ ਹੋਏ ਤਾਂ ਫਿਰ ਪਤਾ ਨਹੀਂ ਕਿਹੜੇ ਕਿਹੜੇ ਡੇਰੇ ਦੇ ਵਿੱਚ ਜਾ ਕੇ ਇਹਨਾਂ ਨੇ ਟੋਕਰੀਆਂ ਢੋਣੀਆਂ ਪਤਾ ਨਹੀਂ ਕਿਹੜੇ ਕਿਹੜੇ ਡੇਰੇ ਦੇ ਵਿੱਚ ਜਾ ਕੇ ਇਹਨਾਂ ਨੂੰ ਇਦਾਂ ਦੇ ਦ੍ਰਿਸ਼ ਦਾ ਫਿਰ ਸਾਹਮਣਾ ਕਰਨਾ ਪੈਣਾ ਸੋ ਕਿਤੇ ਨਾ ਕਿਤੇ ਬਹੁਤ ਖੁੱਲ੍ਹ ਦਿਲੀ ਦੇ ਨਾਲ ਪੰਜਾਬ ਦੇ ਸਮਾਜਿਕ ਵਾਤਾਵਰਣ ਨੂੰ ਲੰਬੇ ਸਮੇਂ ਤੱਕ ਬਚਾਉਣ ਦੇ ਲਈ ਨਫ਼ਰਤ ਨੂੰ ਘਟਾਉਣ ਦੇ ਲਈ ਸੋਚਣਾ ਵਿਚਾਰਨਾ ਤੇ ਐਕਟ ਕਰਨਾ ਚਾਹੀਦਾ ਜੀ ਪਰ ਸਾਹਿਬ ਇੱਕ ਛੋਟੀ ਜਿਹੀ ਲੱਸੀ ਬ੍ਰੇਕ ਲੈ ਲਈਏ ਚਾਹ ਬ੍ਰੇਕ ਦਾ ਤਾਂ ਟਾਈਮ ਨਹੀਂ ਹੁਣ ਤੇ ਫਿਰ ਕਰਦੇ ਹਾਂ ਸਰੋਤਿਆਂ ਦੇ ਨਾਲ ਗੱਲਬਾਤ ਸੋ ਲਓ ਜੀ ਕੁਛ ਹੀ ਪਲਾਂ ਤੋਂ ਬਾਅਦ ਦੋਸਤੋ ਅਸੀਂ ਫਿਰ ਹਾਜ਼ਰ ਹੋਵਾਂਗੇ ਖਬਰਾਂ ਸਾਰਾ ਤਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ ਵਟਸਐਪ ਆਪਣੇ ਨਾਲ ਹਾਜ਼ਰ ਰਹਿਣਗੇ ਛੋਟੀ ਜੀ ਬ੍ਰੇਕ ਲਓ ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਸਿੱਧੂ ਲਾਈਵ ਸ਼ੋਅ ਦੇ ਨਿਊਜ਼ ਸੈਗਮੈਂਟ ਦੇ ਵਿੱਚ ਪਰਮਵੀਰ ਸਿੰਘ ਬਾਠ ਇਸ ਵਕਤ ਸਾਡੇ ਨਾਲ ਜੁੜੇ ਹੋਏ ਨੇ ਤੇ ਗੱਲਬਾਤ ਚੱਲ ਰਹੀ ਹੈ ਖਾਸ ਖਾਸ ਖਬਰਾਂ ਦੇ ਉੱਤੇ ਬਾਠ ਸਾਹਿਬ ਪੰਜਾਬ ਦੇ ਮੰਤਰੀਆਂ ਨੂੰ ਵੀ ਕਹਿੰਦੇ ਮਿਲ ਸਕਦਾ ਕੋਈ ਵਿੱਤੀ ਗੱਫਾ ਇਹ ਤਾਂ ਵਿੱਤੀ ਘਾਟੇ ਤਾਂ ਸੁਣੇ ਆ ਗੱਫੇ ਵੀ ਹੁੰਦੇ ਆ ਕੋਈ ਸੁਖਨੈਬ ਜੀ ਏਦਾਂ ਹੁੰਦਾ ਕਿ ਘਰ ਦੇ ਵਿੱਚ ਕੋਈ ਨਾ ਕੋਈ ਜੀ ਐਸਾ ਹੁੰਦਾ ਜਿਹੜਾ ਦੁਲਾਰਾ ਹੁੰਦਾ ਪਿਆਰਾ ਹੁੰਦਾ ਭਾਵੇਂ ਕਿੰਨੇ ਵੀ ਘਾਟੇ ਕਿਉਂ ਨਾ ਪੈਣ ਪਰ ਉਹਦੀ ਖੁਰਾਕ ਪੂਰੀ ਰਹਿੰਦੀ ਆ ਉਹਨੂੰ ਕੱਪੜਾ ਲੱਤਾ ਵੀ ਚੰਗਾ ਮਿਲੂ ਉਹਨੂੰ ਆਉਣ ਜਾਣ ਦੇ ਲਈ ਕਿਰਾਇਆ ਭਾੜਾ ਵੀ ਪੂਰਾ ਮਿਲੂ ਭਾਵੇਂ ਬਾਕੀ ਸਾਰਿਆਂ ਪੱਖਾਂ ਤੋਂ ਘਰ ਜਿਹੜਾ ਹੇਠਾਂ ਨੂੰ ਜਾਵੇ ਹੁਣ ਪੰਜਾਬ ਦੇ ਵਿੱਚ ਵੀ ਹਾਲਾਤ ਤਕਰੀਬਨ ਉਦਾਂ ਦੇ ਹੀ ਨੇ ਇੱਕ ਪਾਸੇ ਤਾਂ ਪੰਜਾਬ ਦੀ ਸਰਕਾਰ ਦੇ ਕੋਲ ਲੋਕਾਂ ਨੂੰ ਦੇਣ ਦੇ ਲਈ ਫੰਡ ਹੈ ਨਹੀਂ ਦੂਜੇ ਪਾਸੇ ਭਰਤੀਆਂ ਭੁਰਤੀਆਂ ਕਰਨੀਆਂ ਤਾਂ ਕਹਿੰਦੇ ਭਾਈ ਅਜੇ ਥੋੜੀ ਦੇਰ ਰੁਕ ਲਓ ਤੀਸਰੇ ਪਾਸੇ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ ਉਹਨਾਂ ਮੰਤਰੀਆਂ ਦੀ ਨਾਰਾਜ਼ਗੀ ਨੂੰ ਥੋੜਾ ਜਿਹਾ ਦੂਰ ਕਰਨ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਹਫ਼ਤੇ ਖੰਡ ਦੇ ਵਿੱਚ ਵਿੱਚ ਉਹਨਾਂ ਦੀਆਂ ਤਨਖਾਹਾਂ ਤੇ ਭੱਤਿਆਂ ਦੇ ਵਿੱਚ ਵਾਧਾ ਕਰਨ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ ਹੁਣ 4 ਸਤੰਬਰ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ ਹੈ ਉਹਦੇ ਵਿੱਚ ਹੋਰ ਬਹੁਤ ਸਾਰੇ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ ਪਰ ਨਾਲ ਦੀ ਨਾਲ ਕੈਬਨਿਟ ਮੰਤਰੀਆਂ ਨੂੰ ਆਰਥਿਕ ਤੌਰ ਦੇ ਉੱਤੇ ਗੱਫਾ ਦੇਣ ਦੀ ਵੀ ਕੈਪਟਨ ਸਾਹਿਬ ਨੇ ਤਿਆਰੀ ਕਰ ਲਈ ਹੁਣ ਇਹ ਗੱਲ ਹੋਈ ਕਿਉਂ ਇਧਰਲੇ ਪਾਸੇ ਨੂੰ ਤੁਰੀ ਕਿਉਂ ਇੱਕ ਤਾਂ ਪੰਜਾਬ ਤੋਂ ਇਲਾਵਾ ਭਾਰਤ ਦੇ ਕੁਝ ਇੱਕ ਹੋਰਨਾਂ ਸੂਬਿਆਂ ਦੇ ਵਿੱਚ ਵਿਧਾਇਕਾਂ ਦੀਆਂ ਸਪੀਕਰ ਤੇ ਉਪ ਸਪੀਕਰ ਦੀਆਂ ਮੁੱਖ ਮੰਤਰੀ ਤੇ ਮੰਤਰੀਆਂ ਦੀਆਂ ਤਨਖਾਹਾਂ ਤੇ ਭੱਤਿਆਂ ਦੇ ਵਿੱਚ ਬਹੁਤ ਵਾਧਾ ਕੀਤਾ ਗਿਆ ਪੰਜਾਬ ਵਾਲਿਆਂ ਨੂੰ ਵੀ ਲੱਗਾ ਕਿ ਭਾਈ ਕਿਉਂ ਨਾ 4 ਪੈਸੇ ਹੋਰ ਆਉਂਦੇ ਆ ਤੇ ਆਪਾਂ ਵੀ ਦਬਾਅ ਪਾਈਏ 4 ਪੈਸੇ ਇੱਧਰ ਨੂੰ ਆ ਜਾਣ ਤਾਂ ਚੰਗਾ ਹੀ ਆ ਕੋਈ ਮਾੜਾ ਥੋੜੀ ਸੋ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਦਬਾਅ ਬਣਾਉਣਾ ਸ਼ੁਰੂ ਕਰਤਾ ਤੇ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਉਹ ਕੈਪਟਨ ਸਾਹਿਬ ਦੇ ਸਲਾਹਕਾਰਾਂ ਤੇ OSBs ਦੀ ਜਿਹੜੀ ਤਨਖਾਹ ਦੇ ਵਿੱਚ ਵਾਧੇ ਨੇ ਪੂਰੀ ਕਰਤੀ ਬਲਦੀ ਤੇ ਤੇਲ ਪੈ ਗਿਆ ਹੁਣ ਕਈ ਕੈਬਨਿਟ ਮੰਤਰੀਆਂ ਨੇ ਇਸ ਗੱਲ ਦੇ ਉੱਤੇ ਸਿੱਧਾ ਇਤਰਾਜ਼ ਪ੍ਰਗਟ ਕੀਤਾ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਦੇ ਸਲਾਹਕਾਰ ਹੁਣ ਸਾਡੇ ਨਾਲੋਂ ਵੱਡੇ ਥੋੜੀ ਆ ਤੁਸੀਂ ਉਹਨਾਂ ਦੀਆਂ ਤਨਖਾਹਾਂ ਸਾਡੇ ਨਾਲੋਂ ਵੀ ਵੱਧ ਕਰਤੀਆਂ ਹੁਣ ਪੰਜਾਬ ਦੇ ਕੈਬਨਿਟ ਮੰਤਰੀ ਨੂੰ ਤਨਖਾਹ ਤੇ ਭੱਤੇ ਮਿਲਾ ਕੇ 1,10,000 ਰੁਪਈਆ ਮਿਲਦਾ ਪਰ ਜਿਹੜੇ ਭਰਤਿੰਦਰ ਸਿੰਘ ਚਾਹਲ ਨੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਸਲਾਹਕਾਰ ਉਹਨਾਂ ਨੂੰ ਰੁਪਈਆ 1.5 ਲੱਖ ਮਿਲਦਾ ਤਿੰਨ ਸਲਾਹਕਾਰ ਕਪਤਾਨ ਸਾਹਿਬ ਦੇ ਹੋਰ ਨੇ ਸੰਦੀਪ ਸੰਧੂ ਅਮਰਦੀਪ ਨੱਤ ਤੇ ਕਰਨਪਾਲ ਸੇਖੋ 1,20,000 ਰੁਪਈਆ ਇਹਨਾਂ ਨੂੰ ਤਨਖਾਹ ਮਿਲਦੀ ਹੈ ਇਸ ਕਰਕੇ ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ ਕਿਤੇ ਰੋਸਾ ਅਸੀਂ ਅੰਦਰ ਖਾਪੇ ਕਿ ਭਾਈ ਉਹਨਾਂ ਸਲਾਹਕਾਰਾਂ ਦੀ ਤਨਖਾਹ ਵਧਾ ਕੇ ਸਾਡੇ ਨਾਲ ਵੱਧ ਕਰ ਦਿੱਤੀ ਇਸ ਕਰਕੇ ਕਪਤਾਨ ਸਾਹਿਬ ਨੂੰ ਫਰਜ਼ ਤੁਹਾਡਾ ਬਣਦਾ ਤੇ ਅਧਿਕਾਰ ਹੱਕ ਸਾਡਾ ਬਣਦਾ ਕਿ ਤਨਖਾਹਾਂ ਦੇ ਵਿੱਚ ਵਾਧਾ ਕਰੋ ਹੁਣ ਉਮੀਦ ਹੈ ਕਿ 19 ਮਾਰਚ 2015 ਤੋਂ 2.25 ਸਾਲ ਬਾਅਦ ਪੰਜਾਬ ਦੇ ਮੰਤਰੀਆਂ ਦੀਆਂ ਤਨਖਾਹਾਂ ਦੇ ਵਿੱਚ ਜਿਹੜਾ ਉਹ 4 ਸਤੰਬਰ ਦੀ ਸੰਭਾਵੀ ਕੈਬਨਿਟ ਮੀਟਿੰਗ ਦੇ ਵਿੱਚ ਵਾਧਾ ਹੋਣ ਜਾ ਰਿਹਾ ਕਰ ਦਿਓ ਭਾਈ ਵਾਧਾ ਤੁਹਾਡੇ ਕੋਲ ਅਧਿਕਾਰ ਹੈਗਾ ਤੁਸੀਂ ਕਰ ਸਕਦੇ ਹੋ ਪਰ ਸਵਾਲ ਇਹ ਪੈਦਾ ਹੁੰਦਾ ਸੁਖਨੈਬ ਜੀ ਕਿ ਜਦੋਂ ਤਾਂ ਬ੍ਰਹਮ ਮਹਿੰਦਰਾ ਸਿਹਤ ਮੰਤਰੀ ਪੰਜਾਬ ਸਰਕਾਰ ਨੂੰ ਸਵਾਲ ਪੁੱਛਿਆ ਜਾਂਦਾ ਕਿ ਹਸਪੀਟਲ ਦੀਆਂ ਬਿਲਡਿੰਗ ਚੰਗੀਆਂ ਕੁਝ ਥਾਵਾਂ ਤੇ ਮਸ਼ੀਨਾਂ ਵੀ ਹੈਗੀਆਂ ਡਾਕਟਰ ਕਦੋਂ ਆਉਣਗੇ ਭਰਤੀ ਕਦੋਂ ਕਰਨੀ ਹੈ ਉਹ ਕਹਿੰਦੇ ਥੋੜੀ ਦੇਰ ਰੁਕ ਜਾਓ ਪਿਛਲੀ ਸਰਕਾਰ ਤਾਂ ਖਜ਼ਾਨੇ ਨੂੰ ਐਨ ਚੱਟ ਕੇ ਗਈ ਹੈ ਸਾਨੂੰ 4 ਪੈਸੇ ਉਹਦੇ ਵਿੱਚ ਕਰ ਲੈਣ ਦਿਓ ਤਨਖਾਹਾਂ ਵੀ ਦੇਣੀਆਂ ਕਰਾਂਗੇ ਭਰਤੀ ਬੀਬੀ ਸਿੱਖਿਆ ਮੰਤਰੀ ਅਰੁਣਾ ਚੌਧਰੀ ਉਹਨਾਂ ਨੂੰ ਪੁੱਛਿਆ ਜਾਂਦਾ ਪੱਤਰਕਾਰਾਂ ਵੱਲੋਂ ਤੇ ਉਹ ਵੀ ਇਹੀ ਜਵਾਬ ਦਿੰਦੇ ਆ ਕਿ ਅਜੇ ਪੰਜਾਬ ਦਾ ਖਜ਼ਾਨਾ ਖਾਲੀ ਹੈ ਅਸੀਂ ਕਰਾਂਗੇ ਭਰਤੀ ਲੈਕਚਰਾਰ ਜਿਹੜੇ 65% ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਅਸਾਮੀਆਂ ਖਾਲੀ ਪਈਆਂ ਸਾਨੂੰ ਥੋੜ੍ਹਾ ਜਿਹਾ ਵਕਤ ਦਿਓ ਅਜੇ ਸਾਨੂੰ ਜਿਹੜਾ ਉਹ ਫਾਈਨਾਂਸ ਇਕੱਠਾ ਕਰਨ ਦੀ ਲੋੜ ਹੈ ਇਹਦੇ ਨਾਲ ਨਾਲ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਜ਼ਾਰਾਂ ਪਿੰਡਾਂ ਦੇ ਵਿੱਚ ਜਿਹੜੇ
ਸਰਪੰਚ ਨੇ ਉਹਨਾਂ ਨੂੰ 1200 ਰੁਪਈਆ ਮਾਣ ਭੱਤਾ ਦੇਣਾ ਸੀ, ਕਈ ਸਾਲ ਹੋ ਗਿਆ ਦਿੱਤਾ ਹੀ ਨਹੀਂ। ਹੁਣ ਕਈ ਜਿਹੜੇ ਸਰਪੰਚ ਨੇ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰਾਂ ਦੇ ਵੀ ਨੇ, ਦਿਹਾੜੀ ਟੱਪਾ ਕਰਦੇ ਆ, ਦਿਹਾੜੀ ਇੱਕ ਪਾਸੇ ਟੁੱਟਦੀ ਹੈ, ਬਲਾਕ ਦੇ ਵਿੱਚ ਜਾਣਾ ਹੋਵੇ, ਜ਼ਿਲ੍ਹੇ ਦੇ ਵਿੱਚ ਜਾਣਾ ਹੋਵੇ, ਦੂਜੇ ਪਾਸੇ ਕਿਰਾਇਆ ਭਾੜਾ ਪੱਲੇ ਉਣਾਉਣਾ ਪੈਂਦਾ। ਉਹਨਾਂ ਬੰਦਿਆਂ ਨੂੰ ਜੇ 1200 ਰੁਪਈਆ ਮਹੀਨੇ ਦਾ ਸਮੇਂ ਸਿਰ ਮਿਲਿਆ ਹੋਵੇ ਤਾਂ ਸ਼ਾਇਦ ਇਸ ਝਾਲ ਨੂੰ ਉਹ ਝੱਲ ਸਕਣ, ਪਰ ਕਈ ਸਾਲ ਹੋ ਗਿਆ ਸਰਕਾਰ ਨੇ ਪੈਸੇ ਦਿੱਤੇ ਨੇ। ਹੁਣ ਸਰਪੰਚਾਂ ਨੂੰ ਸਭ ਤੋਂ ਪਹਿਲਾਂ ਲੋੜ ਹੈ ਕਿ ਪੰਜਾਬ ਦੇ ਮੰਤਰੀਆਂ ਨੂੰ ਤਨਖਾਹ ਦੇ ਵਿੱਚ ਵਾਧੇ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ ਸੁਖਨੈਬ ਜੀ ਐਸਾ ਨਹੀਂ ਜਿਹਦਾ ਆਪਣਾ ਅੱਛਾ ਖਾਸਾ ਕਾਰੋਬਾਰ ਨਾ ਹੋਵੇ, ਜਿਹਨੇ ਵਿਦੇਸ਼ ਦੇ ਚੱਕਰ ਨਾ ਮਾਰੇ ਹੋਣ, ਜਿਹਦੇ ਕੋਲ ਵਧੀਆ ਗੱਡੀ ਤੇ ਵਧੀਆ ਘਰ ਨਾ ਹੋਵੇ। ਇਹਦੇ ਬਾਵਜੂਦ ਵੀ ਜੇ ਆਪਾਂ ਤਰਜੀਹੀ ਤੌਰ ਦੇ ਉੱਤੇ ਕਪਤਾਨ ਸਾਹਿਬ ਦੀ ਸਰਕਾਰ ਸਰਪੰਚਾਂ ਨੂੰ ਮਾਣ ਭੱਤਾ ਦੇਣ ਤੋਂ ਪਹਿਲਾਂ ਮੰਤਰੀਆਂ ਦੀ ਤਨਖਾਹ ਵਧਾਉਂਦੀ ਆ, ਭੱਤੇ ਵਧਾਉਂਦੀ ਆ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਜ਼ਰੂਰ ਖੜੇ ਹੋਣਗੇ। ਜਦੋਂ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਸੀ ਤੇ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ 'ਚ ਸਿਰ ਤੇ ਸੀ, ਉਹਨਾਂ ਪ੍ਰਚਾਰ ਦੇ ਦੌਰਾਨ ਕੈਪਟਨ ਸਾਹਿਬ ਨੇ ਕਿਹਾ ਸੀ ਕਿ ਜਿੰਨੀ ਦੇਰ ਮੈਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਪਾਵਾਂਗਾ, ਕੰਮ ਦਾ ਪ੍ਰਬੰਧ ਨਹੀਂ ਕਰ ਪਾਵਾਂਗਾ, ਉਨੀ ਦੇਰ 2500 ਰੁਪਈਆ ਪ੍ਰਤੀ ਬੇਰੁਜ਼ਗਾਰ ਪ੍ਰਤੀ ਮਹੀਨਾ ਪਹਿਲੀ ਤਰੀਕ ਨੂੰ ਇਹਨਾਂ ਦੇ ਬੈਂਕ ਖਾਤੇ 'ਚ ਕੜਕ ਕਰਕੇ ਡਿੱਗਿਆ ਕਰੀ। ਪਰ ਅੱਜ ਤੱਕ 2500 ਰੁਪਈਆ ਮਹੀਨਾ ਤਾਂ ਦੂਰ ਦੀ ਗੱਲ ਹੈ, 94 ਤੱਕ ਵੀ ਉਹਨਾਂ ਦੇ ਬੈਂਕ ਖਾਤੇ 'ਚ ਨਹੀਂ ਡਿੱਗੀ। ਹੁਣ ਉਹਨਾਂ ਬੇਰੁਜ਼ਗਾਰਾਂ ਨੂੰ ਪਹਿਲਾਂ ਸਹਾਇਤਾ ਦੀ ਲੋੜ ਹੈ, ਸਰਕਾਰ ਵੱਲੋਂ ਭੱਤੇ ਦੀ ਲੋੜ ਹੈ, ਜਾਂ ਸਾਡੇ ਮੰਤਰੀਆਂ ਨੂੰ ਜਿਹੜੀ ਤਨਖਾਹਾਂ ਤੇ ਭੱਤਿਆਂ ਦੇ ਵਿੱਚ ਵਾਧੇ ਦੀ ਲੋੜ ਹੈ। ਸੋ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵੱਲ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਭਾਈ ਤੁਹਾਡੀ ਬੱਲੇ ਬੱਲੇ ਤਾਂ ਹੀ ਹੈ ਜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੋਈ ਸੁੱਖ ਸਹੂਲਤ ਦਿੰਦੇ ਹੋ, ਉਹਨਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਰਦੇ ਹੋ, ਤੇ ਜੇ ਫਿਰ ਆਪਣੇ ਮੰਤਰੀਆਂ ਦੇ ਢਿੱਡ ਦੇ ਵਿੱਚ ਕੁਝ ਇੱਕ ਹੋਰ ਚੀਜ਼ਾਂ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਪੰਜਾਬ ਦੇ ਲੋਕਾਂ ਦੀ ਪ੍ਰਤੀਕਿਰਿਆ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਸੰਭਾਵੀ ਫੈਸਲੇ ਦੇ ਪ੍ਰਤੀ ਨਾ ਪੱਖੀ ਵੀ ਆ ਸਕਦੀ ਹੈ। ਜੀ ਤੇ ਗੱਡੀਆਂ ਉਹ ਕਿੱਥੇ ਗਈਆਂ ਬਾਠ ਸਾਹਿਬ, ਜਿਹੜੀਆਂ ਡੇਰਾ ਮੁਖੀ ਦੇ ਕਾਫਲੇ ਦੇ ਵਿੱਚ ਸੀ, ਕਹਿੰਦੇ 800 ਕਾਰ ਸੀ, ਕੋਈ ਕਹਿੰਦਾ ਸੀ 205 ਆ ਜਾਂ ਘੱਟ ਜਾਂ ਵੱਧ। ਸੁਖਨੈਬ ਜੀ ਉਹ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੀ ਹੋ ਕੇ ਰਹਿ ਗਿਆ, ਕਿਉਂਕਿ ਧਾਰਾ 144 ਲੱਗੀ ਹੋਵੇ, ਏਡਾ ਵੱਡਾ ਅਮਲਾ ਫੈਲਾ ਡੇਰਾ ਸਿਰਸਾ ਦੇ ਆਸ ਪਾਸ ਖੜਾ ਹੋਵੇ, 25 ਅਗਸਤ ਸਵੇਰੇ ਭਾਰਤੀ ਸਮੇਂ ਦੇ ਅਨੁਸਾਰ 9:15 ਦੀ ਘਟਨਾ ਹੋਵੇ, ਡੇਰਾ ਮੁਖੀ ਨੇ ਪੰਚਕੂਲਾ ਦੀ CBI ਅਦਾਲਤ ਦੇ ਵਿੱਚ ਜਾਣਾ ਫੈਸਲਾ ਹੋਣਾ ਕਿ ਭਾਈ ਡੇਰਾ ਮੁਖੀ ਉਸ ਬਲਾਤਕਾਰ ਦੇ ਮਾਮਲੇ ਦੇ ਵਿੱਚ ਦੋਸ਼ੀ ਹੈਗਾ ਜਾਂ ਨਹੀਂ। ਇੱਕ ਤੋਂ ਬਾਅਦ ਇੱਕ ਗੱਡੀਆਂ ਨਿਕਲਦੀਆਂ, ਬਹੁਤ ਸਾਰੇ ਮੀਡੀਆ ਅਦਾਰਿਆਂ ਨੇ ਉਹਨਾਂ ਗੱਡੀਆਂ ਦਾ ਡੇਰੇ ਦੇ ਵਿੱਚੋਂ ਨਿਕਲਣਾ ਲਾਈਵ ਵਿਖਾਇਆ ਸੀ। ਡੇਰੇ ਦੇ ਵਿੱਚੋਂ ਗੱਡੀਆਂ ਨਿਕਲਦੀਆਂ, 250 ਕਿਲੋਮੀਟਰ ਦਾ ਸਫ਼ਰ ਕਰਦੀਆਂ, ਪੰਚਕੂਲਾ ਦੇ ਨੇੜੇ ਪਹੁੰਚਦੀਆਂ, ਰਸਤੇ ਦੇ ਵਿੱਚ ਕਿਤੇ ਵੀ ਸੁਖਨੈਬ ਜੀ ਉਹਨਾਂ ਗੱਡੀਆਂ ਦੀ ਚੈਕਿੰਗ ਨਹੀਂ ਸੀ ਹੋਈ। 3 ਗੱਡੀਆਂ ਰਸਤੇ ਦੇ ਵਿੱਚ ਆਪਸ ਦੇ ਵਿੱਚ ਭਿੜਦੀਆਂ, ਉਹ ਗੱਡੀਆਂ ਉੱਥੇ ਰਹਿ ਜਾਂਦੀਆਂ, ਬਾਕੀ ਗੱਡੀਆਂ ਦਾ ਕਾਫਲਾ ਅੱਗੇ ਜਾਂਦਾ। ਉਹ ਗੱਡੀਆਂ 400 ਹੋਣ ਜਾਂ 800 ਹੋਣ, ਪਰ ਇੰਨਾ ਜ਼ਰੂਰ ਸੀ 400 ਤੋਂ ਘੱਟ ਬਿਲਕੁਲ ਨਹੀਂ ਸੀ। ਉਹਨਾਂ ਦੇ ਵਿੱਚੋਂ ਬਹੁਤੀਆਂ ਗੱਡੀਆਂ ਲਗਜ਼ਰੀ ਸੀ, ਬਹੁਤ ਮਹਿੰਗੀਆਂ ਸੀ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਕਾਲੇ ਸ਼ੀਸ਼ਿਆਂ ਵਾਲੀਆਂ ਸੀ, ਜਿਨ੍ਹਾਂ ਦੇ ਵਿੱਚੋਂ ਪਤਾ ਨਹੀਂ ਸੀ ਲੱਗਦਾ ਕਿ ਭਾਈ ਅੰਦਰ ਕੌਣ ਬੈਠਾ ਤੇ ਕੌਣ ਨਹੀਂ ਬੈਠਾ। ਰਸਤੇ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਤੇ ਇੱਕਦਮ ਤਰਪਾਲ ਪਾ ਕੇ ਇਹ ਨਹੀਂ ਪਤਾ ਲੱਗਣ ਦਿੱਤਾ ਗਿਆ ਕਿ ਡੇਰਾ ਮੁਖੀ ਕਿਹੜੀ ਗੱਡੀ ਦੇ ਵਿੱਚ ਬੈਠਾ ਤੇ ਕਿਹੜੀ ਗੱਡੀ ਦੇ ਵਿੱਚ ਨਹੀਂ ਬੈਠਾ। ਪਰ ਉਹਦੇ ਤੋਂ ਬਾਅਦ ਹੈਰਾਨੀ ਦੀ ਗੱਲ ਹੈ ਕਿ ਉਹ 400 ਗੱਡੀਆਂ ਜਿਹੜੀਆਂ ਡੇਰੇ ਦੇ ਵਿੱਚੋਂ ਨਿਕਲੀਆਂ ਸੀ, ਡੇਰਾ ਮੁਖੀ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ, ਜੇਲ੍ਹ ਲਿਜਾਏ ਜਾਣ ਤੋਂ ਬਾਅਦ, ਉਹਨਾਂ ਗੱਡੀਆਂ ਦੇ ਵਿੱਚੋਂ ਇੱਕ ਵੀ ਗੱਡੀ ਸੁਖਨੈਬ ਜੀ ਡੇਰਾ ਸਿਰਸਾ ਦੇ ਵਿੱਚ ਵਾਪਸ ਨਹੀਂ ਪਰਤੀ। ਨਾ ਉਹ ਗੱਡੀਆਂ ਦੇ ਬਾਰੇ ਇਹ ਅਜੇ ਤੱਕ ਪ੍ਰਸ਼ਾਸਨ ਨੂੰ ਪਤਾ ਹੈ ਕਿ ਉਹ 400 ਗੱਡੀਆਂ ਹਨ ਕਿੱਥੇ, ਨਾ ਇਹ ਗੱਲ ਪਤਾ ਕਿ ਉਹ ਗੱਡੀਆਂ ਕਿਹਦੀਆਂ ਸੀ, ਉਹਨਾਂ ਨੂੰ ਕੌਣ ਚਲਾਉਂਦਾ ਸੀ, ਤੇ ਇਸ ਵੇਲੇ ਉਹ ਗੱਡੀਆਂ ਕਿਹੜੇ ਬੰਦੇ ਕਿੱਥੇ ਲੈ ਗਏ। ਹੁਣ ਬਹੁਤ ਸਾਰੇ ਦੋਸ਼ ਜਿਹੜੇ ਨੇ ਡੇਰਾ ਸਿਰਸਾ ਦੇ ਉੱਪਰ ਲੱਗ ਰਹੇ ਨੇ, ਡੇਰਾ ਸਿਰਸਾ ਦੇ ਮੁਖੀ ਦੇ ਉੱਪਰ ਲੱਗ ਰਹੇ ਨੇ, ਤੇ ਇਸ ਗੱਲ ਦੇ ਉੱਤੇ ਵੀ ਚਰਚਾ ਛਿੜ ਗਈ ਹੈ ਕਿ ਸ਼ਾਇਦ ਡੇਰੇ ਦੇ ਅੰਦਰ ਜਿਹੜੀਆਂ ਬਹੁਤ ਸਾਰੀਆਂ ਇਤਰਾਜ਼ਯੋਗ ਚੀਜ਼ਾਂ ਹੋਣਗੀਆਂ, ਬਹੁਤ ਸਾਰਾ ਪੈਸਾ ਧੇਲਾ ਹੋਏਗਾ, ਕੁਝ ਹਥਿਆਰ ਹੋਣਗੇ, ਉਸ ਕਾਫਲੇ ਦੇ ਨਾਂ ਦੇ ਉੱਤੇ ਜਿਹੜੀਆਂ ਗੱਡੀਆਂ ਡੇਰੇ ਦੇ ਵਿੱਚੋਂ ਬਾਹਰ ਨਿਕਲੀਆਂ ਉਹਨਾਂ ਦੇ ਰਾਹੀਂ ਉਹ ਬਾਹਰ ਕਰ ਦਿੱਤੀਆਂ ਗਈਆਂ ਡੇਰੇ ਤੋਂ ਕਿ ਭਾਈ ਜੇ ਡੇਰਾ ਮੁਖੀ ਨੂੰ ਸਜ਼ਾ ਹੋ ਗਈ, ਪਤਾ ਸਾਰਿਆਂ ਨੂੰ ਸੀ ਕਿ ਭਾਈ ਤਲਾਸ਼ੀ ਜ਼ਰੂਰ ਹੋਣੀ ਹੈ, ਉਸ ਤਲਾਸ਼ੀ ਦੇ ਵਿੱਚ ਜੇ ਬਹੁਤ ਸਾਰੀਆਂ ਚੀਜ਼ਾਂ ਫਿਰ ਪ੍ਰਸ਼ਾਸਨ ਦੇ ਹੱਥ ਆ ਜਾਂਦੀਆਂ, ਫਿਰ ਤਾਂ ਗੱਲ ਕਿਤੇ ਹੋਰ ਦੀ ਹੋਰ ਚਲੇ ਜਾਣੀ ਸੀ। ਤੇ ਹੁਣ ਸੁਖਨੈਬ ਜੀ ਇਸ ਵੇਲੇ ਹਾਲਾਤ ਇਹ ਬਣੇ ਹੋਏ ਨੇ ਕਿ ਬਹੁਤ ਸਾਰੇ ਲੋਕਾਂ ਨੇ ਮੰਗ ਕਰਨੀ ਸ਼ੁਰੂ ਕਰ ਦਿੱਤੀ ਕਿ ਉਹਨਾਂ ਗੱਡੀਆਂ ਦਾ ਪਤਾ ਕੀਤਾ ਜਾਵੇ, ਜੇ ਸਰਕਾਰ ਦੇ ਕੋਲ ਜੇ ਪ੍ਰਸ਼ਾਸਨ ਦੇ ਕੋਲ ਉਹਨਾਂ ਗੱਡੀਆਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਤਾਂ ਬਹੁਤ ਸਾਰੇ ਮੀਡੀਆ ਚੈਨਲ ਨੇ ਜਿਹਦੇ ਤੋਂ ਮਰਜ਼ੀ ਰਿਕਾਰਡਿੰਗ ਲਈ ਜਾ ਸਕਦੀ ਹੈ। ਤੇ ਭਾਈ ਤੁਸੀਂ ਦੱਸੋ ਇੱਕ ਇੱਕ ਗੱਡੀ ਦੀ ਰਿਕਾਰਡਿੰਗ ਮੀਡੀਆ ਚੈਨਲਾਂ ਨੇ ਕੀਤੀ ਹੋਈ ਹੈ ਕਿ ਭਾਈ ਆ ਵੇਖੋ ਪਹਿਲੀ ਗੱਡੀ ਆ, ਦੂਜੀ ਗੱਡੀ ਆ, ਤੀਸਰੀ ਗੱਡੀ, ਬਹੁਤ ਸਾਰੀਆਂ ਗੱਡੀਆਂ ਦੇ ਨੰਬਰ ਜੇ ਅਸਲੀ ਨੇ ਤਾਂ ਉਹ ਵੀ ਮੀਡੀਆ ਦੇ ਰਾਹੀਂ ਪਤਾ ਲੱਗ ਸਕਦੇ ਆ। ਸੋ ਕਿਤੇ ਨਾ ਕਿਤੇ ਇਸ ਰਾਜ ਦੇ ਉੱਤੋਂ ਪਰਦਾ
ਸੁਖਨੈਬ ਜੀ ਉੱਠਣਾ ਜ਼ਰੂਰ ਚਾਹੀਦਾ ਹੈ ਕਿ ਉਹ 400 ਗੱਡੀਆਂ ਕਿਹਦੀਆਂ ਸੀ, ਵਾਪਸ ਕਿਉਂ ਨਹੀਂ ਆਈਆਂ, ਕਿੱਥੇ ਗਈਆਂ, ਤੇ ਉਹਨਾਂ ਗੱਡੀਆਂ ਦੇ ਰਾਹੀਂ ਡੇਰੇ ਦੇ ਵਿੱਚੋਂ ਜੇ ਕੋਈ ਇਤਰਾਜ਼ਯੋਗ ਵਸਤੂ ਬਾਹਰ ਕੱਢੀ ਗਈ ਹੈ ਤੇ ਇਸ ਵੇਲੇ ਉਹ ਵਸਤੂ ਕਿੱਥੇ ਹੈ ਤੇ ਉਸ ਵਸਤੂ ਦੇ ਕਰਕੇ ਡੇਰੇ ਦੇ ਉੱਤੇ ਜਿਹੜਾ ਉਹ ਭਵਿੱਖੀ ਸੰਕਟ ਕਿਹੜਾ ਆ ਸਕਦਾ ਜੀ। ਬਿਲਕੁਲ ਇਹਨਾਂ ਗੱਲਾਂ ਦੀ ਪੜਚੋਲ ਹੋਣੀ ਚਾਹੀਦੀ ਹੈ, ਪੜਚੋਲ ਤਾਂ ਹੋਰ ਵੀ ਕਈ ਚੀਜ਼ਾਂ ਦੀ ਹੋਣੀ ਚਾਹੀਦੀ ਹੈ ਵਟਸਐਪ ਜਿਹੜੀ ਨਹੀਂ ਹੋ ਰਹੀ। ਤੇ ਰੁਜ਼ਗਾਰ ਮੇਲੇ ਦੇ ਵਿੱਚ ਕਹਿੰਦੇ ਜੀ ਜੀ ਵਟਸਐਪ ਕਰੋ ਪਲੀਜ਼। ਸੁਖਨੈਬ ਜੀ ਮੈਂ ਪੂਰਕ ਗੱਲ ਜਿਹੜੀ ਉਹ ਜ਼ਰੂਰ ਕਰਨੀ ਚਾਹੁੰਦਾ ਸੀ ਕਿ ਪੜਚੋਲ ਹੋਣੀ ਹੈ, ਦੇਖੋ ਹਾਈਕੋਰਟ ਕਹਿ ਰਹੀ ਹੈ ਤਾਂ ਥੋੜੀ ਬਹੁਤ ਪੜਚੋਲ ਹੋ ਰਹੀ ਹੈ। ਜੇ ਕਿਤੇ ਕੱਲ ਨੂੰ ਹਰਿਆਣਾ ਸਰਕਾਰ ਦੇ ਉੱਤੇ ਸਾਰੀ ਗੱਲ ਛੱਡ ਦਿੱਤੀ ਫਿਰ ਤਾਂ ਪੜਚੋਲ ਹੋ ਗਈ, ਫਿਰ ਤਾਂ ਉਹ ਗੱਡੀਆਂ ਵਾਪਸ ਆ ਗਈਆਂ, ਫਿਰ ਤਾਂ ਸਾਰਾ ਕੁਝ ਹੋ ਗਿਆ। ਬੜੀ ਹੈਰਾਨੀ ਦੀ ਗੱਲ ਹੈ, ਅੱਜ ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਤੱਤਾ ਤੱਤਾ ਬਿਆਨ, ਅਮਿਤ ਸ਼ਾਹ ਬੀਜੇਪੀ ਦੇ ਕੌਮੀ ਪ੍ਰਧਾਨ ਨੇ ਦਿੱਲੀ ਸੱਦਿਆ ਮਨੋਹਰ ਲਾਲ ਖੱਟਰ ਨੂੰ ਤੇ ਖੱਟਰ ਨੇ ਜਦੋਂ ਬਾਹਰ ਨਿਕਲ ਕੇ ਪੱਤਰਕਾਰਾਂ ਨਾਲ ਗੱਲ ਕੀਤੀ ਖੱਟਰ ਸਾਹਿਬ ਕਹਿੰਦੇ ਜੀ ਦੇਖੋ ਮੈਨੂੰ ਉਹਨਾਂ ਨੇ ਸੱਦਿਆ ਸੀ ਘਟਨਾ ਦੇ ਬਾਰੇ ਰਿਪੋਰਟ ਮੰਗੀ ਤੇ ਮੈਂ ਰਿਪੋਰਟ ਦਿਆ ਆ। ਫਿਰ ਉਹਨਾਂ ਨੂੰ ਪੁੱਛਿਆ ਪੱਤਰਕਾਰਾਂ ਨੇ ਕਿ ਬਹੁਤ ਸਾਰੇ ਸਿਆਸੀ ਲੀਡਰ ਤੁਹਾਡਾ ਅਸਤੀਫਾ ਮੰਗਦੇ ਆ, ਉਹ ਕਹਿੰਦੇ ਜੀ ਦੇਖੋ ਜੋ ਕੁਝ ਅਦਾਲਤ ਨੇ ਕਿਹਾ ਅਸੀਂ ਅਦਾਲਤ ਦੇ ਹੁਕਮਾਂ ਦੀ ਕੀਤੀ ਪਾਲਣਾ, ਅਸੀਂ ਸਾਰਾ ਕੰਮ ਸਹੀ ਕੀਤਾ, ਹੁਣ ਹਰਿਆਣੇ ਚ ਸ਼ਾਂਤੀ ਹੈ, ਜਿਹਨੇ ਅਸਤੀਫਾ ਮੰਗਣਾ ਮੰਗੀ ਜਾਵੇ। ਇੱਕ ਤਾਂ ਮਸਲਾ ਇਹ ਹੁੰਦਾ ਨਾ ਕਿ ਬੰਦਾ ਕਹਿੰਦਾ ਕਿ ਮੈਂ ਅਸਤੀਫਾ ਨਹੀਂ ਦੇਣਾ, ਜੇ ਮੇਰੇ ਖਿਲਾਫ ਕੋਈ ਦੋਸ਼ ਲੱਗੂਗਾ ਸਾਬਿਤ ਹੋਊ ਮੈਂ ਅਸਤੀਫਾ ਦਊ, ਤੇ ਜਦੋਂ ਕੋਈ ਬੰਦਾ ਇਹ ਆਖੀ ਜਾਵੇ ਕਿ ਜਿਹਨੇ ਅਸਤੀਫਾ ਮੰਗਣਾ ਮੰਗੀ ਜਾਵੇ ਮੈਨੂੰ ਕੋਈ ਪਰਵਾਹ ਨਹੀਂ। ਤੇ ਨਾਲ ਦੀ ਨਾਲ ਖੱਟਰ ਸਾਹਿਬ ਦੇ ਅੱਜ ਦੇ ਇਸ ਉੱਤਰ ਦੇ ਵਿੱਚ ਉਹਨਾਂ ਇਹ ਕਿਹਾ ਕਿ ਹੁਣ ਹਰਿਆਣੇ ਚ ਸ਼ਾਂਤੀ ਹੈ, ਦੂਸਰੀ ਗੱਲ ਕਿ ਹਾਈਕੋਰਟ ਦੇ ਹੁਕਮਾਂ ਦੀ ਅਸੀਂ ਪਾਲਣਾ ਕੀਤੀ। ਇਹ ਦੋਵੇਂ ਸਵਾਲ ਨੇ ਜਿਹਨਾਂ ਦਾ ਜਵਾਬ ਖੱਟਰ ਸਾਹਿਬ ਨੂੰ ਦੇਣਾ ਚਾਹੀਦਾ, ਪਰ ਸਹੀ ਦੇਣਾ ਚਾਹੀਦਾ। ਹੁਣ ਹਰਿਆਣੇ ਚ ਸ਼ਾਂਤੀ ਦਾ ਕੀ ਮਤਲਬ ਭਾਈ, 38 ਬੰਦੇ ਤੁਸੀਂ ਪੰਚਕੂਲੇ ਦੇ ਵਿੱਚ ਮਰਨ ਦਿੱਤੇ ਤਾਂ ਤੁਸੀਂ ਕਹਿੰਦੇ ਹੋ ਕਿ ਹੁਣ ਹਰਿਆਣੇ ਚ ਸ਼ਾਂਤੀ ਹੈ, ਕਰੋੜਾਂ ਰੁਪਈਏ ਦਾ ਨੁਕਸਾਨ ਕਰਾਤਾ ਤੇ ਹੁਣ ਹਰਿਆਣੇ ਚ ਸ਼ਾਂਤੀ ਦਾ ਕੀ ਮਸਲਾ ਹੋਇਆ। ਸ਼ਾਂਤੀ ਤਾਂ 1947 ਦੇ ਵਿੱਚ ਲੱਖਾਂ ਲੋਕਾਂ ਦੇ ਮਰਨ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਾਲੇ ਵੀ ਕਹਿ ਸਕਦੇ ਕਿ ਸ਼ਾਂਤੀ ਹੈ, ਪਰ ਕੋਈ ਨਾ ਕੋਈ ਬੰਦਾ ਤਾਂ ਜ਼ਿੰਮੇਵਾਰ ਸੀ ਨਾ ਉਹਨਾਂ ਘਟਨਾਵਾਂ ਦਾ। ਤੇ ਅੱਜ ਜੇ ਹਰਿਆਣੇ ਦੇ ਵਿੱਚ ਉਹ ਹਾਲਾਤ ਹੋਏ ਨੇ ਤਾਂ ਜ਼ਿੰਮੇਵਾਰੀ ਤਾਂ ਇੱਥੇ ਵੀ ਬਣਦੀ ਹੈ ਤਾਂ ਸਰਕਾਰ ਦੀ ਬਣਦੀ ਹੈ। ਦੂਸਰੇ ਪਾਸੇ ਬੜੇ ਪੋਲੇ ਜਾਂ ਮੂੰਹ ਦੇ ਨਾਲ ਕਹਿ ਤਾ ਕਿ ਭਾਈ ਅਸੀਂ ਹਾਈਕੋਰਟ ਦੇ ਹੁਕਮਾਂ ਦੀ ਪਾਲਣਾ ਕੀਤੀ, ਉਹ ਭਾਈ ਹਾਈਕੋਰਟ ਨੇ ਕਿਹਾ ਸੀ ਕਿ ਧਾਰਾ 144 ਦੀ ਪਾਲਣਾ ਕਰਾਓ, 4 ਤੋਂ ਵੱਧ ਬੰਦੇ ਨਹੀਂ ਸੀ ਇਕੱਠੇ ਹੋਣੇ ਚਾਹੀਦੇ ਤੇ ਉੱਥੇ 40,000 ਬੰਦਾ ਹਰ ਲਹਨ ਕਰਦਾ ਫਿਰਦਾ ਸੀ। ਹਾਈਕੋਰਟ ਨੇ ਕਿਹਾ ਸੀ ਕਿ ਰਾਤੋ ਰਾਤ ਪੰਚਕੂਲਾ ਖਾਲੀ ਹੋਣਾ ਚਾਹੀਦਾ, ਡੇਰਾ ਪ੍ਰੇਮੀ ਬਾਹਰ ਜਾਣੇ ਚਾਹੀਦੇ ਹੈ, ਪੰਚਕੂਲਾ ਖਾਲੀ ਨਹੀਂ ਹੋਇਆ, ਡੇਰਾ ਪ੍ਰੇਮੀ ਉੱਥੇ ਹੈ, ਤਾਂ ਤੁਸੀਂ ਫਿਰ ਕਿਹੜੇ ਹੁਕਮਾਂ ਦੀ ਪਾਲਣਾ ਕਰਦੇ ਰਹੇ। ਹਾਈਕੋਰਟ ਨੇ ਤਾਂ ਇਹ ਵੀ ਕਿਹਾ ਸੀ ਕਿ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਪਰ 38 ਬੰਦਿਆਂ ਦੀਆਂ ਲਾਸ਼ਾਂ ਦੇ ਢੇਰ ਦੇ ਉੱਤੇ ਖੜ ਕੇ ਜੇ ਹਰਿਆਣੇ ਦਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਇਹ ਕਹੂਗਾ ਕਿ ਭਾਈ ਅਸੀਂ ਤਾਂ ਸਾਰਾ ਕੁਝ ਕੰਟਰੋਲ ਚ ਕਰ ਲਿਆ, ਇੱਥੋਂ ਹੀ ਪਤਾ ਲੱਗਦਾ ਕਿ ਡੇਰੇ ਦੇ ਪ੍ਰਤੀ ਹਰਿਆਣੇ ਸਰਕਾਰ ਦੀ ਭੂਮਿਕਾ ਕਿਹੋ ਜਿਹੀ ਹੈ, ਉਹਨਾਂ ਨੇ ਜਾਂਚ ਕਰਨੀ ਕਿੱਦਾਂ ਦੀ ਹੈ। ਜੀ ਬਿਲਕੁਲ, ਇਹ ਬੜਾ ਅਹਿਮ ਸਵਾਲ ਹੈ ਵਟਸਐਪ ਜਿਹੜਾ ਤੁਸੀਂ ਛੇੜ ਕੇ ਗਏ ਹੋ। ਔਰ ਨਾਲ ਕਰੀਏ ਰੁਜ਼ਗਾਰ ਮੇਲੇ ਦੀ ਗੱਲ, ਕਹਿੰਦੇ ਬੇਰੁਜ਼ਗਾਰਾਂ ਦੇ ਪੁਲਿਸ ਨੇ ਫੇਰ ਡਾਂਗ ਵਾਤੀ। ਸੁਖਨੈਬ ਜੀ ਜਦੋਂ ਬੰਦਾ ਘਰੋਂ ਤੁਰਦਾ ਹੈ ਮਾਂ ਦਹੀਂ ਦਾ ਚਮਚਾ ਖਵਾ ਕੇ ਤੁਰਦੀ ਹੈ ਕਿ ਪੁੱਤ ਅੱਜ ਸ਼ਾਇਦ ਕੰਮ ਬਣ ਗਿਆ, ਤੇ ਜਦੋਂ ਉੱਥੇ ਅਪੁਆਇੰਟਮੈਂਟ ਲੈਟਰ ਦੀ ਭਾਲ ਦੇ ਵਿੱਚ ਬੰਦਾ ਜਾਂਦਾ ਤੇ ਫਿਰ ਡਾਂਗਾ ਖਾ ਕੇ ਵਾਪਸ ਪਰਤਦਾ, ਮਨ ਦੇ ਉੱਤੇ ਬੀਤਦੀ ਕੀ ਹੋਏਗੀ, ਇਹ ਆਪਾਂ ਸਾਰੇ ਭਲੀ ਭਾਂਤੀ ਸਮਝ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਅਹਿਸਾਸ ਕਰ ਸਕਦੇ ਹਾਂ। ਕੈਪਟਨ ਸਾਹਿਬ ਨੇ ਤੇ ਬਾਕੀ ਸਿਆਸੀ ਪਾਰਟੀਆਂ ਦੇ ਲੀਡਰਾਂ ਨੇ ਪੰਜਾਬ ਦੀ ਵਿਧਾਨ ਸਭਾ ਚੋਣ ਤੋਂ ਪਹਿਲਾਂ ਟੋਕਰੇ ਭਰ ਭਰ ਕੇ ਜਦੋਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਕਿ ਸਭ ਕੁਝ ਮੁਫ਼ਤ ਦੇ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਸੁਖਨੈਬ ਜੀ ਆਪਾਂ ਉਦੋਂ ਵੀ ਰੇਡੀਓ ਚੰਨ ਪ੍ਰਦੇਸ਼ੀ ਦੇ ਸਰੋਤਿਆਂ ਦੇ ਨਾਲ ਵਾਰ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਭਾਈ ਇਹ ਵਾਅਦੇ ਜਿਹੜੇ ਕੀਤੇ ਜਾ ਰਹੇ ਨੇ ਚਾਦਰ ਤੋਂ ਪੈਰ ਬਾਹਰ ਪਸਾਰ ਲੈ, ਇਹਨਾਂ ਦੇ ਵਿੱਚੋਂ ਜਿਹਦੀ ਮਰਜ਼ੀ ਸਰਕਾਰ ਬਣ ਗਿਆ, ਜੇ ਅੱਧੇ ਵੀ ਵਾਅਦੇ ਪੂਰੇ ਹੋ ਜਾਣ ਤਾਂ ਪੇਠੀ ਥਾਪੜਨੀ ਚਾਹੀਦੀ ਹੈ, ਇਦੋਂ ਅੱਗੇ ਪਿੱਛੇ ਦੀ ਗੱਲ ਕੋਈ ਨਹੀਂ। ਚਲੋ ਮੌਕਾ ਮਿਲ ਗਿਆ ਕੈਪਟਨ ਅਮਰਿੰਦਰ ਸਿੰਘ ਨੂੰ, ਸਰਕਾਰ ਬਣ ਗਈ ਕਾਂਗਰਸ ਪਾਰਟੀ ਦੀ, ਤੇ ਕਪਤਾਨ ਸਾਹਿਬ ਨੇ ਪ੍ਰਚਾਰ ਕਰਦਿਆਂ ਇੱਕ ਬਹੁਤ ਵੱਡਾ ਵਾਅਦਾ ਕੀਤਾ ਸੀ, ਕਹਿੰਦੇ ਸੀ ਲੱਖਾਂ ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਨੇ, ਅਸੀਂ ਹਰ ਪਰਿਵਾਰ ਨੂੰ ਘੱਟੋ ਘੱਟ ਇੱਕ ਰੁਜ਼ਗਾਰ ਇੱਕ ਨੌਕਰੀ ਜ਼ਰੂਰ ਦੇਣੀ ਹੈ। ਚਲੋ ਸਰਕਾਰ ਬਣ ਗਈ, 5-4 ਮਹੀਨੇ ਹੋ ਗਏ, ਉਹਦੇ ਤੋਂ ਬਾਅਦ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ ਤਾਂ ਨਹੀਂ ਭਰਤੀ ਅਜੇ ਸ਼ੁਰੂ ਕੀਤੀ ਜਾ ਸਕੀ, ਕੜਕੀ ਵਾਲੀ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ, ਪਰ ਪੰਜਾਬ ਸਰਕਾਰ ਨੇ ਰੁਜ਼ਗਾਰ ਮੇਲੇ ਲਾਉਣੇ ਸ਼ੁਰੂ ਕਰਤੇ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੂੰ ਕੁਝ ਇੰਪਲਾਈ ਚਾਹੀਦੇ ਨੇ, ਕਰਮਚਾਰੀ ਚਾਹੀਦੇ ਨੇ, ਉਹਨਾਂ ਕੰਪਨੀਆਂ ਨੂੰ ਕਹਿ ਦਿੱਤਾ ਕਿ ਭਾਈ ਤੁਸੀਂ ਇਸ ਯੂਨੀਵਰਸਿਟੀ ਜਾਂ ਇਸ ਕਾਲਜ ਵਿੱਚ ਆਉਣਾ, ਆਪੋ ਆਪਣੇ ਟੈਂਟ ਲਾ ਲਓ, ਤੇ ਦੂਜੇ ਪਾਸੇ ਜਿਹੜੇ ਪੰਜਾਬ ਦੇ ਨੌਜਵਾਨ ਨੌਕਰੀ ਚਾਹੀਦੀ ਹੈ ਜਿਹੜੇ ਯੋਗ ਨੇ, ਉਹਨਾਂ ਨੂੰ ਕਹਿ ਦਿੱਤਾ ਕਿ ਭਾਈ ਤੁਸੀਂ ਉਸ ਜਗ੍ਹਾ ਦੇ ਉੱਤੇ ਆ ਜਾਓ, ਉੱਥੇ ਬਹੁਤ ਸਾਰੀਆਂ ਕੰਪਨੀਆਂ ਨੂੰ ਬੰਦੇ ਚਾਹੀਦੇ ਨੇ, ਤੇ ਜੇ ਤੁਸੀਂ ਉਹਨਾਂ ਦੀ ਇੰਟਰਵਿਊ ਦੇ ਵਿੱਚ ਪਾਸ ਹੁੰਦੇ ਹੋ ਤਾਂ ਤੁਹਾਨੂੰ ਮੌਕੇ ਦੇ ਉੱਤੇ ਅਪੁਆਇੰਟਮੈਂਟ ਲੈਟਰ ਦੇ ਦਿੱਤਾ ਜਾਏਗਾ। ਹਾਲਾਂਕਿ ਇਹਦੇ ਵਿੱਚ ਪੰਜਾਬ ਸਰਕਾਰ ਦੀ ਭੂਮਿਕਾ ਕੇਵਲ ਤੇ ਕੇਵਲ ਇੱਕ ਪ੍ਰਬੰਧਕ ਦੀ ਹੈ, ਨੌਕਰੀ ਲੈਣ ਵਾਲੇ ਪੰਜਾਬ ਦੇ ਨੌਜਵਾਨ ਨੇ ਤੇ ਨੌਕਰੀ ਦੇਣ ਵਾਲੀਆਂ ਨਿੱਜੀ ਕੰਪਨੀਆਂ ਨੇ, ਹਾਲਾਂਕਿ ਉਹ ਕੰਪਨੀਆਂ ਕੋਲ ਪਹਿਲੀ ਵਾਰੀ ਇਹ ਪਲੇਸਮੈਂਟ ਨਹੀਂ ਕਰਨ ਲੱਗੀਆਂ,
ਜਦੋਂ ਸਰਕਾਰ ਪੰਜਾਬ ਦੀ ਇਹ ਕੰਮ ਨਹੀਂ ਵੀ ਕਰਦੀ ਸੀ ਉਦੋਂ ਵੀ ਪੰਜਾਬ ਦੇ ਕਾਲਜਾਂ ਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਇਹ ਨਿੱਜੀ ਕੰਪਨੀਆਂ ਪਲੇਸਮੈਂਟ ਕਰਦੀਆਂ ਰਹੀਆਂ ਨੇ। ਹੁਣ ਐਤਕੀ ਪਹਿਲੀ ਵਾਰ ਹੈ ਕਿ ਪੰਜਾਬ ਦੀ ਸਰਕਾਰ ਨੇ ਪ੍ਰਬੰਧਾਂ ਦਾ ਜ਼ਿੰਮਾ ਆਪਣੇ ਹੱਥ ਦੇ ਵਿੱਚ ਲਿਆ, ਕਿਉਂਕਿ ਕਈ ਵਾਰ ਹੁੰਦਾ ਕਿ ਹਿੰਗ ਲੱਗੇ ਨਾ ਫਟਕੜੀ ਚ ਰੰਗ ਝੂਖਾ ਆਵੇ। ਕੱਲ ਨੂੰ ਕਹਿਣ ਵਾਲੇ ਤਾਂ ਹੋਣਗੇ ਕਪਤਾਨ ਸਾਹਿਬ ਕਿ ਅਸੀਂ ਇੰਨੇ ਹਜ਼ਾਰ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਵਾਤੀ ਹੈ, ਭਾਵੇਂ ਉਹਦੇ ਵਿੱਚ ਲੈਣਾ ਦੇਣਾ ਸਰਕਾਰ ਦਾ ਕੋਈ ਨਹੀਂ। ਚਲੋ ਫਿਰ ਵੀ ਜੇ ਇੱਕ ਜਗ੍ਹਾ ਦੇ ਉੱਤੇ ਪੰਜਾਬ ਦੇ ਨੌਜਵਾਨਾਂ ਨੂੰ ਮੌਕਾ ਮਿਲਦਾ, ਜਾਣਕਾਰੀ ਮਿਲਦੀ ਹੈ ਕਿ ਭਾਈ ਉੱਥੇ ਸਾਡਾ ਜੁਗਾੜ ਲੱਗ ਸਕਦਾ, ਤਾਂ ਸਰਕਾਰ ਇਹਦੇ ਲਈ ਵੀ ਚਲੋ ਠੀਕ ਹੈ ਭੋਰਾ ਵਧਾਈ ਦੀ ਪਾਤਰ ਆਪਾਂ ਆਖ ਦਿੰਦੇ ਹਾਂ। ਗੁਰਦਾਸਪੁਰ ਦੇ ਵਿੱਚ ਹਫ਼ਤਾ ਹੋ ਗਿਆ ਰੁਜ਼ਗਾਰ ਮੇਲਿਆਂ ਲੱਗਦੇ, ਅੱਜ ਕੀ ਵਾਰੀ ਆਈ ਸੀ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਸੁਖਜਿੰਦਰਾ ਕਾਲਜ ਦੇ ਵਿੱਚ ਰੁਜ਼ਗਾਰ ਮੇਲਾ ਲੱਗਿਆ, ਪਰ ਇੰਨੀ ਜ਼ਿਆਦਾ ਮਾੜੀ ਸਥਿਤੀ ਸੀ ਪ੍ਰਬੰਧਾਂ ਦੇ ਪੱਖ ਤੋਂ ਕਿ ਸਾਰਾ ਮੇਲਾ ਗੁਰਗੁਬਰ ਹੋ ਗਿਆ। ਹੁਣ ਹੋਇਆ ਕੀ, ਪ੍ਰਬੰਧਕਾਂ ਨੇ ਉਮੀਦ ਕੀਤੀ ਕਿ ਭਾਈ 25 ਕੰਪਨੀਆਂ ਆ ਰਹੀਆਂ, 5-7 ਹਜ਼ਾਰ ਬੜੀ ਹੱਦ 8 ਹਜ਼ਾਰ ਨੌਜਵਾਨ ਉੱਥੇ ਆਜੂਗਾ, ਤੇ ਆਪਾਂ 11 ਕੁ ਕਾਊਂਟਰ ਬਣਾ ਦਿੰਦੇ ਹਾਂ। ਜਿਹੜਾ ਨੌਜਵਾਨ ਆਊਗਾ ਪਹਿਲਾਂ ਉੱਥੋਂ ਫਾਰਮ ਲਊਗਾ, ਭਰ ਕੇ ਫਿਰ ਫਾਰਮ ਜਮ੍ਹਾਂ ਕਰਾ ਦੂਗਾ, ਫਿਰ ਕੰਪਨੀਆਂ ਜਿਹਨਾਂ ਨੂੰ ਉਸ ਨੌਜਵਾਨ ਦੀ ਲੋੜ ਹੋਈ ਆਪੋ ਆਪਣੇ ਟੈਂਟ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਇੰਟਰਵਿਊ ਕਰਨਗੀਆਂ, ਤੇ ਜਿਹੜਾ ਬੰਦਾ ਯੋਗ ਲੱਗਿਆ ਅਪੁਆਇੰਟਮੈਂਟ ਲੈਟਰ ਦੇ ਦੇਣਗੀਆਂ। ਪਰ ਹੋਇਆ ਕੀ, ਪ੍ਰਬੰਧ 5-7 ਹਜ਼ਾਰ ਨੌਜਵਾਨਾਂ ਦੇ ਲਈ ਕੀਤੇ ਸੀ, ਉੱਥੇ ਆ ਗਏ 30 ਹਜ਼ਾਰ ਦੇ ਕਰੀਬ ਬੇਰੁਜ਼ਗਾਰ। ਹੁਣ ਕਾਲਜ ਦੇ ਬਾਹਰ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ, 30 ਹਜ਼ਾਰ ਬੰਦਾ ਜੇ ਮੰਨ ਲੈਂਦੇ 15 ਹਜ਼ਾਰ ਵਹੀਕਲ ਦੇ ਉੱਤੇ ਵੀ ਆਇਆ, 10 ਹਜ਼ਾਰ ਵਹੀਕਲ ਦੇ ਉੱਤੇ ਵੀ ਆਇਆ, ਉਹ ਸਾਰੇ ਸੜਕ ਦੇ ਕਿਨਾਰੇ ਤੇ ਖੜੇ ਸੀ। 4 ਘੰਟੇ ਗੁਰਦਾਸਪੁਰ ਦੇ ਵਿੱਚ ਜਾਮ ਲੱਗਿਆ ਰਿਹਾ। ਉਹਦੇ ਤੋਂ ਬਾਅਦ ਅੰਦਰ 11 ਕਾਊਂਟਰ ਨੇ, 11 ਕਾਊਂਟਰਾਂ ਦੇ ਉੱਤੋਂ 30 ਹਜ਼ਾਰ ਬੰਦੇ ਨੇ ਪਹਿਲਾਂ ਫਾਰਮ ਲੈਣਾ, ਫਿਰ 30 ਹਜ਼ਾਰ ਬੰਦੇ ਨੇ ਉੱਥੇ ਫਾਰਮ ਜਮ੍ਹਾਂ ਕਰਾਉਣਾ। 60 ਹਜ਼ਾਰ ਬੰਦਾ ਹੋ ਗਿਆ, ਜੇ ਮਿੰਟ 2-2, 3-3 ਵੀ ਲੱਗਦੇ ਤਾਂ ਪੂਰੇ ਹੋ ਹੀ ਨਹੀਂ ਸਕਦੇ। ਇੱਥੋਂ ਤੱਕ ਹਾਲਾਤ ਹੋ ਗਏ ਕਿ ਬੀਬੀ ਅਰੁਣਾ ਚੌਧਰੀ ਸਿੱਖਿਆ ਮੰਤਰੀ ਪੰਜਾਬ ਨੇ ਉੱਥੇ ਉਦਘਾਟਨ ਕਰਨ ਤੋਂ ਬਾਅਦ ਘੜੀ ਕਰਨਾ ਸੀ, ਸੰਬੋਧਨ ਵੀ ਕਰਨਾ ਸੀ, ਪਰ ਉਹ 15 ਮਿੰਟ ਜਦੋਂ ਉਹਨਾਂ ਨੇ ਵੇਖਿਆ ਕਿ ਭਾਈ ਸਥਿਤੀ ਬਹੁਤ ਮਾੜੀ ਹੈ, ਵਾਪਸ ਚਲੇ ਗਿਆ ਉਦਘਾਟਨ ਕਰਕੇ। ਉਹਦੇ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਜਦੋਂ ਵੇਖਿਆ ਕਿ ਭਾਈ ਔਖਾ ਕੰਮ, ਉਹਨਾਂ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਹਾ ਕਿ ਸੰਭਾਲੋ, ਜਦੋਂ ਨਹੀਂ ਸੰਭਲਿਆ ਪੁਲਿਸ ਬੁਲਾ ਲਈ। ਪੁਲਿਸ ਨੇ ਵੀ ਪਹਿਲਾਂ ਆ ਕੇ ਸਾਰਾ ਕੁਝ ਲਾਈਨ ਸਿਰ ਟਾਈਮ ਸਿਰ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਹੋਇਆ, ਅਗਲੇ ਲਾਠੀਆਂ ਭਰਾਤੀਆਂ। ਜਿਹੜਾ ਤਾਂ ਕਾਲਜ ਦੇ ਬਾਹਰ ਭੱਜ ਗਿਆ ਉਹ ਬਾਹਰ ਹੀ ਰਹਿ ਗਿਆ, ਜਿਹੜਾ ਕਾਲਜ ਦੇ ਅੰਦਰ ਸੀ ਉਹ ਅੰਦਰ ਹੀ ਰਹਿ ਗਿਆ। ਸੋ ਕੁੱਲ ਮਿਲਾ ਕੇ ਬੜੇ ਚਾਵਾਂ ਦੇ ਨਾਲ ਦੂਰ ਦੂਰ ਤੋਂ ਜਿਹੜੇ ਪੰਜਾਬ ਦੇ ਨੌਜਵਾਨ ਇਸ ਰੁਜ਼ਗਾਰ ਮੇਲੇ ਦੇ ਵਿੱਚ ਸੁਖਨੈਬ ਜੀ ਇਸ ਆਸ ਦੇ ਉੱਤੇ ਆਏ ਸੀ ਕਿ ਅੱਜ ਹੋ ਸਕਦਾ ਸਾਡਾ ਬੇਰੁਜ਼ਗਾਰੀ ਵਾਲਾ ਰਸਤਾ ਬੰਦ ਹੋ ਜਾਏ ਤੇ ਅੱਜ ਨੌਕਰੀ ਵਾਲਾ ਸਾਡਾ ਰਸਤਾ ਜਿਹੜਾ ਸ਼ੁਰੂ ਹੋ ਜਾਏ। ਉਹਨਾਂ ਨੂੰ ਲਾਠੀਆਂ ਮਿਲੀਆਂ, ਉਹਨਾਂ ਨੂੰ ਸਾਰਾ ਦਿਨ ਖੱਜਲ ਖਰਾਬ ਹੋ ਕੇ ਕਿਰਾਇਆ ਭਾੜਾ ਪੱਟ ਕੇ ਆਪਣੇ ਘਰੀ ਜਿਹੜਾ ਉਹ ਵਾਪਸ ਜਾਣਾ ਪਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਸਰਕਾਰ ਨੇ ਕੋਈ ਪ੍ਰਬੰਧਕ ਕਿਸੇ ਰੁਜ਼ਗਾਰ ਮੇਲੇ ਦੀ ਬਣਨਾ ਤਾਂ ਪ੍ਰਬੰਧ ਭਾਈ ਚੰਗਾ ਕਰੋ। ਪਹਿਲਾਂ ਆਨਲਾਈਨ ਫਾਰਮ ਭਰਵਾ ਲਓ, ਪਲੇਸਮੈਂਟ ਠੀਕ ਹੈ ਤੁਸੀਂ ਆਨ ਦੀ ਸਪੋਰਟ ਕਰਦੇ ਹੋ, ਚੰਗੀ ਗੱਲ ਹੈ, ਪਰ ਦੇਖੋ ਪੰਜਾਬ ਦੇ ਵਿੱਚ ਲੱਖਾਂ ਨੌਜਵਾਨ ਬੇਰੁਜ਼ਗਾਰ ਹੈ। ਤੁਸੀਂ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਰੁਜ਼ਗਾਰ ਮੇਲਾ ਲਾਓਗੇ, 30-35 ਹਜ਼ਾਰ ਨੌਜਵਾਨ ਦਾ ਸਧਾਰਨ ਗਿਣਤੀ ਉੱਥੇ ਪਹੁੰਚ ਜਾਣਾ ਤੇ ਤੁਹਾਡੇ ਕੋਲ ਪ੍ਰਬੰਧ 50 ਹਜ਼ਾਰ ਦੇ ਚਾਹੀਦੇ ਨੇ। ਤੁਸੀਂ ਕਿਹੜਾ ਉੱਥੇ ਚਾਹ ਪਾਣੀ ਪਿਆਉਣਾ, ਤੁਸੀਂ ਕੇਵਲ ਤੇ ਕੇਵਲ ਕਾਊਂਟਰ ਵਧਾਉਣੇ ਨੇ, ਤੁਸੀਂ ਕੇਵਲ ਤੇ ਕੇਵਲ ਟੈਂਟ ਵਧਾਉਣੇ ਨੇ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਨੇ ਜੇ ਸੰਭਾਵੀ ਫਜ਼ੀਹਤ ਤੋਂ ਬਚਣਾ ਉਹਨਾਂ ਨੂੰ ਚੰਗੇ ਪ੍ਰਬੰਧਕ ਹੋਣ ਦਾ ਸਬੂਤ ਦੇਣਾ ਪਏਗਾ, ਨਹੀਂ ਤਾਂ ਜਿਹਨਾਂ ਨੌਜਵਾਨਾਂ ਦੇ ਲਾਠੀਆਂ ਪਈਆਂ ਬੇਰੁਜ਼ਗਾਰਾਂ ਦੇ ਉਹਨਾਂ ਨੂੰ ਚੀਸ ਤੇ ਟੀਸ ਦੋਵੇਂ ਨਹੀਂ ਭੁੱਲਣੀਆਂ, ਚੋਣਾਂ ਦੇ ਵਿੱਚ ਔਖਾ ਹੋ ਗਿਆ। ਮਰ ਸਾਹਿਬ, ਕਾਂਗਰਸੀ ਵਿਧਾਇਕ ਸੁਨੀਲ ਜਾਖੜ ਦੇ ਦਰਬਾਰ ਪੁੱਜ ਗਏ ਜੀ। ਸੁਖਨੈਬ ਜੀ, ਪਿਛਲੇ ਦਿਨਾਂ ਦੇ ਵਿੱਚ ਕੋਈ ਬਹੁਤਾ ਵੱਡਾ ਰੌਲਾ ਨਹੀਂ ਸੀ, ਜਬਰ ਵਿਰੋਧੀ ਲਹਿਰ ਤੋਂ ਬਾਅਦ ਹੀ ਕੰਮ ਚੱਲ ਪਿਆ, ਕਿਉਂਕਿ ਅਕਾਲੀ ਦਲ ਨੇ ਜਬਰ ਵਿਰੋਧੀ ਲਹਿਰ ਸ਼ੁਰੂ ਕੀਤੀ ਤੇ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਤੱਤੇ ਤੱਤੇ ਸ਼ਬਦਾਂ ਦਾ ਪ੍ਰਯੋਗ ਕੀਤਾ ਸੀ ਕਾਂਗਰਸੀਆਂ ਦੇ ਲਈ। ਖਾਸ ਤੌਰ ਦੇ ਉੱਤੇ ਡੇਰਾ ਬਾਬਾ ਨਾਨਕ ਦੇ ਜਿਹੜੇ ਕਾਂਗਰਸੀ MLA ਨੇ ਉਹਨਾਂ ਦੇ ਬਾਰੇ ਜਨਤਕ ਰੂਪ ਦੇ ਵਿੱਚ ਸੰਬੋਧਨ ਕਰਦਿਆਂ ਸਾਬਕਾ ਕੈਬਨਿਟ ਮੰਤਰੀ ਤੇ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਬਿਕਰਮਜੀਤ ਸਿੰਘ ਮਜੀਠੀਆ ਨੇ ਕਹਿਤਾ ਸੀ ਕਿ ਭਾਈ ਜੇ ਸਾਡੀ ਸਰਕਾਰ ਆ ਗਈ ਮੈਂ ਤਾਂ ਇੱਥੋਂ ਦੇ MLA ਨੂੰ ਪੁੱਠਾ ਟੰਗ। ਹੋਰ ਵੀ ਜਿੱਥੇ ਜਿੱਥੇ ਉਹ ਗਏ ਉਹਨਾਂ ਨੇ ਤੱਤੇ ਸ਼ਬਦਾਂ ਦਾ ਪ੍ਰਯੋਗ ਕੀਤਾ ਤੇ ਕਾਂਗਰਸੀ ਔਖੇ ਭਾਰੇ ਸੀ। ਹੁਣ ਕਾਂਗਰਸੀ ਔਖੇ ਭਾਰੇ ਕਿਉਂ ਸੀ, ਕਿਉਂਕਿ 10 ਸਾਲ ਅਕਾਲੀ ਦਲ ਦੀ BJP ਦੀ ਜਦੋਂ ਸਰਕਾਰ ਰਹੀ ਹੈ ਪੰਜਾਬ ਦੇ ਵਿੱਚ ਤਾਂ ਸੁਖਨੈਬ ਜੀ ਉਦੋਂ ਕਾਂਗਰਸ ਪਾਰਟੀ ਦੇ ਮਾਝੇ ਦੇ ਨਾਲ ਸੰਬੰਧਿਤ ਜਿਹੜੇ ਉਹ ਕਈ ਵੱਡੇ ਲੀਡਰ ਨੇ ਉਹਨਾਂ ਨੇ ਠੋਕ ਵਜਾ ਕੇ ਵਿਰੋਧ ਕੀਤੀ ਸੀ। ਖਾਸ ਤੌਰ ਦੇ ਉੱਤੇ ਸੁਖਜਿੰਦਰ ਸਿੰਘ ਰੰਧਾਵਾ, ਸੁਖਵਿੰਦਰ ਸਿੰਘ ਸੁੱਖ ਸਰਕਾਰੀਆ, ਤ੍ਰਿਪਤ ਰਜਿੰਦਰ ਬਾਜਵਾ, ਉਹ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਮੁਕਾਬਲਾ ਕਰਦੇ ਸੀ ਮਾਝੇ ਦੀ ਧਰਤੀ ਤੇ। ਤੇ ਜਦੋਂ ਲੰਘੀਆਂ ਵਿਧਾਨ ਸਭਾ ਚੋਣਾਂ ਦਾ ਪ੍ਰਚਾਰ ਚੱਲਦਾ ਸੀ ਤਾਂ ਇਹਨਾਂ ਲੀਡਰਾਂ ਨੇ ਠੋਕ ਵਜਾ ਕੇ ਪੰਜਾਬ ਦੇ ਮਾਝੇ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਭਾਈ ਇੱਕ ਵਾਰੀ ਜੇ ਕਿਤੇ ਇੱਕ ਵਾਰੀ ਤੁਸੀਂ ਸਾਡੀ ਸਰਕਾਰ ਬਣਾ ਦਿਓ ਤਾਂ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਵੱਖ ਵੱਖ ਮੁੱਦਿਆਂ ਦੇ ਨਾਲ ਸੰਬੰਧਿਤ ਪਰਚੇ ਦਰਜ ਕਰਾ ਕੇ ਜੇਲ੍ਹ ਦੇ ਵਿੱਚ ਸੁੱਟਾਂਗੇ।
ਬੜੀ ਕੱਤੀ ਸ਼ਬਦਾਵਲੀ ਉਹ ਵੀ ਬੋਲਦੇ ਸੀ। ਸਰਕਾਰ ਬਣ ਗਈ, 5 ਮਹੀਨੇ ਦਾ ਸਮਾਂ ਬਤੀਤ ਹੋ ਗਿਆ, ਪਰ ਅਜੇ ਤੱਕ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੋਈ ਪਰਚਾ ਜਿਹੜਾ ਦਰਜ ਨਹੀਂ ਹੋਇਆ, ਕਿਸੇ ਤਰ੍ਹਾਂ ਦੀ ਕੋਈ ਜਾਂਚ ਨਹੀਂ, ਕਿਸੇ ਤਰ੍ਹਾਂ ਦੀ ਕੋਈ ਇਨਕੁਆਇਰੀ ਨਹੀਂ। ਇੱਥੋਂ ਤੱਕ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਵੀ ਉਹ ਮਾਝੇ ਦੇ ਵਿੱਚ ਕਾਂਗਰਸੀਆਂ ਦੇ ਉੱਤੇ ਠੋਕ ਕੇ ਜਿਹੜਾ ਉਹ ਭਾਸ਼ਣ ਦਿੰਦੇ ਆ, ਦੋਸ਼ ਲਾਉਂਦੇ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਤਕਰੀਬਨ 40 ਦੇ ਕਰੀਬ MLA ਜਿਹੜੇ, ਜਿਹਨਾਂ ਦੇ ਵਿੱਚੋਂ ਬਹੁਤੇ ਮਾਝੇ ਦੇ ਸੀ, ਉਹ ਕਪਤਾਨ ਸਾਹਿਬ ਨੂੰ ਦਿੱਲੀ ਮਿਲਦੇ ਆ ਤੇ ਉੱਥੇ ਜਾ ਕੇ ਬੇਨਤੀ ਕਰਦੇ ਆ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਦੋਸ਼ ਤੁਸੀਂ ਵੀ ਲਾਉਂਦੇ ਰਹੇ ਹੋ, ਅਸੀਂ ਵੀ ਲਾਉਂਦੇ ਰਹੇ ਹਾਂ ਵਿਕਰਮ ਸਿੰਘ ਮਜੀਠੀਆ ਦੇ ਉੱਤੇ, ਉਹਨਾਂ ਦੋਸ਼ਾਂ ਦੇ ਨਾਲ ਸੰਬੰਧਿਤ ਜਾਂਚ ਕਰਾ ਕੇ ਪਰਚੇ ਦਰਜ ਕਰੀਏ। ਕਪਤਾਨ ਸਾਹਿਬ ਨੇ ਗੱਲ ਸੁਣੀ, ਲਿਖਤੀ ਚਿੱਠੀ ਵੀ ਇਹਨਾਂ ਨੇ ਦਸਤਖਤ ਕਰਕੇ ਦਿੱਤੀ। ਉਹ ਕਹਿੰਦੇ ਕੋਈ ਗੱਲ ਨੀ, ਗੁਰਦਾਸਪੁਰ ਲੋਕ ਸਭਾ ਆਣ ਕੇ ਵੀ ਜ਼ਮੀਨੀ ਚੋਣ ਲੰਘ ਲੈਣ ਦਿਓ, ਉਹਦੇ ਤੋਂ ਬਾਅਦ ਵੇਖਦੇ ਹਾਂ। ਤੇ ਹੁਣ ਪਤਾ ਲੱਗਿਆ ਕਿ ਕੈਪਟਨ ਸਾਹਿਬ ਦੇ ਬਹੁਤੇ ਜ਼ਿਆਦਾ ਕੋਈ ਗਰਮਜੋਸ਼ੀ ਵਾਲੇ ਉੱਤਰ ਨਾ ਮਿਲਣ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਇਹ MLA ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੇ ਦਰ ਪੁੱਜੇ। ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਭਾਵੇਂ ਕਿ ਸੁਨੀਲ ਜਾਖੜ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਭਾਈ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਇਸ ਮੁੱਦੇ ਤੇ ਕੋਈ ਗੱਲ ਹੀ ਨਹੀਂ ਹੋਈ। ਪਰ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਆਗੂ ਨਾਮ ਨਾ ਨਸ਼ਰ ਕਰਨ ਦੀ ਸੂਰਤ ਵਿੱਚ ਆਖਦੇ ਨੇ ਕਿ ਭਾਈ ਉੱਥੇ ਗੱਲ ਹੀ ਸਭ ਤੋਂ ਵੱਡੀ ਇਹ ਹੋਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਹਿੰਦੇ ਕਿ ਮਾਝੇ ਦੇ ਬਹੁਤ ਸਾਰੇ ਕਾਂਗਰਸੀ ਵਿਧਾਇਕਾਂ ਨੇ ਇੱਥੋਂ ਤੱਕ ਵੀ ਕਹਿਤਾ ਕਿ ਜੇ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ਼ ਕੋਈ ਜਾਂਚ ਪੜਤਾਲ ਨਾ ਸ਼ੁਰੂ ਹੋਈ ਤਾਂ ਮਾਝੇ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਕੋਲ ਕੋਈ ਸ਼ਬਦ ਨਹੀਂ ਹੋਣੇ। ਸੋ ਵੇਖਦੇ ਹਾਂ ਕਿ ਸੁਨੀਲ ਜਾਖੜ ਦਾ ਦਰ ਖੜਕਾਉਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਖਾਸ ਤੌਰ ਦੇ ਉੱਤੇ ਮਾਝਾ ਖੇਤਰ ਦੇ ਨਾਲ ਸੰਬੰਧਿਤ ਜਿਹੜੇ ਲੀਡਰ ਨੇ ਉਹਨਾਂ ਦੀ ਕੁਮਰਸ਼ਾ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਦੇ ਸੰਬੰਧ ਵਿੱਚ ਪੂਰੀ ਹੁੰਦੀ ਹੈ ਜਾਂ ਨਹੀਂ ਜੀ। ਤੇ ਸਾਬਕਾ ਕਮਿਸ਼ਨਰ ਦੇ ਖਿਲਾਫ ਦੋਸ਼ ਤੈਅ ਹੋ ਗਏ ਜੀ। ਸੁਖਨੈਬ ਜੀ, ਇਹ ਬੜਾ ਸੰਵੇਦਨਸ਼ੀਲ ਮਸਲਾ। ਇਹਦੇ ਤੋਂ ਪਤਾ ਲੱਗਦਾ ਕਿ ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਵੀ ਆਜ਼ਾਦੀ ਘੁਲਾਟੀਆਂ ਦੇ ਪ੍ਰਤੀ, ਦੇਸ਼ ਦੇ ਸ਼ਹੀਦਾਂ ਦੇ ਪ੍ਰਤੀ ਸਾਡੀ ਸੋਚ ਕੀ ਹੈ। ਸਵਰਨ ਸਿੰਘ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਨੇ, IAS ਅਧਿਕਾਰੀ ਨੇ ਸੇਵਾ ਮੁਕਤ, ਉਹ ਡਿਵੀਜ਼ਨਲ ਕਮਿਸ਼ਨਰ ਵੀ ਰਹੇ, ਉਹਨਾਂ ਦੇ ਕੋਲ ਬਹੁਤ ਸਾਰੇ ਹੋਰ ਮਹਿਕਮਿਆਂ ਦਾ ਚਾਰਜ ਵੀ ਰਿਹਾ, ਪੰਜਾਬ ਕਲਾ ਪ੍ਰੀਸ਼ਦ ਦੇ ਉਹ ਚੇਅਰਮੈਨ ਰਹੇ, ਸੱਭਿਆਚਾਰਕ ਮਾਮਲਿਆਂ ਦੇ ਉਹ ਮੁੱਖ ਸਕੱਤਰ ਵੀ ਰਹੇ। ਉਹਨਾਂ ਦੇ ਉੱਤੇ ਹੁਣ ਦੋਸ਼ ਲੱਗੇ ਨੇ 1,00,00,00,43,00,000 ਰੁਪਈਏ ਦੇ ਗਬਨ ਦੇ ਤੇ ਮਨੀ ਲਾਂਡਰਿੰਗ ਦੇ ਦੋਸ਼ਾਂ ਦੇ ਤਹਿਤ ਉਹਨਾਂ ਦੇ ਉੱਤੇ ਦੋਸ਼ ਜਿਹੜੇ ਤੈਅ ਹੋ ਚੁੱਕੇ ਆ। ਤੇ ਇੱਥੋਂ ਤੱਕ ਕਿ ਜਲੰਧਰ ਦੀ ਜਿਹੜੀ ਅਦਾਲਤ ਹੈ ਉਹਦੇ ਵਿੱਚ ਸਾਰਾ ਕੁਝ ਜਿਹੜਾ ਉਹ ਹੋ ਗਿਆ ਕਿ ਹੁਣ 27 ਸਤੰਬਰ ਨੂੰ ਅਗਲੀ ਤਰੀਕ ਹੈ, ਇਕੱਲਾ ਸਵਰਨ ਸਿੰਘ ਦੇ ਉੱਤੇ ਨਹੀਂ, ਉਹਨਾਂ ਦੀ ਧਰਮ ਪਤਨੀ ਤੇ 3 ਹੋਰ ਵੱਖ ਵੱਖ ਕਹਿੰਦੇ ਕਹਾਉਂਦੇ ਲੋਕਾਂ ਦੇ ਉੱਤੇ ਵੀ ਦੋਸ਼ ਜਿਹੜੇ ਉਹ ਤੈਅ ਕਰ ਦਿੱਤੇ ਗਏ ਆ। ਹੁਣ ਰੌਲਾ ਕੀ ਸੀ, ਇਹ ਮਸਲਾ ਕੀ ਸੀ, ਸਾਹਮਣੇ ਕਿਵੇਂ ਆਇਆ? ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ ਕਿਤਨਾ, ਇਸ ਕਿਤਨਾ ਪਿੰਡ ਦਾ ਇੱਕ ਨੌਜਵਾਨ ਹੈ ਪਰਵਿੰਦਰ ਸਿੰਘ, ਜਿਹੜਾ ਕਿ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ ਐਸੀਆਂ ਜਾਣਕਾਰੀਆਂ ਪੰਜਾਬ ਦੇ ਨਾਲ ਸੰਬੰਧਿਤ, ਦੇਸ਼ ਦੇ ਨਾਲ ਸੰਬੰਧਿਤ ਲੈ ਕੇ ਨਸ਼ਰ ਕਰਦਾ ਹੈ, ਜਿਹਦੇ ਨਾਲ ਕਿ ਕਈਆਂ ਦੇ ਹੀਜ ਪਿਆਜ ਖੋਲੇ ਗਏ, ਜਿਹਦੇ ਨਾਲ ਕਿ ਬਹੁਤ ਸਾਰੇ ਸਰਕਾਰੀ ਮਾਮਲਿਆਂ ਦੇ ਵਿੱਚ ਘਪਲਿਆਂ ਦੇ ਪਰਦੇ ਫਾਸ਼ ਹੋਏ ਨੇ। ਹੁਣ ਹੋਇਆ ਕੀ ਸੀ, ਸਵਰਨ ਸਿੰਘ ਹੋਰਾਂ ਨੇ 2008 ਦੇ ਵਿੱਚ ਪੰਜਾਬ ਸਰਕਾਰ ਦੇ ਹੁਕਮਾਂ ਦੇ ਮੁਤਾਬਿਕ ਸ਼ਹੀਦੇ ਆਜ਼ਮ ਭਗਤ ਸਿੰਘ ਹੋਰਾਂ ਦੀ ਜਨਮ ਸ਼ਤਾਬਦੀ ਜਿਹੜੀ ਖਟਕੜ ਕਲਾਂ ਦੇ ਵਿੱਚ ਮਨਾਈ ਗਈ ਉਹਦੇ ਪ੍ਰਬੰਧ ਕੀਤੇ ਸਨ। ਸਰਕਾਰ ਨੇ ਹੁਕਮ ਦਿੱਤਾ, ਅਧਿਕਾਰੀ ਨੇ ਪ੍ਰਬੰਧ ਕਰਨੇ ਸੀ ਜਿਹਦੀ ਡਿਊਟੀ ਬਣਦੀ ਸੀ, ਪਰ ਉਹਨਾਂ ਪ੍ਰਬੰਧਾਂ ਨੂੰ ਕਰਦਿਆਂ ਕਰਦਿਆਂ ਸਵਰਨ ਸਿੰਘ ਨੂੰ ਇਹ ਚੇਤਾ ਭੁੱਲ ਗਿਆ ਕਿ ਭਾਈ ਉਹ ਕਿੱਡੇ ਵੱਡੇ ਦੇਸ਼ ਦੇ ਸ਼ਹੀਦ ਦੀ ਜਨਮ ਸ਼ਤਾਬਦੀ ਦਾ ਪ੍ਰਬੰਧ ਕਰ ਰਿਹਾ। ਇੱਥੋਂ ਤੱਕ ਕਿ ਸਵਰਨ ਸਿੰਘ ਨੇ 1,00,43,00,000 ਰੁਪਈਏ ਦਾ ਗਬਨ ਕੀਤਾ, ਜਿਹਦੇ ਬਾਰੇ ਤਕਰੀਬਨ ਜਾਂਚ ਪੜਤਾਲ ਦੇ ਵਿੱਚ ਗੱਲ ਸਪਸ਼ਟ ਹੋ ਚੁੱਕੀ ਹੈ। ਗਬਨ ਹੋਇਆ ਕਿਵੇਂ? ਵੱਖਰੇ ਵੱਖਰੇ ਕਲਾਕਾਰ ਸੱਦੇ, ਕੋਈ ਮੁੰਬਈ ਤੋਂ ਸੱਦਿਆ, ਕੋਈ ਦਿੱਲੀ ਤੋਂ ਸੱਦਿਆ, ਕੋਈ ਕਿਤੋਂ ਸੱਦਿਆ, ਉਹਨਾਂ ਨੂੰ ਪੈਸੇ ਘੱਟ ਦਿੱਤੇ ਤੇ ਖਾਤਿਆਂ ਦੇ ਵਿੱਚ ਵੱਧ ਲਿਖ ਦਿੱਤੇ, ਬਿੱਲ ਵੱਧ ਕੱਟ ਦਿੱਤੇ, ਕੁਰਸੀਆਂ ਜਿਹੜੀਆਂ 4-4 ਰੁਪਈਏ ਦੀਆਂ ਕਿਰਾਏ ਤੇ ਮੰਨ ਲਓ ਲੈ ਲਈਆਂ ਤੇ ਕਿਰਾਇਆ ਉਹਦਾ 16-16, 17-17 ਰੁਪਈਏ ਪਾਤਾ। ਇਹਦੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ RTI ਦੇ ਰਾਹੀਂ ਕਿਤਨਾ ਸਾਹਿਬ ਨੇ ਜਿਹੜੀ ਚੀਜ਼ ਜਿਹੜੀ ਜਾਣਕਾਰੀ ਪ੍ਰਾਪਤ ਕੀਤੀ ਹੈ ਉਹਦੇ ਨਾਲ ਸਾਹਮਣੇ ਆ ਗਈਆਂ। ਹੁਣ ਹੋਇਆ ਕੀ, ਦਲੇਰ ਮਹਿੰਦੀ ਸੱਦਿਆ, ਦਲੇਰ ਮਹਿੰਦੀ ਨੂੰ ਰੁਪਈਆ ਦਿੱਤਾ 1,00,000, ਪਰ ਬਿੱਲ ਕੱਟੇ 5,00,000 ਦੇ ਸੀ। ਸਿੰਗਰ ਰਿਹਾ ਉਦਿਤ ਨਾਰਾਇਣ, ਉਹਨੂੰ ਰੁਪਈਆ ਦਿੱਤਾ 1,00,000 ਇੱਥੇ ਆਉਣ ਦਾ ਖਟਕੜ ਕਲਾਂ ਦੀ ਧਰਤੀ ਤੇ, ਬਿੱਲ ਕੱਟਿਆ 12,00,000 ਰੁਪਈਏ ਦਾ। ਸੰਗੀਤਕਾਰ ਉੱਤਮ ਸਿੰਘ ਦੇ ਨਾਂ ਦੇ ਉੱਤੇ ਤਾਂ ਬੱਲੇ ਬੱਲੇ ਕਰਾਤੀ ਰੁਪਈਆ, ਉਹਨੂੰ ਵੀ ਗਿਣ ਕੇ 1,00,000 ਦਿੱਤਾ ਤੇ ਬਿੱਲ ਕੱਟੇ ਗਏ 20,00,000 ਰੁਪਈਏ ਦੇ। ਸਾਧਨਾ ਸਰਗਮ ਦੇ ਨਾਂ ਦੇ ਉੱਤੇ 10,00,000 ਦਾ ਬਿੱਲ ਕੱਟਿਆ, ਉਹਨੂੰ ਵੀ 0.5 ਲੱਖ ਰੁਪਈਆ ਦਿੱਤਾ। ਇਹਦੇ ਤੋਂ ਇਲਾਵਾ ਸ਼ੇਖਰ ਸੁਮਨ ਨੂੰ 2.5 ਲੱਖ ਰੁਪਈਏ ਦਿੱਤੇ ਤਾਂ ਬਿੱਲ 9,00,000 ਦਾ ਕੱਟਿਆ। ਸਭ ਤੋਂ ਹੈਰਾਨੀ ਦੀ ਗੱਲ, ਪ੍ਰੇਮ ਚੋਪੜਾ
ਉਹ ਬਿਲਕੁਲ ਮੁਫ਼ਤ ਆਏ, ਉਹਨਾਂ ਨੂੰ ਦੱਸਿਆ ਹੋਏਗਾ ਕਿ ਭਾਈ ਆਪਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਜਨਮ ਸ਼ਤਾਬਦੀ ਮਨਾਉਣੀ ਹੈ, ਦੇਖੋ ਕਿੱਡੀ ਵੱਡੀ ਗੱਲ ਹੈ। ਉਹ ਕਹਿੰਦੇ ਕੋਈ ਗੱਲ ਨੀ, ਮੈਂ ਪੈਸੇ ਨੀ ਲੈਣੇ, ਮੈਂ ਮੁਫ਼ਤ ਆਊਂਗਾ, ਇੰਨਾ ਸਾਡਾ ਫਰਜ਼ ਬਣਦਾ। ਪਰ ਉਹਨਾਂ ਦੇ ਨਾਂ ਦੇ ਉੱਤੇ ਵੀ ਫਰਜ਼ੀ ਬਿੱਲ ਕੱਟ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ ਸਾਹਮਣੇ ਆਈਆਂ, ਪੁਸ਼ਟੀ ਹੋ ਗਈ, ਤੇ ਹੁਣ ਫਿਰ ਸਵਰਨ ਸਿੰਘ ਹੋਰਾਂ ਦਾ ਜਿਹੜਾ ਉਹ ਟੈਂਟ ਕਾਨੂੰਨ ਜਿਹੜਾ ਉਹ ਸੁੱਟਣ ਵਾਲਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਹੈ ਕਿ ਇਸੇ ਸਾਲ ਦੇ ਵਿੱਚ ਇਸ ਕੇਸ ਦਾ ਜਿਹੜਾ ਸਾਰਾ ਮਾਮਲਾ ਨਿਪਟ ਜਾਣਾ ਹੈ, ਤੇ ਸਵਰਨ ਸਿੰਘ ਹੋਰਾਂ ਦਾ ਤੇ ਉਹਨਾਂ ਦੇ ਪਰਿਵਾਰ ਦਾ ਹਾਲ ਜਿਹੜਾ ਉਹ ਮੰਦਲਾ ਹੋਣ ਵਾਲਾ ਹੈ। ਪਰ ਹੈਰਾਨੀ ਇਸ ਗੱਲ ਦੀ ਹੁੰਦੀ ਹੈ, ਏਡਾ ਵੱਡਾ ਅਧਿਕਾਰੀ ਹੋਵੇ ਤੇ ਏਡੇ ਵੱਡੇ ਆਜ਼ਾਦੀ ਘੁਲਾਟੀ ਦੇ ਨਾਲ ਸੰਬੰਧਿਤ ਸਮਾਗਮ ਦੇ ਪ੍ਰਬੰਧ ਕਰਨੇ ਹੋਣ, ਤੇ ਉਹਦੇ ਵਿੱਚ ਵੀ ਆਪਣੇ ਮਨ ਚ ਲਾਲਚ ਆ ਜਾਣ, ਤਾਂ ਦੇਸ਼ ਨੇ ਜਾਣਾ ਕਿੱਧਰ ਹੈ? ਜੀ ਬਿਲਕੁਲ ਜੀ, ਦੇਸ਼ ਨੇ ਕਿੱਧਰ ਜਾਣਾ, ਇਹੀ ਬਹੁਤ ਵੱਡਾ ਸਵਾਲ ਹੈ। ਤੇ ਬਾਠ ਸਾਹਿਬ, ਦੋ ਖਬਰਾਂ ਹੋਰ ਹੈ ਜਿਨ੍ਹਾਂ ਦੇ ਉੱਤੇ ਆਪਾਂ ਟਿੱਪਣੀ ਚਾਹਵਾਂਗੇ ਤੁਹਾਡੀ, ਤੇ ਇਸ ਤੋਂ ਬਾਅਦ ਸਰੋਤੇ ਵੀ ਚਾਹੁਣ ਤਾਂ ਫਿਰ ਸਾਡੇ ਨਾਲ ਜੁੜ ਸਕਣਗੇ। ਕੋਸ਼ਿਸ਼ ਹੈ ਕਿ ਖਬਰਾਂ ਅਸੀਂ ਛੇਤੀ ਨੂੰ ਮਿਲ ਲਈਏ। ਤੇ ਡੇਰਾ ਸਰਸਾ ਦੀ ਜਿਹੜੀ ਜਾਇਦਾਦ ਹੈ ਉਹਦੇ ਉੱਤੇ ਲਾਲ ਲਕੀਰ ਮਾਰਤੀ ਸੀ ਕਹਿੰਦੇ। ਸੁਖਨਾਬ ਜੀ, ਆਪਾਂ ਬਹੁਤ ਛੇਤੀ ਖਬਰਾਂ ਦੋਵੇਂ ਨਿਬੇੜ ਦੇਣੀਆਂ। ਪੰਜਾਬ ਸਰਕਾਰ ਨੇ ਜਿੰਨੀ ਵੀ ਡੇਰਾ ਸਰਸਾ ਦੀ ਪੰਜਾਬ ਦੇ ਵਿੱਚ ਪ੍ਰੋਪਰਟੀ ਹੈ, ਭਾਵੇਂ ਉਹ ਨਾਮ ਚਰਚਾ ਘਰ ਦੇ ਰੂਪ ਦੇ ਵਿੱਚ ਹੈ, ਭਾਵੇਂ ਉਹ ਡੇਰਾ ਸਲਾਬਤਪੁਰਾ ਵਰਗੀ ਬਹੁਤ ਵੱਡੀ ਪ੍ਰੋਪਰਟੀ ਹੈ, ਉਹਨਾਂ ਦੀ ਹੁਣ ਸਾਰੀ ਐਂਟਰੀ ਮਾਲ ਮਹਿਕਮੇ ਦੇ ਵਿੱਚ ਲਾਲ ਅੱਖਰਾਂ ਦੇ ਵਿੱਚ ਪਵਾਤੀ ਗਈ ਕਿ ਭਾਈ ਜੇ ਕੱਲ੍ਹ ਨੂੰ ਕੋਈ ਬੰਦਾ ਫਰਦ ਲਏਗਾ ਤੇ ਉੱਥੇ ਫਿਰ ਲਾਲ ਅੱਖਰਾਂ ਦੇ ਵਿੱਚ ਉਹਦੇ ਵਿੱਚ ਲਿਖਿਆ ਹੋਏਗਾ ਕਿ ਭਾਈ ਸਰਕਾਰ ਦੇ ਹੁਕਮ ਨੰਬਰ ਇੰਨੇ ਦੇ ਮੁਤਾਬਿਕ ਇਸ ਜ਼ਮੀਨ ਦੀ ਅਗਲੇ ਹੁਕਮਾਂ ਦੇ ਤੱਕ ਖਰੀਦ ਵਿੱਚ ਨਹੀਂ ਕੀਤੀ ਜਾ ਸਕਦੀ। ਤਕਰੀਬਨ ਹਾਈਕੋਰਟ ਦੇ ਵਿੱਚ ਜਿਹੜੇ ਅੰਕੜੇ ਦਿੱਤੇ ਗਏ ਨੇ, 300 ਕਰੋੜ ਰੁਪਏ ਤੋਂ ਉੱਪਰ ਦੀ ਪ੍ਰੋਪਰਟੀ ਜਿਹੜੀ ਹੈ ਉਹ ਡੇਰਾ ਸਿਰਸਾ ਦੇ ਵੱਖ ਵੱਖ ਨਾਮ ਚਰਚਾ ਘਰਾਂ ਦੀ ਬਣਦੀ ਹੈ। ਜ਼ਿਲ੍ਹਾ ਮੁਕਤਸਰ ਦੇ ਵਿੱਚ 7 ਡੇਰੇ ਨੇ, 43 ਏਕੜ ਜ਼ਮੀਨ ਹੈ, ਉਹ ਸਾਰੀ ਦੀ ਸਾਰੀ ਜਿਹੜੀ ਹੈ ਰੈੱਡ ਐਂਟਰੀ ਦੇ ਵਿੱਚ ਆ ਗਈ ਹੈ। ਇਹਦੇ ਤੋਂ ਇਲਾਵਾ ਹੋਰ ਬਹੁਤ ਸਾਰੇ ਜ਼ਿਲ੍ਹੇ ਨੇ, ਬਠਿੰਡੇ ਦੇ ਵਿੱਚ 20 ਕਰੋੜ ਰੁਪਏ ਦੀ ਪ੍ਰੋਪਰਟੀ ਹੈ, ਫਰੀਦਕੋਟ ਦੇ ਵਿੱਚ 4 ਕਰੋੜ ਰੁਪਏ ਦੀ ਪ੍ਰੋਪਰਟੀ ਹੈ, ਫਿਰੋਜ਼ਪੁਰ, ਫਾਜ਼ਿਲਕਾ, ਪਟਿਆਲਾ, ਸੰਗਰੂਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੰਨੀ ਵੀ ਡੇਰਾ ਸਿਰਸਾ ਦੇ ਨਾਮ ਚਰਚਾ ਘਰਾਂ ਦੀ ਪ੍ਰੋਪਰਟੀ ਹੈ, ਪੰਜਾਬ ਸਰਕਾਰ ਦੇ ਹੁਕਮਾਂ ਤੋਂ ਬਾਅਦ ਡਿਪਟੀ ਕਮਿਸ਼ਨਰਾਂ ਨੇ ਮਾਲ ਮਹਿਕਮੇ ਨੂੰ ਚਿੱਠੀਆਂ ਲਿਖ ਕੇ ਉੱਥੇ ਉਹਨਾਂ ਦੀ ਖਰੀਦੋ ਫਰੋਖਤ ਦੇ ਉੱਤੇ ਪੂਰੀ ਤਰ੍ਹਾਂ ਰੋਕ ਲਾਤੀ ਹੈ, ਤੇ ਵੇਖਦੇ ਹਾਂ ਅਗਲੇ ਹੁਕਮਾਂ ਤੋਂ ਬਾਅਦ ਇਹਨਾਂ ਪ੍ਰੋਪਰਟੀਜ਼ ਦਾ, ਇਹਨਾਂ ਨਾਮ ਚਰਚਾ ਘਰਾਂ ਦਾ ਬਣਦਾ ਕੀ ਹੈ। ਜੀ ਤੇ ਬਾਠ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਜੀ। ਗੁੜੀਆ ਬਲਾਤਕਾਰ ਮਾਮਲੇ ਦੇ ਵਿੱਚ 8 ਪੁਲਿਸ ਵਾਲੇ ਗ੍ਰਿਫਤਾਰ ਕੀਤੇ ਗਏ ਆ। ਸੁਖਨਾਬ ਜੀ, ਇਹ ਕੇਸ ਦਾ ਇੱਕ ਸਬ ਕੇਸ ਆਪਾਂ ਆਖ ਸਕਦੇ ਹਾਂ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਬੜੀ ਮੰਦਭਾਗੀ ਘਟਨਾ ਇਹ ਘਟੀ ਸੀ ਕਿ ਇੱਕ ਵਿਦਿਆਰਥਣ ਜਿਹੜੀ ਹੈ ਉਹਨੂੰ ਅਗਵਾ ਕੀਤਾ ਗਿਆ, ਉਹਦਾ ਬਲਾਤਕਾਰ ਕੀਤਾ ਗਿਆ, 2 ਦਿਨਾਂ ਦੇ ਬਾਅਦ ਉਹਦੀ ਬੋਡੀ ਜੰਗਲ ਦੇ ਵਿੱਚੋਂ ਮਿਲਦੀ ਹੈ, ਪਹਾੜੀ ਤੋਂ ਮਿਲਦੀ ਹੈ। ਫਿਰ 4-5 ਬੰਦੇ ਗ੍ਰਿਫਤਾਰ ਹੁੰਦੇ ਆ, ਉਹ ਜਦੋਂ ਗ੍ਰਿਫਤਾਰ ਹੁੰਦੇ ਆ ਤੇ ਆਮ ਲੋਕ ਫਿਰ ਥਾਣੇ ਨੂੰ ਭੰਨਦੇ ਵੀ ਆ, ਸਾੜਦੇ ਵੀ ਆ, ਫੂਕਦੇ ਵੀ ਆ ਕਿ ਭਾਈ ਇਹ ਉਹ ਲੋਕ ਨੀ ਹੈਗੇ ਜਿਨ੍ਹਾਂ ਨੇ ਇਹ ਮਾੜਾ ਕੰਮ ਕੀਤਾ, ਉਹ ਲੋਕ ਤਾਂ ਕਹਿੰਦੇ ਖਾਂਦੇ ਪਰਿਵਾਰਾਂ ਦੇ ਨਾਲ ਸੰਬੰਧਿਤ ਹੈ ਤੇ ਉਹਨਾਂ ਨੂੰ ਬਚਾਉਣ ਦੇ ਲਈ ਇਹ ਮਜ਼ਦੂਰ ਫੜ ਕੇ ਅੰਦਰ ਦੇ ਦਿੱਤੇ। ਰੌਲਾ ਪੈ ਗਿਆ, SIT ਬਣਾਤੀ, SIT ਬਣਾਈ ਤਾਂ ਅਚਾਨਕ ਜਿਹੜੇ ਬੰਦੇ ਫੜੇ ਜਾਂਦੇ ਆ ਉਹਨਾਂ ਦੇ ਵਿੱਚੋਂ ਇੱਕ ਸੂਰਜ ਨਾਂ ਦੇ ਬੰਦੇ ਦਾ ਥਾਣੇ ਦੇ ਵਿੱਚ ਜਿਹੜਾ ਉਹ ਕਤਲ ਹੋ ਜਾਂਦਾ। ਪੁਲਿਸ ਕਹਿੰਦੀ ਹੈ ਕਿ ਉਹਦੇ ਸਾਥੀ ਨੇ ਇਹਨੂੰ ਹਵਾਲਾਤ ਦੇ ਵਿੱਚ ਮਾਰ ਦਿੱਤਾ, ਪਰ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ, ਸਮੁੱਚਾ ਹਿਮਾਚਲ ਪ੍ਰਦੇਸ਼ ਠੰਡ ਦੇ ਬਾਵਜੂਦ ਵੀ ਮੌਸਮ ਠੀਕ ਸੀ ਉੱਥੇ ਉਬਾਲੇ ਮਾਰਨ ਲੱਗ ਪਿਆ। ਜਾਂਚ CBI ਨੂੰ ਦੇਤੀ, ਹੁਣ CBI ਨੇ ਹਿਮਾਚਲ ਪ੍ਰਦੇਸ਼ ਪੁਲਿਸ ਦੇ 7 ਅਧਿਕਾਰੀ ਜਿਹੜੇ ਉਹ ਕਾਬੂ ਕੀਤੇ, ਤੇ ਕਾਬੂ ਇਸ ਕਰਕੇ ਕੀਤੇ ਕਿ ਜਿਹੜੇ ਸੂਰਜ ਦੀ ਪੁਲਿਸ ਦੀ ਕਸਟਡੀ ਦੇ ਵਿੱਚ ਮੌਤ ਹੋਈ ਹੈ ਤੇ ਭਾਈ ਇਹਨਾਂ ਨੇ ਝੂਠ ਬੋਲਿਆ। ਬਹੁਤੇ ਅਧਿਕਾਰੀ ਕਹਿੰਦੇ ਸੀ ਕਿ ਜਿਸ ਦਿਨ ਥਾਣੇ ਵਿੱਚ ਉਸ ਬੰਦੇ ਦੀ ਮੌਤ ਹੁੰਦੀ ਅਸੀਂ ਉੱਥੇ ਸੀਗੇ ਨਹੀਂ, ਪਰ CBI ਦੀ ਟੀਮ ਨੇ ਮੋਬਾਈਲ ਲੋਕੇਸ਼ਨ ਜਿਹੜੀਆਂ ਟਰੇਸ ਕਰਕੇ ਪਤਾ ਲਾ ਲਿਆ ਕਿ ਭਾਈ ਇਹ ਸਾਰੇ ਬੰਦੇ ਥਾਣੇ ਦੇ ਵਿੱਚ ਮੌਜੂਦ ਸੀ ਤੇ ਲੱਗਦਾ ਕਿ ਇੰਟੈਰੋਗੇਸ਼ਨ ਦੇ ਵਿੱਚ ਉਸ ਬੰਦੇ ਦੀ ਮੌਤ ਹੋਈ ਹੈ। ਹਾਲਾਂਕਿ ਜਦੋਂ ਉਹਦੀ ਮੌਤ ਹੁੰਦੀ ਹੈ ਉਦੋਂ ਤੱਕ ਜਾਂਚ ਪੜਤਾਲ CBI ਨੂੰ ਦੇ ਦਿੱਤੀ ਗਈ ਸੀ, ਤੇ ਜਦੋਂ ਜਾਂਚ ਹੀ CBI ਦੇ ਹਵਾਲੇ ਕਰਤੀ, ਇੰਟੈਰੋਗੇਟ ਕਿਉਂ ਕਰ ਰਹੇ ਸੀ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਤੇ ਜਿਹਨਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਉਹਦੇ ਵਿੱਚ ਬਹੁਤ ਵੱਡੇ ਵੱਡੇ ਨੇ, IG ਨੇ, ਚੀਫ IG ਜਹੂਰ, SZ ਸਮੇਤ 8 ਪੁਲਿਸ ਦੇ ਕਰਮਚਾਰੀ, ਕੋ SSP, ਕੋ DSP। ਹੁਣ ਉਹਨਾਂ ਨੂੰ ਅੱਜ ਦਿੱਲੀ ਪਹੁੰਚਾ ਦਿੱਤਾ ਗਿਆ, ਉਮੀਦ ਹੈ ਕਿ ਨਾਰਕੋ ਟੈਸਟ ਉਹਨਾਂ ਦਾ ਹੋਏਗਾ ਤੇ ਬੜੀ ਜਲਦੀ ਇਸ ਸਾਰੇ ਕੇਸ ਦੇ ਕਿਸੇ ਤਣ ਪੱਤਣ ਲੱਗਣ ਦੀ ਸੰਭਾਵਨਾ ਹੈ। ਪਰ ਕਿਤੇ ਨਾ ਕਿਤੇ ਜਿੰਨੀ ਕਾਹਲੀ ਦੇ ਵਿੱਚ ਕੇਸ ਨਿਬੇੜਿਆ ਜਾ ਰਿਹਾ, ਲੱਗਦਾ ਕਿ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਵੀਰਭੱਦਰ ਸਿੰਘ ਹੋਰਾਂ ਦੀਆਂ ਮੁਸ਼ਕਲਾਂ ਵਧਣਗੀਆਂ, ਉਹ ਵੀ ਉਸ ਵੇਲੇ ਜਦੋਂ ਹਿਮਾਚਲ ਦੀਆਂ ਵਿਧਾਨ ਸਭਾ ਚੋਣਾਂ ਸਿਰ ਤੇ ਨੇ। ਜੀ ਬਾਠ ਸਾਹਿਬ, ਬਹੁਤ ਮਿਹਰਬਾਨੀ ਜੀ, 5 ਮਿੰਟ ਤੁਹਾਡੇ ਹੋਰ ਲਵਾਂਗੇ। ਕੁਛ ਕਾਲਾਂ ਜਿਹੜੀਆਂ ਸਰੋਤੇ ਸਾਨੂੰ ਕਰਨੀਆਂ ਚਾਹੁੰਦੇ ਨੇ ਉਹਨਾਂ ਸਾਰਿਆਂ ਨੂੰ ਨਾਲ ਜੋੜਨ ਦੇ ਯਤਨ ਦੇ ਵਜੋਂ। ਸੋ ਮਿੱਤਰੋ, ਤੁਸੀਂ ਹੁਣ ਕਰ ਸਕਦੇ ਹੋ ਕਾਲ, 5 ਮਿੰਟ ਨੇ, ਤੇ ਵਟਸਐਪ ਨਾਲ ਕੋਈ ਗੱਲ ਕਰਨੀ ਹੈ ਤਾਂ ਤੁਸੀਂ 5 ਮਿੰਟਾਂ ਦੇ ਵਿੱਚ ਵਿੱਚ ਕਾਲ ਕਰ ਲਓ।